ना जेडी द वन यू सेंट मी. ऑल डन. सॉरी, ऑल डन। ऑल डन. मेरे तो ओपन ही नहीं हो रहा, आई डोंट नो क्यों. सोचा नाउ तक नहीं हुई ना दोबारा भेजूंगी थोड़ा जे अज ना भेजा तो मैं थर्स्ट था एग्जाम तो शाम ही भेज दूंगी ऑल गुड, ते मैं होर भी भेजू मैम होर भी मिले मैनू थोड़े ठीक जाने तो डाटा कलेक्ट कर रही हूँ है. नहीं, दैट्स गुड. एक होर ग्रुप पर मैं ज्वाइन किया होया वो भी ओके पता नहीं मैं कि नाटी फ्री करांदे की करांदे ओके आइडिया नहीं बट वो हिंदी करांदा था मैं कदे खोले ही नहीं कि मैं एक दिन खोले मैं कोई एग्जाम ही ना कैंसिल कुंसल हो गया वो जो पता लग जाता हूँ बड़े लोग मैं मिस कर तो उत्थे मैंने एक पंजाबी कुड़ी मिली सी ओके ओके. वो तो उन्हें भी मैंने काफी डाटा शेयर किया नहीं, सही है. मैं क्या मैं भेजी मैं एग्जाम के बाद भेजी मैं क्या बहुत डायलॉग है सारे ने कितने नहीं हो कितने नहीं हो ना ना, गए इट्स मोर देन इनफ. जेडे मैं व्हाट्सएप पे भेजे सो दे विच मैम 2206 ते एक पीडीएफ ही है तो मैं क्या इन्ने काले कितने पढ़ होने थे बहुत डायलॉग ओके. नवदीप विल स्टार्ट. यस या आई विल एक्सप्लेन एवरीथिंग टू यू फर्स्ट. ओके एकम प्लीज Yeah, I'll start. So, there will be two languages, English and Punjabi. ठीक है, दो डायलॉग्स होंगे, डायलॉग ए डायलॉग बी. ठीक है, ईच विल बी अ 45 मार्क्स एंड टू पास द एग्जाम यू नीड 29 इन ईच ओके एंड टोटल शुड बी 63 एज वेल. ओके ठीक है, जे तुहाडे जस्ट इन केस इच्चो 28 मार्क्स रह जाते हैं ते एक बाकी ताड़े ओवरऑल 64-65 बन रहे, स्टिल तुसी फेल हो बिकॉज तुसी मिनिमम तुहानू पास होने 29 चाहिए है. ठीक है, ईच डायलॉग विच. ओके. ओके हाँ जी. एंड सॉरी गाइस. या एंड टॉपिक्स होंगे हेल्थ, इमिग्रेशन, लीगल, सोशल, सेंट्रल लिंक, एजुकेशन एंड एम्प्लॉयमेंट. ओके. ओके या एग्जाम जो इम्पोर्टेंट थिंग्स है वोकैबुलरी, नोट टेकिंग इट्स नॉट मैंडेटरी बट इम्पोर्टेंट है, अदरवाइज तुहानू हर चीज नहीं याद रहेगी. बट नोट टेकिंग इतना नहीं कि ओके असी पूरा पूरा सेंटेंस लिखना है, सिर्फ असी हाईलाइट्स लिखने हैं. हाइलाइट्स ठीक है ना, सो दैट कि सानू डायलॉग याद रहे कि उन्होंने की क्या सी. ओके ठीक है, एक डायलॉग च 15 to 18 सेगमेंट्स होंगे, 6 to 7 इंग्लिश होंगे, 6 to 7 पंजाबी च होंगे. ओके ठीक है, एग्जाम दे विच थ्री तरह दियां लाइक मेजर मिस्टेक्स होंदियां ने. फर्स्ट इज एडिशन, लाइक तुसी अपने वालों किसी तरह दी कोई अगर इंफॉर्मेशन ऐड कर रहे हो देन इट विल बी काउंट एज अ मेजर मिस्टेक. ओके ठीक है, जिद्दां तुसी सुनिया तुसी एज सच ओही इंफॉर्मेशन प्रोवाइड करनी, अपने वालों किसी तरह दी कोई इंफॉर्मेशन ऐड नहीं करनी. ठीक है, नेक्स्ट है अमिशन, विच इज ऑमिट इन्फॉर्मेशन, कि तुसी इन्फॉर्मेशन मिस कर रहे हो, तुहाडी इन्फॉर्मेशन मिसिंग है विचों. ओके ठीक है, थर्ड है डिस्टॉर्शन, विच इज चेंज ऑफ मीनिंग, उन्होंने कुछ होर कहा है पर तुसी कुछ गल नूं कुछ होर तरह कह रहे हो जिहदे नाल तुहाडी सारी गल दा मीनिंग चेंज हो गया. जिदा वो कह रहे हैं कि मैं स्कूल जाना सी, तुसी कह रहे हो मैं स्कूल नहीं जाना. ठीक है, ओके एज इहदे नाल तुहाडा सारा मीनिंग चेंज हो गया. ठीक है, एंड एक मेजर मिस्टेक काउंट होएगी. ठीक है, हाँ ओके जी. ते एक डायलॉग च जिहड़ी सेगमेंट है मैक्सिमम 35 वर्ड्स तो ज्यादा नहीं होएगी. ओके ठीक है, ईच डायलॉग च तुहानू एक रिपीट मिलेगा ते थ्री करेक्शंस मिलनगियां. ओके ठीक है, रिपीट मीन जदों तुसी किसी सेगमेंट नू, चेंज कुछ हाँ जी, मतलब चेंज करना कुछ नहीं, तुसी चेंज नहीं कर सकते.
चेंज इन द सेंस तुसी मैं कह रही हूं कि एक मिनट लेट अस स्टार्ट जो तू तानू नहीं समझ आई सेगमेंट तुसी रिपीट मांग सकते हो तुसी बोल के नहीं दोबारा रिपीट मांग सकते ओके ठीक है ना बोलने तो पहला तुसी दोबारा रिपीट मांग सकते हो सिर्फ एक बार एक डायलॉग दे विच ओके वो भी एक सेगमेंट रिपीट करेंगे जेडी तुसी मिस कीती है ओके पूरा डायलॉग नहीं रिपीट करेंगे ठीक है एंड थ्री करेक्शंस मींस कि जिदा तुसी कुछ गलत बोलो जिदा मेरा आज टेस्ट सी टेस्ट इज एन इंग्लिश वर्ड ठीक है तुसी कहना करेक्शन मेरी आज जांच सी ओके ठीक है फिर जिहड़ा तुसी करेक्शन तो बाद बोलोगे ओ तुहाडा ओ वाला पिक किया जाएगा ओके ठीक है हाय गुजेंद्र The other phone named as iPhone. iPhone. Are you there? Her name is Raman. Yes, ma'am. Hi, Raman. Hello. Yeah. Is that your first class? Yes, actually I was sleeping and she told me about class, so now I joined the class. Okay, that's fine. Yes. Yep, I'll quickly explain everything to you, then we'll start with the dialogue, okay? Okay, thank you. Yeah. So there will be two languages, English and Punjabi. Okay. And two dialogues, dialogue A, dialogue B. Each will be of 45 marks. Okay. Yeah. And to pass the exam, you need 29 in each dialogue. Okay. And total should be of 63 as well. Okay. Just in case in one dialogue, if you get 28 marks and your overall is more than 63, still you are fail. Okay. Yeah, because minimum you need to pass 29 in each dialogue. Yeah. Okay. And the topics will be health, immigration, legal, social, Centrelink. Okay. Yeah. And there will be three major mistakes in the exam. First is addition. If you're adding any kind of information from your own side. Okay. Yeah. Next is omission. Okay. If you're missing any kind of information. Okay. I'm yeah. like... sorry for interrupting. Like it's like we get sentence in English and we have to translate in our language. Yes. So one time you listen in Punjabi, then you translate in English. Okay. Then next in English, then you translate in Punjabi. Okay. Yeah. We'll do the dialogues after that. Then okay. you will get to know more about it. Okay. Yeah. Second is omission. If you are not if your information is missing. Okay. Next is distortion, which is change of meaning. Okay. Yep. Any questions? No, ma'am. Yeah. Have you guys have the vocabulary or
Good morning, everyone. Morning. You late today? Yes, ma'am. Just wake up late. All good. Jagjeet, ਜਿਹੜੇ ਨੇ ਤੁਹਾਨੂੰ ਡਾਇਲੌਗ ਸੈਂਡ ਕੀਤੇ ਨੇ? ਹਾਂਜੀ ਹਾਂਜੀ। ਤੁਹਾਨੂੰ ਉਹਦੀ ਪੰਜਾਬੀ ਚ ਸ਼ੋ ਹੋ ਰਿਹਾ ਸਾਰਾ? ਜਿਹੜੇ ਡਾਇਲੌਗ ਤੁਸੀਂ ਮੈਨੂੰ ਸੈਂਡ ਕੀਤੇ ਆ? ਮੈਂ ਨਹੀਂ, ਰਮਨ ਨੇ। ਪਤਾ ਨਹੀਂ, ਮੈਂ ਮੈਡਮ ਨੂੰ ਜ਼ਿਆਦਾ ਮਤਲਬ ਕੀਤੇ ਨਹੀਂ ਪ੍ਰੈਕਟਿਸ, ਮੈਂ 3-4 ਹੀ ਕੀਤੇ, ਜਿਹੜੇ ਕੀਤੇ ਉਹ ਹੋ ਰਹੇ। ਓਕੇ। ਹਾਂ। ਠੀਕ ਹੈ। ਉਹ ਪੰਜਾਬੀ ਚ ਹੋ ਨਹੀਂ ਰਹੇ? ਕਿਉਂਕਿ ਸਿਰਫ ਡਾਇਲੌਗ ਨਾ ਇੰਗਲਿਸ਼ ਹੀ ਸ਼ੋ ਹੋ ਰਹੇ ਸਾਰੇ। ਓਕੇ। ਐਨੀਵੇ ਮੇਰੇ ਕੋਲ ਨਾ ਥੋੜੇ ਹੋਰ ਡਾਇਲੌਗਸ ਵੀ ਹੈਗੇ ਆ, ਕਿਸੇ ਕੋਲ ਲਏ ਮੈਂ। ਓਕੇ। ਤੇ ਆਲ ਵਿਲ ਸ਼ੇਅਰ ਵਿਦ ਯੂ ਗਾਇਸ ਦੈਟ ਆਰ ਗੋ। ਓਕੇ, ਦੈਨ ਸੈਂਡ ਮੀ ਦੈਨ ਅਦਰ ਟਿਲ ਦੈਨ ਆਲ ਗਿਵ ਦੈਮ ਵੋਕੈਬਲਰੀ। ਮੈਮ ਉਹ ਮੈਡੀਕਲ ਵਾਲੇ ਚ ਨਹੀਂ ਹੈਗੀ ਪੰਜਾਬੀ, ਬਾਕੀ ਸਾਰੇ ਆ ਸਰ। ਮੇਰੀ ਕਿਸੇ ਚ ਨਹੀਂ ਸ਼ੋ ਹੋ ਰਹੀ ਰਮਨ। ਮੈਂ ਦੁਬਾਰਾ ਭੇਜੂ ਤੁਹਾਨੂੰ ਸਾਰਾ ਕੁਝ। ਹੈਲੋ, ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ ਬਲਜੀਤ। ਅੱਜ ਤੁਹਾਡੀ ਪਹਿਲੀ ਕਲਾਸ ਹੈ? ਨਹੀਂ ਮੈਮ, ਦੂਸਰੀ ਆ। ਮੈਂ ਲਾਸਟ ਟੂ ਲਾਸਟ ਵੀਕ ਲਗਾਈ ਸੀ, ਫਿਰ ਲਾਸਟ ਵੀਕ ਲਗਾਉਣੀ ਸੀ, ਲੇਕਿਨ ਜੋਬ ਆ ਗਈ। ਠੀਕ ਹੈ ਠੀਕ ਹੈ, ਆਲ ਗੁੱਡ। ਠੀਕ ਹੈ ਠੀਕ ਹੈ, ਮੈਂ ਤਾਂ ਸੁਣੀ ਸੁਣੀ ਲੱਗ ਰਹੀ ਹੈ ਆਵਾਜ਼। ਹਾਂਜੀ, ਆਲ ਗੁੱਡ। Guys, turn your cameras, please. Mm, yeah, I'm going to sit here. No, I'm not. Ma'am, please. Okay, I have sent you the vocabulary in our chat. Navdeep and Raman. Baljeet, your vocabulary, I think, will be. Yes, ma'am, you sent it. Okay, you send your vocabulary in the chat, you send it to download it, okay? ਮੈਮ ਜੂਮ ਚ ਕੀਤੀ ਹੋਈ ਆ? ਹਾਂਜੀ, ਜੂਮ ਚ ਕੀਤੀ। ਹਾਂਜੀ, ਮੈਮ ਕਿੱਦਾਂ ਓਪਨ ਹੋ ਗਈ? ਸਿਰਫ ਉੱਤੇ ਕਲਿੱਕ ਕਰ ਦੋ ਬਸ। ਚੈਟ ਦੇ ਵਿੱਚੋਂ? ਹਾਂਜੀ ਹਾਂਜੀ। ਮੈਮ ਮੈਨੂੰ ਨਹੀਂ ਪਤਾ ਚੱਲਿਆ ਕਿੱਦਾਂ ਕੀ ਕਰਨਾ ਹੈ। ਹਾਂਜੀ, ਨਵਦੀਪ ਤੁਹਾਡੀ ਹੋ ਗਈ ਓਪਨ ਵੋਕੈਬਲਰੀ? ਹਾਂਜੀ ਮੈਮ। ਨਹੀਂ ਮੈਮ, ਐਮਪਟੀ ਫੋਲਡਰ ਵਿੱਚ ਐਮਪਟੀ ਹੋ ਗਏ। ਕਿੱਦਾਂ ਕਿੱਦਾਂ ਕੀ ਕਹਿ ਰਹੇ ਹੋ? ਮੈਮ ਇੱਕ ਮਿੰਟ, ਮੈਂ ਡਾਊਨਲੋਡ ਤਾਂ ਹੋ ਗਈ ਸੀ ਬਟ ਓਪਨ ਨਹੀਂ ਹੋਈ, ਮਤਲਬ ਫੋਲਡਰ ਇਜ਼ ਐਮਪਟੀ ਬੋਲ ਰਹੇ। ਐਮਪਟੀ ਫੋਲਡਰ? ਹਾਂਜੀ, ਮੈਂ ਦੁਬਾਰਾ ਕਰਦੀ ਹਾਂ, ਮੇਬੀ ਕੁਝ ਪ੍ਰੋਬਲਮ ਹੋਈ। ਮੈਮ ਤੁਸੀਂ ਕਿਹੜੇ ਡਾਇਲੋਗ ਐਗਜ਼ੈਕਟਲੀ ਕਹਿ ਰਹੇ ਹੋ? ਮੈਂ ਆਪਣੇ ਟਰਾਈ ਕਰਦਾ ਹਾਂ ਜਿਹੜੇ ਰਮਨ ਨੇ ਭੇਜੇ, ਉਹਦੇ ਵਿੱਚ ਸਾਰੇ ਨਹੀਂ ਹੋ ਰਹੇ ਜਾਂ ਕੋਈ ਪਾਰਟੀਕੂਲਰ? ਹਾਂਜੀ, ਸਾਰਿਆਂ ਤੇ ਹੀ ਮੈਨੂੰ ਪੰਜਾਬੀ ਨਹੀਂ ਸ਼ੋ ਹੋ ਰਹੀ। ਓਕੇ, ਮੈਂ ਦੇਖਦਾ। ਹਾਂਜੀ ਮੈਮ, ਇਹ ਵੋਕੈਬ ਹੋ ਗਈ ਹੈ? ਹੋ ਗਈ? ਹਾਂਜੀ, ਵੋਕੈਬ ਡਾਊਨਲੋਡ ਹੋ ਗਈ। ਮੈਂ ਤੁਹਾਨੂੰ ਕਿਹੜੇ ਵਾਲੇ ਕਰਨੇ ਮੈਮ? ਪਹਿਲਾਂ ਜ਼ਰੂਰੀ ਵਾਲੇ ਪਹਿਲਾਂ ਕਰ ਲਵਾਂਗੀ। ਹਾਂਜੀ, ਬੇਸਿਕ ਵੋਕੈਬਲਰੀ ਮੇਨ ਹੈਗੀ ਹੈ। ਓਕੇ, ਹਾਂਜੀ। ਮੈਮ ਉਹ ਜਿਹੜੇ ਚਾਰ ਫੋਲਡਰ ਸੀ, ਬੇਸਿਕ ਵਾਲੇ, ਮੈਡੀਕਲ, ਸੈਂਟਰ ਲਿੰਕ ਤੇ? ਹਾਂਜੀ ਹਾਂਜੀ। ਓਕੇ, ਉਹ ਹੈਗੇ ਆ ਮੈਮ ਮੇਰੇ ਕੋਲ? ਹੈਗੇ ਆ। ਹਾਂਜੀ ਮੈਮ, ਕਿੱਥੋਂ ਕੱਢਾਂਗੇ? ਮੈਨੂੰ ਹਲੇ ਵੀ ਨਹੀਂ, ਲਾਈਕ ਚੈਟ ਦੇ ਵਿੱਚ ਜੋ ਜਾ ਚੈਟ ਦੇ ਵਿੱਚ ਮੈਂ ਲਿੰਕ ਸੈਂਡ ਕੀਤੇ, ਮਤਲਬ ਤੁਹਾਨੂੰ ਮੈਂ ਫਾਈਲ ਸੈਂਡ ਕੀਤੀਆਂ ਨੇ। ਕਿਹੜੇ ਨਾਮ ਤੋਂ ਮੈਮ? ਲਾਈਕ ਐਵਰੀਵਨ ਤੋਂ? ਰਮਨ, ਜਿਹੜੇ ਚੈਟ ਵਿੱਚ ਜਿੱਦਾਂ ਮੈਂ ਤੈਨੂੰ ਮੈਸੇਜ ਭੇਜਿਆ ਉਦਾਂ ਤੈਨੂੰ ਫੋਲਡਰ ਆਏ ਆ, ਉਹ ਡਾਊਨਲੋਡ ਕਰ ਲਓ। ਮਤਲਬ ਕਿਹੜੇ ਨਾਮ? ਸਾਰੇ ਨਾਮ ਸ਼ੋ ਹੋ ਰਹੇ ਆ? ਹਾਂ, ਤੈਨੂੰ ਕਿਸੇ ਹੋਰ ਨੇ ਨਹੀਂ ਭੇਜੇ, ਸਿਰਫ ਮੈਮ ਨੇ ਭੇਜੇ ਨਾ ਫੋਲਡਰ, ਹੋਰ ਕਿਸੇ ਨੇ ਹਲੇ ਤੱਕ ਫੋਲਡਰਸ ਨਹੀਂ ਭੇਜੇ ਕੋਈ। ਉਹ ਹੀ ਕਹਿ ਰਹੀ ਹਾਂ, ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ।
मैम का नाम नहीं कंफर्म हैगा। तन्वी मैम ने भेजे। अच्छा ओके तन्वी। सॉरी नहीं हाले भी नहीं शो हो रहे तन्वी रोड़ा तो नाम तो भी। ओके आई विल सेंड यू एन ईमेल लेटर। या ओके मैम। या बलजीत ही गॉट द वोकैबुलरी। हाँ जी मैम मैंने पहला देते हैं चार फोल्डर जड़े से। हाँ जी हाँ जी ऑल गुड। जगजीत डिड यू सेंड मी द डायलॉग्स। अनम्यूट करो। हाँ जी मैम सेंड कर रहे हैं मैं तुम सॉरी मैंने रियलाइज नहीं किया मैं अनम्यूट नहीं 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 ऑल गुड। Till then, Baljeet, Navdeep and Raman, I'll play dialogue for you. That's the easiest one, okay? Hanji. Ma'am, I paid you an email. Okay, ji, thank you. No. Okay, I'll play the dialogue. Diabetes. A patient is speaking to the GP in regards to the problems that he's facing. Dialogue begins now. Good morning, Mr. Singh. I'm so sorry to keep you waiting. I was just stuck in another meeting. So, how are you feeling today? Navdeep. अनम्यूट करो अनम्यूट। तनु समझ आई इंग्लिश सारा? लास्ट तो मिस हो गया मैम। उन्हें क्या सी हाउ यू फीलिंग टुडे? आई एम सो सॉरी। मेरी तबीयत कोई समय तो ठीक। सॉरी। आई एम सो सॉरी टू कीप यू वेटिंग दैट आई गॉट स्टक इन अनदर मीटिंग। ओके। सो हाउ यू फीलिंग टुडे? ओके ठीक है तुसे इन पंजाबी च कन्वर्ट करो। शुभ सवेर। हाँ जी मिस्टर श्रीमान सिंह। हाँ जी मैं बहुत माफ मैं माफी चाहनी हां मैं माफी चाहनी हां तो ਤੁਹਾਨੂੰ ਇੰਤਜ਼ਾਰ ਕਰਵਾਉਣ ਲਈ ਮੈਂ ਇੱਕ ਮੁਲਾਕਾਤ ਇੱਕ ਮੀਟਿੰਗ ਨੂੰ ਮੈਮ ਮੁਲਾਕਾਤ ਮੈਂ ਇੱਕ ਮੁਲਾਕਾਤ ਵਿੱਚ ਮਸ਼ਰੂਕ ਹੋ ਗਈ ਸੀ ਤੁਸੀਂ ਦੱਸੋ ਕਿ ਤੁਸੀਂ ਅੱਜ ਕਿਦਾਂ ਦਾ ਮਹਿਸੂਸ ਕਰ ਰਹੇ ਹੋ ਗੁੱਡ ਵੈਰੀ ਗੁੱਡ ਐਂਡ ਨੈਕਸਟ ਰਮਨ Is your friend there? Yes, ma'am. And can I get sentence one more time? Okay, I will. Baljeet left. हाँ जी, no ma'am, मैं है गया। Baljeet तुसी बोलो। हाँ जी, सास्त्रीकाल श्रीमान सिंह जी, मैं माफी चाहती हूँ कि तुसी इंतजार किया, मैं किसी और मुलाकात में फंस गई थी, आज तुसी किदां दा महसूस कर रहे हो? Okay, Raman, next time if you don't understand, tusi mainu osse vele das dena, theek hai? Kyunki exam ch tuhanu osse vele dasna payega, okay? Okay, ma'am. Haanji, chalo. Medical, diabetes. A patient is speaking to the GP in regards to the problems that he's facing. Dialogue begins now.
Good morning, Mr. Singh. I'm so sorry to keep you waiting. I was just stuck in another meeting. So, how are you feeling today? हाँ जी रमन बोलो. श्रीमान जी मैं तो नू मैं माफी चाहनी है कि मैं तो नू बहुत उड़ीक करवाई. मैं किसी मीटिंग दे विच मीटिंग नू मुलाकात केंदे मैं किसी मुलाकात दे विच मशरूफ हो गई सी. हाँ जी एंड हाउ यू फीलिंग टुडे लाइक गुड लाइक मैम मैम इधर विच प्योर पंजाबी यूज़ करनी होंगी या जो तुसी वो कैप पे जी या ओदे विच वर्ड्स यूज़ करने हैं ऐसा नहीं कुछ होता मतलब होना है एटलीस्ट पंजाबी सेंटेंस होना चाहिए था ते मीनिंग सेम होना चाहिए था. ओके हाँ जी हुण तुसी बोलो जे तुहानू कोई पुछे आज हाउ यू फीलिंग टुडे तुसी उहनू पंजाबी च किदां दसो करो का पुछोगे हाउ यू फीलिंग टुडे मैनू ठीक लग रहा है जां मैं ठीक हां क्वेश्चन किदां पुछी तुसी क्वेश्चन क्वेश्चन चल रहा है ना हाउ यू फीलिंग टुडे दैट्स क्वेश्चन. ओके तुसी आज किवें दा महसूस कर रहे हो तुसी हां ठीक है महसूस कर रहे हो. हाँ जी रमन एंड जगजीत ये तुम्हें तो पता होगा ना. हाँ जी ऑल गुड चलो नेक्स्ट. जी मेरी तबीयत कुछ समय तो ठीक नहीं है कुछ महीनों तो मैं बड़ा ही थकिया थकिया महसूस करदा ते कुछ भी करनू जी नहीं करदा. हाँ जी बलजीत My health is not good from some days and I feel very tired and I don't want to do anything. I don't feel like doing anything. I don't feel like doing anything. Anji. Navdeep. Tense repeat. Kaisa dena pannu? Matlab repeat sentence. Anji. Anji, ek repeat. Keep you waiting. I was just stuck in another meeting. So, how are you feeling today? जी मेरी तबीयत कुछ समय तो ठीक नहीं है कुछ महीनों तो मैं बड़ा ही थकिया थकिया महसूस करदा ते कुछ भी करन नूं जी नहीं करदा. I am not feeling good from some time. I feel tired. I feel tired. Not able to do. Raman? Yes, ma'am. Hanji, tusi try karo. हाँ जी आई एम नॉट फीलिंग गुड फ्रॉम सम टाइम एंड आई एम फीलिंग टायर्ड एंड आई डोंट लाइक टू डू एनीथिंग. ओके गुड जगजीत तुसी बोलो. आई एम नॉट फीलिंग गुड सिंस फ्यू डेज एंड आई एम फीलिंग टायर्ड आई एम नॉट फीलिंग लाइक टू डू एनीथिंग एंड इट्स बीन हैपनिंग फ्रॉम मंथ्स. It's been happening since a few months. Raman, you, tanu pata chal gaya? Raman, Raman Preet. Hanji, Hanji. Do Raman, Raman, Shail. Hanji, Raman. Raman, one Raman, two go. Hanji, Raman, one. Tanu pata chal gaya? Hanji. Just repeat karo. My health is not well from some time, and from last some months, I feel tired, and I don't feel to do anything. Good. ठीक है नवदीप पता चलिया. हां जी मैम. ठीक है आई हैव नॉट बीन फीलिंग वेल इन रीसेंट टाइम्स आई फील टायर्ड एंड इट्स बीन हैपनिंग फ्रॉम मंथ्स एंड आई डोंट फील लाइक डूइंग एनीथिंग. ओके ठीक है नेक्स्ट. आई सी. आई नीड मोर डिटेल्स इन ऑर्डर टू डायग्नोस प्रॉपर्ली आर देयर एनी अदर सिम्पटम्स दैट यू मे हैव.
ਡਿਟੇਲਸ ਨੂੰ ਆਪਾਂ ਕਹਿੰਦੇ ਹਾਂ ਵੇਰਵਾ ਓਕੇ ਠੀਕ ਹੈ ਸਿੰਪਟਮਸ ਨੂੰ ਆਪਾਂ ਕਹਿੰਦੇ ਲੱਛਣ ਡਾਇਗਨੋਸ ਹੁੰਦਾ ਕਿ ਬਿਮਾਰੀ ਦਾ ਪਤਾ ਲਗਾਣਾ ਠੀਕ ਹੈ ਹਾਂਜੀ ਬਲਜੀਤ ਤੁਸੀਂ ਬੋਲੋ ਹਾਂਜੀ ਮੈਂ ਦੇਖ ਸਕਦੀ ਹਾਂ ਮੈਨੂੰ ਇਸ ਦਾ ਡਾਇਗਨੋਸ ਕਰਨ ਲਈ ਮੈਨੂੰ ਥੋੜਾ ਹੋਰ ਵੇਰਵਾ ਚਾਹੀਦਾ ਹੈ ਕੀ ਤੁਹਾਨੂੰ ਕੋਈ ਹੋਰ ਵੀ ਲੱਛਣ ਹਨ ਡਾਇਗਨੋਸ ਨੂੰ ਆਪਾਂ ਕੀ ਕਹੀਦਾ ਬਿਮਾਰੀ ਦਾ ਚੰਗੀ ਤਰ੍ਹਾਂ ਪਤਾ ਲਗਾਉਣ ਚ ਓਕੇ ਬਿਮਾਰੀ ਦਾ ਹਾਂਜੀ ਠੀਕ ਹੈ ਡਾਇਗਨੋਸ ਇਨ ਐਨ ਇੰਗਲਿਸ਼ ਵਰਡ ਇਹ ਪੰਜਾਬੀ ਵਿੱਚ ਨਹੀਂ ਚੱਲੇਗਾ ਹਾਂਜੀ ਓਹੀ ਮੈਮ ਹਾਂਜੀ ਹਾਂਜੀ ਨਵਦੀਪ ਮੈਮ ਬਹੁਤ ਫਾਸਟ ਹੁੰਦਾ ਤਾਂ ਕੋਈ ਟ੍ਰਿਕ ਜਾਂ ਕੁਝ ਇਦਾਂ ਮਤਲਬ ਕਿ ਕਨਸੈਂਟ੍ਰੇਸ਼ਨ ਪ੍ਰੈਕਟਿਸ ਓਕੇ ਕਾਫੀ ਨੰਗ ਜਾਂਦਾ ਜਦੋਂ ਤੱਕ ਇੱਕ ਦੇ ਨੋਟਸ ਬਣਦੇ ਆ ਹਾਂਜੀ ਇਹੀ ਤੁਹਾਨੂੰ ਕਿਹਾ ਨਾ ਕਿ ਤੁਸੀਂ ਆਪਣਾ ਜਿਹੜਾ ਜ਼ਿਆਦਾ ਧਿਆਨ ਹੈ ਤੁਸੀਂ ਸੁਣਨ ਵੱਲ ਦੇਣਾ ਓਕੇ ਨੋਟਸ ਤੁਸੀਂ ਸਿਰਫ ਮੇਨ ਮੇਨ ਪੁਆਇੰਟਸ ਲਿਖਨੇ ਆ ਓਕੇ ਤੇ ਤੁਸੀਂ ਪੂਰਾ ਪੂਰਾ ਲਿਖਣ ਬੈਠ ਜਾਓਗੇ ਫਿਰ ਤਾਂ ਬਹੁਤ ਮੁਸ਼ਕਿਲ ਹੈ ਠੀਕ ਹੈ ਨਾ ਤੁਸੀਂ ਇੱਕ ਦੋ ਵਾਰੀ ਡਾਇਲੋਗ ਕਰੋਗੇ ਨਾ ਤੁਹਾਨੂੰ ਫਿਰ ਆਦਤ ਪੈ ਜਾਏਗੀ ਠੀਕ ਹੈ ਐਂਡ ਤੁਸੀਂ ਆਪਣਾ ਜ਼ਿਆਦਾ ਧਿਆਨ ਆਪਣਾ ਸੁਣਨ ਵੱਲ ਰੱਖੋ ਠੀਕ ਹੈ ਹੁਣ ਤੁਹਾਨੂੰ ਕੀ ਸਮਝ ਆਇਆ ਜੋ ਤੁਸੀਂ ਲਿਖਿਆ ਮੈਮ ਹਾਲੇ ਤੱਕ ਮੈਂ ਤਾਂ ਓ ਆਈ ਸੀ ਲਿਖਿਆ ਸੀ ਸਾਰਾ ਸੈਂਟੈਂਸ ਪੂਰਾ ਹੋ ਗਿਆ ਏਦਾਂ ਨਹੀਂ ਚੱਲੇਗਾ ਤੁਹਾਨੂੰ ਥੋੜਾ ਕੰਸੈਂਟ੍ਰੇਸ਼ਨ ਮਤਲਬ ਧਿਆਨ ਨਾਲ ਸੁਣਨਾ ਪਏਗਾ ਐਂਡ ਰਮਨ ਤੁਸੀਂ ਕੀ ਹਾਂਜੀ ਮੈਮ ਮੈਂ ਲਿਖ ਰਹੀ ਸੀ ਮੈਨੂੰ ਲਾਈਕ ਡਾਇਗਨੋਸ ਤੱਕ ਲਿਖਿਆ ਉਦਾਂ ਮੈਨੂੰ ਪਤਾ ਵੀ ਉਹਨਾਂ ਨੇ ਕੀ ਕਿਹਾ ਸੀ ਚਲੋ ਬੋਲੋ ਫਿਰ ਤੁਸੀਂ ਮੈਂ ਦੇਖ ਸਕਦੀ ਹਾਂ ਕਿ ਤੁਹਾਡੀ ਬਿਮਾਰੀ ਨੂੰ ਜਾਣਨ ਲਈ ਮੈਨੂੰ ਹੋਰ ਵੇਰਵਾ ਚਾਹੀਦਾ ਹੈ ਕਿ ਤੁਹਾਨੂੰ ਹੋਰ ਵੀ ਲੱਛਣ ਦੇਖ ਰਹੇ ਹਨ ਕਿ ਤੁਹਾਨੂੰ ਹੋਰ ਵੀ ਲੱਛਣ ਹਨ ਠੀਕ ਹੈ ਦਿਖ ਰਹੇ ਹਨ ਆਪਣੇ ਵੱਲੋਂ ਐਡੀਸ਼ਨ ਹੋ ਗਈ ਠੀਕ ਹੈ ਤੇ ਜੇ ਤੁਸੀਂ ਆਪਣੇ ਵੱਲੋਂ ਐਡੀਸ਼ਨ ਕਰੋਗੇ ਉਹਦੀ ਪੈਨਾਲਟੀ ਪੈਂਦੀ ਹੈ ਮੈਮ ਨੈਗੇਟਿਵ ਮਾਰਕਿੰਗ ਮਤਲਬ ਇਹਦੇ ਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ ਪਰ ਤੁਹਾਡੇ 45 ਮਾਰਕਸ ਦੇ ਤੁਹਾਡੇ ਓਵਰਆਲ ਮਾਰਕਸ ਹੁੰਦੇ ਨੇ ਟੋਟਲ ਹੁੰਦਾ ਤੇ ਉਹਦੇ ਚ ਤੁਹਾਡੇ ਮਾਰਕਸ ਕੱਟਣੇ ਸ਼ੁਰੂ ਹੋ ਜਾਂਦੇ ਆ ਹਾਂਜੀ ਠੀਕ ਹੈ ਜਗਜੀਤ ਤੁਸੀਂ ਬੋਲੋ ਹਾਂਜੀ ਮੈਂ ਦੇਖ ਸਕਦੀ ਹਾਂ ਤੁਹਾਡੀ ਬਿਮਾਰੀ ਦਾ ਪਤਾ ਲਗਾਉਣ ਵਿਸਤਾਰ ਦੇ ਵਿੱਚ ਪਤਾ ਲਗਾਉਣ ਲਈ ਮੈਨੂੰ ਤੁਹਾਡੇ ਕੋਲੋਂ ਕੁਝ ਵੇਰਵਿਆਂ ਦੀ ਜ਼ਰੂਰਤ ਹੈ ਤੁਹਾਨੂੰ ਕੁਝ ਹੋਰ ਵੀ ਲੱਛਣ ਸ਼ੋ ਹੋ ਰਹੇ ਹਨ ਸੋਰੀ ਤੁਹਾਨੂੰ ਕੁਝ ਹੋਰ ਵੀ ਲੱਛਣ ਦਿਖ ਰਹੇ ਨੇ ਤੁਹਾਨੂੰ ਕੁਝ ਹੋਰ ਵੀ ਲੱਛਣ ਮਹਿਸੂਸ ਹੋ ਰਹੇ ਨੇ ਲੱਛਣ ਨੇ ਹਾਂਜੀ ਸੋਰੀ ਮੈਂ ਰੀਅਲਾਈਜ਼ ਨਹੀਂ ਕੀਤਾ ਮੈਂ ਸ਼ੋ ਬੋਲਦਾ ਵਿੱਚ ਰਮਨ ਮੈਂ ਦੇਖ ਸਕਦੀ ਹਾਂ ਮੈਨੂੰ ਕੁਝ ਹੋਰ ਵੇਰਵਾ ਚਾਹੀਦਾ ਹੈ ਬਿਮਾਰੀ ਦਾ ਹੋਰ ਪਤਾ ਲਗਾਉਣ ਦੇ ਲਈ ਕੀ ਤੁਹਾਨੂੰ ਹੋਰ ਵੀ ਲੱਛਣ ਹਨ ਗੁੱਡ ਨੈਕਸਟ ਗਾਇਸ ਜੀ ਮੈਨੂੰ ਪਿਆਸ ਬਹੁਤ ਲੱਗਦੀ ਹੈ ਤੇ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗਦੀ ਹੈ ਮੈਂ ਤਾਂ ਹੁਣ ਇੰਨਾ ਜ਼ਿਆਦਾ ਖਾਣਾ ਕਿ ਮੇਰਾ ਭਾਰ ਵੱਧ ਗਿਆ 6 ਕਿਲੋ ਪਿਛਲੇ 2 ਮਹੀਨਿਆਂ 'ਚ ਹੀ ਹਾਂਜੀ ਬਲਜੀਤ Yeah, I feel very thirsty and I'm very hungry for some time and I ate too much from last 6 months and my weight is also gained. Yeah, good. I think she left. Navdeep, tusi bolo. Yes, I feel thirsty and... And also hungry from last few days, from some time. And now I'm eating so much that I have put on 6 kilos from last few days. 2 months. Two months. Good try. Hanji Raman. Hanji Raman. I feel very thirsty as well as hungry and I am eating so much that I have gained so much that I have gained weight since from 6 kgs of weight that I have gained 6 kgs of weight from some months in last 2 months ma'am last 6 months nahi bol raha sorry maine 6 kgs weight gain kita
2 months ਵਿੱਚ ਤੇ 2 months ਵਿੱਚ ਓਕੇ ਠੀਕ ਹੈ ਹਾਂਜੀ ਰਮਨ ਤੁਸੀਂ ਬੋਲੋ ਮੈਂ ਮੈਮ ਰਮਨ ਵਨ ਉਹ ਵਾਲੀ ਰਮਨ ਮਾਨ ਹੈ ਮੈਮ ਓਕੇ ਰਮਨ ਮਾਨ ਐਂਡ ਰਮਨ ਆਲ ਗੁੱਡ ਰਮਨ ਤੁਸੀਂ ਬੋਲੋ I feel thirsty and hungry as well. I eat a lot nowadays that I put on my weight that I in the last 2 months I gained 6 kg of weight. Good. Jagjeet. I feel hungry as well as thirsty. Since last few days I have started eating so much. Say like I have my weight is being gained since a few months 6 kg. I'm feeling thirsty as well as hungry. Since last few days, I'm eating so much. My weight has been put like 6 kg in 2 months. Hmm. चलो नेक्स्ट Oh, that's no good. Does anyone in your family has diabetes? Because looking at the symptoms, it seems like you may have diabetes. Navdeep. That's no good. That's no good. ठीक नहीं है. हाँ जी. की तोड़े परिवार विच्चो किसे नू शक्कर रोग है? हाँ जी. पर तोड़े लक्षण देख के लग रहा है कि तोनू शक्कर रोग है. हो सकता है. Very good try. अबलजीत. एक गल वधिया नहीं है कि तुहाडे फैमिली कि तुहाडे परिवार दे विच किसे नू शक्कर रोग है क्योंकि तुहाडे लक्षण वेख के शक्कर रोग लग रहा है. हाँ जी. रमन मान. हाँ जी मैम. ये सही नहीं है कि तुहाडे परिवार देख के लग रहा है कि तुहानू शक्कर रोग है. मैं मैनू भूल गया की कहा सी मैंने. नहीं नहीं जगजीत बोलो. ये ठीक नहीं है तुहाडे परिवार दे विच किसे नू शक्कर रोग है. बीमारी दे लक्षणां नू देखदे हुए लगदा है कि तुहानू शक्कर रोग हो सकदा है. ठीक है रमन. ਇਹ ਚੰਗਾ ਨਹੀਂ ਹੈ ਕਿ ਤੁਹਾਡੇ ਪਰਿਵਾਰ ਵਿੱਚ ਕਿਸੇ ਨੂੰ ਸ਼ੱਕਰ ਰੋਗ ਹੈ ਕਿਉਂਕਿ ਤੁਹਾਡੇ ਲੱਛਣਾਂ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਤੁਹਾਨੂੰ ਸ਼ੱਕਰ ਰੋਗ ਹੋ ਸਕਦਾ ਹੈ. ਗੁੱਡ. ਐਵਰੀਵਨ ਡਨ ਹੇਅਰ. ਚਲੋ ਨੈਕਸਟ. ਮੇਰੇ ਪਿਤਾ ਜੀ ਨੂੰ ਸ਼ੱਕਰ ਰੋਗ ਸੀ ਤੇ ਘਰ 'ਚ ਹੋਰ ਕਿਸੇ ਨੂੰ ਇਹ ਸਮੱਸਿਆ ਨਹੀਂ ਹੈ. ਮੈਂ ਤਾਂ ਖਾਣ ਪੀਣ 'ਚ ਵੀ ਬੜਾ ਪਰਹੇਜ਼ ਕਰਦਾ ਤੇ ਫਿਰ ਮੈਨੂੰ ਸ਼ੱਕਰ ਰੋਗ ਕਿਵੇਂ ਹੋ ਗਿਆ? ਬਲਜੀਤ. My father is diagnosed with diabetes and no one in the family member has a diagnosed with the sugar and I also parhez the english nahi aa rahe prevent food precautions and also use precautions while eating food. Okay good. Raman man. Haan ji ma'am. Haan ji bolo. My father is diagnosed with diabetes and mam nu phone le anda ki kande ya. Navdeep. My father was diagnosed with diabetes but no one else in the family has diabetes. Mm-hmm. Can I use even word lagu? Is it addition? No.
even I take precautions while having my food. How can I have that disease? How can I get this disease? How can I get? Good, very good. Jagjeet. My father have diagnosed with diabetes, but no one else in the family have diagnosis from the diabetics. I'm so precautious while I'm eating. So how come I can have a diabetic? Diabetes is a problem. Eh? Diabetic means that you already have a diabetes. Mm-hmm. Okay? Yes, ma'am. Raman. My father had diabetes. None of the other family members have it. I take a lot of precautions in my diet. How could I have diabetes? Good. Next. Ajakjeet, jede tusi mainu dialogue send kite hai na? Haanji. Jede unde, I think unde answers hai na, not scripts da jede folder hai. Nahi, o jidda mainu aaye, main udhi tanu send karte sara kuch. Par open nahi ho rahe. I don't know ki mere che ke nahi open ho rahe. Nahi, unnu access nahi chahidi hagi madam. हाँ मेरे एक्सेस मांग रहे हैं मैं मे भी दोबारा क्लास तो बाहर ट्राई कर लेना करें ओके नेक्स्ट लुक डायबिटीज कैन अकर समटाइम्स ड्यू टू जेनेटिक फैक्टर्स एज यू सेड दैट योर फादर हैड डायबिटीज योर चांसेस ऑफ डेवलपिंग दिस डिजीज आर सर्टेनली हाई अदर फैक्टर्स लाइक लाइफस्टाइल ईटिंग हैबिट्स एटसेट्रा ऑल्सो प्ले अ रोल I'll repeat again. Diabetes can occur sometimes due to... Mere pitaji nu shakkar rog si. Sometimes due to genetic factors. Te phir mainu shakkar rog kiven ho gaya? Look, diabetes can occur sometimes due to genetic factors. As you said that your father had diabetes, your chances of developing this disease are certainly high. Other factors like lifestyle, eating habits, etc. also play a role. Raman, pehle tu si bolo. Anji. Ma'am, curse nu ki kehnde hai? Bhi oh, jada unhone kaise look diabetes can be a curse to your due to genetic curse factors. Curse nahi unhone kya si? Occur, okay. देखो शक्कर रोग जेनेटिक इज जिंसी कारण जिंसी कारण जिंसी कारण देखो शक्कर रोग जिंसी कारण तत्ता करके भी हो सकता है तुहाडे पिता जी नू भी शक्कर रोग सी ते इस दे चांसेस होर तत्ता करके भी हो इस दे खान पीन दियां आदतां रहन सहन अपना रहना सहना हाँ जी भी अपनी अपनी भूमिका निभाउंदियां ने हाँ जी ठीक है बलजीत देखो शक्कर रोग होने दे जिनसी कारण भी हो सकते हैं जिवें कि तुहाडे पिता जी नूं भी शक्कर रोग सी इस नाल तुहाडे विच इह बीमारी दा वधना एक आम गल सी ते इहदे कुछ होर कारण भी हो सकते हैं जिवें कि अपने खाण पीन दीआं आदतां अपने रहन सहन दे ढंग आदि अपनी जीवन शैली भी भूमिका निभाउंदियां हन ओके तुसी भी चेयर लाइन गलत बोली है अवलजीत जिवें कि तुसी क्या कि तुहाडे पिता जी नूं शक्कर रोग सी इत्थे तक ठीक सी तुहानूं इह बीमारी दे होण दे सार काफी ज्यादा हन ओके उहने हले इह नहीं किहा कि तुहानूं हैगे शक्कर रोग ओके ठीक है ना हां जी गुड नवदीप अनम्यूट करो हाँ जी ऑल गुड देखो शक्कर जिनसिक कारण करके भी हो सकती है जिवें कि तुसी क्या तुहाडे पिता जी नूं शक्कर रोग सी तुहाडे
ਸ਼ੱਕਰ ਰੋਗ ਹੋਣ ਤੁਹਾਨੂੰ ਸ਼ੱਕਰ ਰੋਗ ਹੋਣ ਦੇ ਆਸਾਰ ਵੀ ਜ਼ਿਆਦਾ ਹਨ ਹੋਰ ਕਾਰਨ ਜਿਵੇਂ ਹੋਰ ਕਾਰਨ ਜਿਵੇਂ ਕਿ ਜੀਵਨ ਸ਼ੈਲੀ ਖਾਣ ਪੀਣ ਦੀਆਂ ਆਦਤਾਂ ਆਦਿ ਵੀ ਮੁੱਖ ਭੂਮਿਕਾ ਨਿਭਾਉਂਦੀਆਂ ਹਨ ਆਦਿ ਨਹੀਂ ਆਏਗਾ ਐਕਸੈਟਰਾ ਨਹੀਂ ਉਹਨੇ ਕਿਹਾ ਸੀ ਐਕਸੈਟਰਾ ਕਿਹਾ ਸੀ ਮੈਮ ਆਈ ਥਿੰਕ ਨਹੀਂ ਨਹੀਂ ਓਕੇ ਜਗਜੀਤ ਦੇਖੋ ਚੱਕਰ ਰੋਗ ਜਿਨਸੀ ਕਾਰਨਾਂ ਕਰਕੇ ਵੀ ਹੋ ਸਕਦਾ ਹੈ ਜਿਵੇਂ ਕਿ ਤੁਸੀਂ ਕਿਹਾ ਹੈ ਕਿ ਤੁਹਾਡੇ ਪਿਤਾ ਜੀ ਨੂੰ ਚੱਕਰ ਰੋਗ ਸੀ ਤਾਂ ਤੁਹਾਨੂੰ ਚੱਕਰ ਰੋਗ ਹੋਣ ਦੇ ਆਸਾਰ ਜ਼ਿਆਦਾ ਲੱਗਦੇ ਹਨ ਕਿਉਂਕਿ ਕਿਉਂਕਿ ਚੱਕਰ ਰੋਗ ਖਾਣ ਪੀਣ ਦੀਆਂ ਆਦਤਾਂ ਅਤੇ ਰਹਿਣ ਸਹਿਣ ਦੇ ਰਹਿਣ ਸਹਿਣ ਦੇ ਉੱਤੇ ਵੀ ਆਧਾਰਿਤ ਕਰਦਾ ਹੈ ਹਾਂਜੀ ਰਮਨ ਸੋਰੀ ਸੋਰੀ ਦੇਖੋ ਸ਼ੱਕਰ ਰੋਗ ਜਿਨਸੀ ਕਾਰਨਾਂ ਕਰਕੇ ਵੀ ਹੋ ਸਕਦਾ ਹੈ ਜਿਵੇਂ ਕਿ ਤੁਸੀਂ ਕਿਹਾ ਹੈ ਕਿ ਤੁਹਾਡੇ ਪਿਤਾ ਜੀ ਨੂੰ ਸ਼ੱਕਰ ਰੋਗ ਸੀ ਤਾਂ ਤੁਹਾਡੇ ਵਿੱਚ ਇਹ ਬਿਮਾਰੀ ਹੋਣ ਦੇ ਆਸਾਰ ਹੋਰ ਵੀ ਵੱਧ ਜਾਂਦੇ ਹਨ ਹੋਰ ਕਾਰਨ ਜਿਵੇਂ ਕਿ ਜੀਵਨ ਸ਼ੈਲੀ ਅਤੇ ਖਾਣ ਦੀਆਂ ਆਦਤਾਂ ਵੀ ਇਸ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ ਗੁੱਡ ਚਲੋ ਨੈਕਸਟ ਅੱਛਾ ਤੇ ਫਿਰ ਮੈਨੂੰ ਕੀ ਕਰਨਾ ਚਾਹੀਦਾ ਤੇ ਇਸ ਦਾ ਇਲਾਜ ਕਿਵੇਂ ਹੋਊਗਾ ਬਲਜੀਤ okay so what I can do now so how this disease could be diagnosed nahi diagnose is like jaanch karwani bimari di how this ilaaj can be cure, is treatment haanji cure bhi aa sakde na ma'am haanji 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 good raman man navdeep haanji ਹੁਣ ਮੈਂ ਕੀ ਕਰਾਂ ਮਤਲਬ ਆਹੀ ਕਿਆ ਨਾ ਹੁਣ ਮੈਨੂੰ okay then what should I do now how can I how, what is not can how is what is treated? The treatment how is it treated yeah raman ji anurakshi okay haan ji raman maan tusi bolo haan ji oh then what I have to do and how this can be treated good jagjeet raman you all good yes ma'am if you want I can okay Jagjeet you go okay what should I do now how could it will be cure good next unfortunately there is no cure for this disease however it can be managed and sometimes completely eliminated by changing your lifestyle and diet ਆਪਣਾ ਰਹਿਣ ਸਹਿਣ ਬਦਲ ਕੇ ਗੁੱਡ ਟ੍ਰਾਈ ਵਿੱਚ ਮਿਸਿੰਗ ਸੀ ਰਮਨਪ੍ਰੀਤ ਬੋਲੇਗੀ ਫਿਰ ਤੁਸੀਂ ਸੁਣੋ ਤੁਹਾਡਾ ਕੀ ਮਿਸ ਵਿੱਚ ਠੀਕ ਹੈ ਬਦਕਿਸਮਤੀ ਨਾਲ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ ਹਾਲਾਂਕਿ ਇਸ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ ਜਾਂ ਫਿਰ ਇਸ ਨੂੰ ਪੂਰੀ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ ਆਪਣੀ ਜੀਵਨ ਸ਼ੈਲੀ ਅਤੇ ਖਾਣ ਦੀਆਂ ਆਦਤਾਂ ਵਿੱਚ ਤਬਦੀਲੀ ਲਿਆ ਕੇ ਗੁੱਡ ਰਮਨ ਪਤਾ ਚੱਲਿਆ ਕੀ ਮਿਸਿੰਗ ਸੀ ਵਿੱਚ ਹਾਂਜੀ ਹਾਂਜੀ ਬਲਜੀਤ ਬਦਕਿਸਮਤੀ ਨਾਲ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ ਪਰ ਆਪਾਂ ਇਸ ਦਾ ਚੰਗਾ ਪ੍ਰਬੰਧ ਕਰਕੇ ਇਸ ਨੂੰ ਖਤਮ ਕਰ ਸਕਦੇ ਹਾਂ ਤੇ ਪੂਰੀ ਤਰ੍ਹਾਂ ਵੀ ਖਤਮ ਕਰ ਸਕਦੇ ਹਾਂ ਆਪਣੇ ਜੀਵਨ ਸ਼ੈਲੀ ਅਤੇ ਖਾਣ ਪੀਣ ਦੀਆਂ ਆਦਤਾਂ ਵਿੱਚ ਸੁਧਾਰ ਕਰਕੇ ਗੁੱਡ ਨਵਦੀਪ ਬਦਕਿਸਮਤੀ ਨਾਲ ਇਸ ਬਿਮਾਰੀ ਦਾ ਕੋਈ ਪੱਕਾ ਇਲਾਜ ਕੋਈ ਇਲਾਜ ਨਹੀਂ ਹੈ ਹਾਲਾਂਕਿ ਇਸ
इस नू मैनेज नू मैम हाँ जी मैनेज इट कैन बी मैनेज्ड की मतलब मैनेज नू पंजाबी विच की मैनेजमेंट वैसे तो इस तुसी काबू कर सकते हो मतलब ओके पर इस नू काबू विच या फिर बिल्कुल सही कीता जा सकता है अपनी जीवन शैली अते खान पीन दी आदतां नू खान पीन दी आदतां विच तब्दीली लिया के हाँ जी गुड जगजीत बदकिस्मती नाल इसका कोई इलाज नहीं है पर इस नू काबू किया जा सकता है अपने जीवन शैली दी आदतां विच बदलाव लिया के ये पूरी तरह भी खत्म किया जा सकता है अपनी जीवन शैली ते खुराक नू बदल के जगजीत गुड मॉर्निंग चलो नेक्स्ट अच्छा ते फिर मेनू की करना चाहिदा ते दा इलाज किवें होगा इट्स सेम एज बिफोर हां जी व्हाट शुड आई डू नाउ हाउ इज इट ट्रीटेड ठीक है Next. We need to first confirm your condition, for which you'll have to get some tests done. I will write down the slip now for you. Confirm means pushti karna. Navdeep. Unmute karo. ਸਾਨੂੰ ਪਹਿਲਾਂ ਇਸ ਦੀ ਪੁਸ਼ਟੀ ਕਰਨੀ ਪਵੇਗੀ ਜਿਸ ਲਈ ਤੁਹਾਡੀ ਬਿਮਾਰੀ ਦੀ ਪੁਸ਼ਟੀ ਸਾਨੂੰ ਪਹਿਲਾਂ ਤੁਹਾਡੀ ਬਿਮਾਰੀ ਦੀ ਪੁਸ਼ਟੀ ਕਰਨੀ ਪਵੇਗੀ ਜਿਸ ਲਈ ਸਾਨੂੰ ਕੁਝ ਜਾਂਚ ਕਰਨੀ ਪੈਣੀ ਪਊਗੀ ਅਤੇ ਇਸ ਪੰਜਾਬੀ ਵਰਡ ਯੂ ਕੈਨ ਯੂਜ਼ ओके अते मैं तुहानू कुछ टेस्ट नू की कहांगे सी जांच इज टेस्ट हां मैं तुहानू कुछ जांच लिख कराउन लई लिख के देवांगी नो उन्हें कहा सी देन आई विल राइट डाउन द प्रिस्क्रिप्शन फॉर यू प्रिस्क्रिप्शन इज मैं पर्ची लिख देनी है ठीक है मैं तुहानू पर्ची लिख के दे दूंगी हां जी बलजीत हाँ जी मैं थोड़ी जी पहले सेंटेंस नो लेके है गया मैंने जो समझ आया मैं वो बोलने लगी हूं हां जी इस दी कोई शर्त हां ना तानू कुछ जांच करानी पवेगी ते मैं तानू पर्ची ते कुछ लेके दे देनी है नहीं बलजीत गलत है ना मैम हां जी मैं तानू दस दिया हुने जगजीत तुसी बोलो हां जी तुहाडी बीमारी दा होर विस्तार विच पता लगाउण लई कुछ जांच करवानी पवेगी ते मैं तुहानू जांच करवाउन दे लई पर्ची लिख के दिनी आ जगजीत नू रमन तू देख लेना सी मैं पहले ही आया कर तो हां रमनप्रीत सब तो पहला मैं ही ओके रमनप्रीत हां जी तुसी सब तो पहला सानू लोड है तुहाडी स्थिति दी पुष्टि करन दी इसलिए तुहाडी जांच करवानी होवेगी इस दे लई मैं हुण तुहानू पर्ची लिख के दे दूंगी वेरी गुड रमन मान हां जी सब तो पहला मेनू जरूरत है तुहाडी बीमारी दा पुष्टिकरण करन दी जिस लई तुहानू जांच करवानी पैनी है ते फिर मैं तुहानू पर्ची लिख के दे देवांगी देनी हां गुड समझ आई सारे नू नहीं मैम प्लीज एक तुसी आप कर दोगे बोल के की क्या हाँ जी मैं तानू पहले इंग्लिश सुनानी है ठीक है उन्हें की क्या सी तेरा इलाज किवें होगा We need to first confirm your condition, for which you'll have to get some tests done. I will write down the slip now for you. ठीक है उन्हें कहा सी फर्स्ट आई हैव टू कंफर्म द कंडीशन ठीक है सब सानू पहला तुहाडी बीमारी दी पुष्टि करनी होवेगी ते फॉर विच वी हैव टू गेट द टेस्ट डन जिस दे लई सानू तुहाडी जांच करवानी पवेगी
ठीक है, देन आई विल राइट डाउन द स्लिप फॉर यू. मैं तुहाडे लई हुणे ही पर्ची लिख दिंनी हां. ओके, हां जी. ठीक है, हां जी. ओके, नेक्स्ट. ठीक है, तां फिर पहला मैं सारे टेस्ट करवा लेना ते उस तो बाद जाके तुहानू मिलदा. धन्यवाद. एंड ऑफ डायलॉग. बलजीत. थैंक्स. I have done all the testers. Then I get back to you. Thanks. No, Baljeet, meaning sara change ho gaya sentence da. Oh, okay. Main bolne ho kya hai ki main tester kara ke tanu milda. Okay. Haan ji. Okay, then I have done all my tests. I have done, matlab test ho chuki already. Oh, okay. Then I will done. Yes, I will get the test done. Yeah. Okay, then I will get the test done and I get back to you. Thanks. Yeah, good. And Navdeep? Hanji. Hanji. Okay, I will get all my tests done and then I'll come and see you. Thank you. Good. Raman Man? Hanji. I will complete my test, I will get back to you. Complete is not an appropriate word. Chikha? When I will... Haanji. Yeah, get the test done. Okay, when I will get... Chikha? Okay, haanji, haanji. Yeah. Jagjeet. After I will get this test done, then I will come and meet you again. Thank you. Thank you. Okay, good. Next dialogue. Sure. Aged care assessment scenario. Jeremy is speaking to Mr. Singh to understand his needs in the aged care center. Dialogue begins now. Hi, I'm Jeremy. Your daughter booked my appointment with you, but she couldn't come because one of her kids is not well. ਬਲਜੀਤ. ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਰਮੀ ਹੈ ਤੇ ਮੇਰੀ ਬੇਟੀ ਨੇ ਤੁਹਾਡੇ ਨਾਲ ਤੁਹਾਡੀ ਕਿ ਮੇਰੀ ਮੈਂ ਅਪਾਇੰਟਮੈਂਟ ਬੁੱਕ ਕੀਤੀ ਸੀ ਪਰ ਉਹ ਆ ਨਹੀਂ ਸਕੀ ਕਿਉਂਕਿ ਉਸਦਾ ਇੱਕ ਬੱਚਾ ਬਿਮਾਰ ਸੀ. ਹਾਂਜੀ, ਜਗਜੀਤ. ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਰਮੀ ਹੈ. ਤੁਹਾਡੀ ਧੀ ਨੇ ਮੇਰੇ ਨਾਲ ਅਪਾਇੰਟਮੈਂਟ ਬੁੱਕ ਕੀਤੀ ਸੀ ਪਰ ਉਹ ਆ ਨਹੀਂ ਸਕੀ ਕਿਉਂਕਿ ਉਹਦਾ ਇੱਕ ਬੱਚਾ ਬਿਮਾਰ ਹੈ. ਅਪਾਇੰਟਮੈਂਟ ਇੰਗਲਿਸ਼ ਕੀ ਹੁੰਦੀ ਬਲਜੀਤ ਐਂਡ ਜਗਜੀਤ? ਮੁਲਾਕਾਤ. ਫਿਰ ਬੋਲਣਾ ਕਿੰਨੇ ਹੈ? ਓਕੇ, ਮੁਲਾਕਾਤ. ਹਾਂਜੀ, ਮੁਲਾਕਾਤ ਬੁੱਕ ਕੀਤੀ ਸੀ ਮੈਮ. ਉਹ ਵੀ ਮੁਲਾਕਾਤ ਬੁੱਕ ਆਈ ਥਿੰਕ ਨਿਸ਼ਚਿਤ ਕੀਤੀ. ਹਾਂਜੀ, ਮੁਲਾਕਾਤ ਨਿਸ਼ਚਿਤ ਕੀਤੀ. ਯੈਸ, ਸਮੇਂ ਤੈਅ ਕੀਤਾ ਸੀ. ਠੀਕ ਹੈ, ਹਾਂਜੀ. Navdeep. ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਰਮੀ ਹੈ. ਮੇਰੀ ਧੀ ਨੇ ਤੁਹਾਡੇ ਨਾਲ ਮੇਰੀ ਮੁਲਾਕਾਤ ਨਿਸ਼ਚਿਤ ਕੀਤੀ ਸੀ ਪਰ ਉਸਦਾ ਇੱਕ ਬੱਚਾ ਬਿਮਾਰ ਹੋਣ ਕਰਕੇ ਉਹ ਆ ਨਹੀਂ ਸਕੀ. ਠੀਕ ਹੈ, ਰਮਨ ਮਾਨ. ਹਾਂਜੀ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਰਮੀ ਹੈ. ਮੇਰੀ ਬੇਟੀ ਨੇ ਤੁਹਾਡੇ ਨਾਲ ਮੁਲਾਕਾਤ ਨਿਸ਼ਚਿਤ ਕੀਤੀ ਸੀ ਪਰ ਉਸਦਾ ਇੱਕ ਬੱਚਾ ਬਿਮਾਰ ਹੋਣ ਕਰਕੇ ਉਹ ਆ ਨਹੀਂ ਸਕੀ. ਨੋ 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 ਨੋ, ਮੇਰੀ ਬੇਟੀ ਨੇ ਨਹੀਂ, ਤੁਹਾਡੀ ਬੇਟੀ ਨੇ. ਰਮਨਪ੍ਰੀਤ. ਮੈਂ ਤਾਂ ਕਨਫਿਊਜ਼ ਹੀ ਕਰਤੀ ਸਾਰੇ ਨੇ, ਬੇਟੀ ਕਿਹਦੀ ਹੈ? ਰਮਨਪ੍ਰੀਤ ਬੋਲੋ. ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਰਮੀ ਹੈ. ਤੁਹਾਡੀ ਬੇਟੀ ਨੇ ਮੇਰੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਸੀ ਪਰ ਉਹ ਆਪ ਨਹੀਂ ਆ ਸਕੇ ਕਿਉਂਕਿ ਉਹਨਾਂ ਦਾ ਇੱਕ ਬੱਚਾ ਠੀਕ ਨਹੀਂ ਸੀ. ਗੁੱਡ, ਆ ਗਈ ਸਾਰਿਆਂ ਨੂੰ ਸਮਝ?
ठीक है, नेक्स्ट। हाँ जी, मेरी दोती बड़ी बीमार है कल रात तो, ते ओदे कान दे विच भी दर्द हुंदी है। जगजीत। यस, माय नीस इज नॉट फीलिंग वेल सिंस यस्टरडे, शी इज हैविंग अ पेन इन हर ईयर फ्रॉम लास्ट नाइट। मैम ए डायलॉग हो रहा वैसे, नीस नहीं ग्रैंड डॉटर, ओ सॉरी ग्रैंड डॉटर, ए डायलॉग हो नहीं है कि हुई है? नहीं ये थोड़ा मॉडिफाई पावे ओही होवे या होर होवे। अच्छा ओके, डज इट मेक एनी डिफरेंस? नहीं नहीं, आप पता पता काम ही करना एग्जाम जो तुझे जाके कहोगे नहीं है डालोग है वाला नहीं है ओ वाला सी नहीं फिर मैं था कहूंगा नहीं नहीं यही लाओ सानू। हाँ। मैडम मेनू दो तीन सुने उन्हें दो तीन ही क्या से? अच्छा दो तीन होंगे डॉटर ही होंगे। ठीक है ठीक है ठीक है ठीक है। ठीक है कि दोबारा ट्राई करा? दोबारा बोलो। ओके, यस, माय ग्रैंडडॉटर शी इज नॉट फीलिंग वेल सिंस लास्ट नाइट, शी इज हैविंग अ पेन इन हर ईयर। गुड, नवदीप। माय ग्रैंडडॉटर इज नॉट फीलिंग वेल सिंस लास्ट नाइट, शी इज फीलिंग पेन इन हर ईयर। Good. Baljeet. Yes, my granddaughter is sick since last night and she has a pain in her ear. Good. Raman Man. My granddaughter is not feeling well from last night. She is having a pain in her ear. Raman Preet. Yes, my granddaughter is not feeling well since last night and she have earache. Next. Oh, that's not good to hear. Don't worry. I'll try my best to provide you assistance today. How do you like living in here? Baljeet. Okay, vadhiya nahi hai. Chal, tu is chinta na karo. Main tuhanu apni सहायता दूंगी, तुसी किदा दा महसूस करोगे इत्थे रह के? मैम सही से? हां जी, तुसी की असहायता दूंगी मैं? सहायता, असिस्टेंस। अच्छा। सहायता, हां जी हां जी, मदद करने लिए। तुसी इत्थे रहना तुहानू किवें लगदा है? हां जी, किदा दा महसूस कर रहे हो? हां जी। गुड, जगजीत। ए ठीक नहीं, पर तुसी चिंता ना करो, मैं तुहाडी वध तो वध सहायता करांगी। तुसी इत्थे रहना किद्दां पसंद करदे हो? गुड, नवदीप। अच्छा, ए बिल्कुल ठीक नहीं, तुसी चिंता ना करो, मैं अपनी पूरी कोशिश करांगी तुहाडी मदद करन विच। मैं सहायता देवांगी इत्थे रहन दे विच, तुहानू इत्थे रहना किवें दा लगदा है? मैं पूरी कोशिश करांगी तुहाडी मदद करन दी, तुसी चिंता ना करो। ठीक है, रमनप्रीत। ये सुन के चंगा नहीं लग गया, तुसी चिंता ना करो, मैं अपनी पूरी कोशिश करांगी कि तुहाडी सहायता कर सका, तुहानू इत्थे रहना किवें लग रहा है? गुड, नेक्स्ट। मैनू इस कोस्टल एरिया दे विच रहना चंगा लगता, जिवें कि मेरी घरवाली एक साल पहला मर गई ते मैनू ही सारा कुछ अपने आप करना पैंदा। मैम, उसने कोस्टल एरिया रहना चंगा क्या सी कि नहीं चंगा? नहीं, उन्हें क्या सी कि मैनू वधिया लगता है।
I like to stay in coastal areas. Yeah. As my wife passed away 1 year, 1 year ago. Correction. I like to stay in this coastal area. As 1 year ago, my wife passed away. Yeah. And now I do all household chores by myself. Household chores like that you are doing addition. उन्हें कैसे मैंने उन सारा काम आप ही करना पड़ता है. Okay. ठीक है. And I have. So to now do I do all my work by myself. I have to do my work by myself. Yes. Raman Man. I like to live in coastal area. As 1 year ago, my wife passed away, and I have to do my work by my own. I have to do my work myself, honey. Yeah, Baljeet. I like to live in the coastal area because my wife is passed away in the last year, and I have to do all. Everything is all by myself. I don't even last on anybody. ठीक है, जगजीत. I like to live in a coastal area, as my wife has been passed away a year ago, and I have to do things on my own. Good. I have to do correction. I have to do everything on my own. Good. Raman. I like to live on the coastal area. As you know, my wife died 1 year ago, and now I have to do everything on my own. How do you find the food here? And is there someone to help you? Inderjeet said she also helps you sometimes. Raman Man. ਤੁਹਾਨੂੰ ਇੱਥੇ ਭੋਜਨ ਤੁਸੀਂ ਇੱਥੇ ਭੋਜਨ ਕਿਵੇਂ ਲੱਭਿਆ ਕੀ ਤੁਹਾਡੀ ਕਿਸੇ ਨੇ ਸਹਾਇਤਾ ਕੀਤੀ ਲੱਭਿਆ ਹਾਊ ਡੂ ਯੂ ਫਾਈਂਡ ਦਾ ਫੂਡ ਹਾਊ ਡੂ ਯੂ ਫਾਈਂਡ ਦਾ ਫੂਡ ਦੈਟ ਮੀਨਸ ਕੀ ਤੁਹਾਨੂੰ ਭੋਜਨ ਕਿਵੇਂ ਦਾ ਖਾਣਾ ਸਵਾਦ ਇਟਸ ਨਾਟ ਅਬਾਊਟ ਤੁਸੀਂ ਸਰਚ ਕਿੱਦਾਂ ਕੀਤਾ ਫੂਡ ਤੁਹਾਨੂੰ ਖਾਣਾ ਕਿੱਦਾਂ ਲੱਗਿਆ ਖਾਣਾ ਦਾ ਕਿੱਦਾਂ ਦਾ ਲੱਗਿਆ ਹਾਂਜੀ Inderjeet said that she helps you sometimes as well. Inderjeet ne keha ki unna ne vi tuhadi kise time madad kiti. Oh vi kai vaar tuhadi madad karde ne. Karde han. Hanji. Good. Baljeet. ਹਾਂਜੀ ਤੁਹਾਨੂੰ ਇੱਥੋਂ ਦਾ ਖਾਣਾ ਕਿੱਦਾਂ ਦਾ ਲੱਗਿਆ ਤੇ ਕੀ ਤੁਹਾਡੀ ਕਿਸੇ ਨੇ ਮਦਦ ਕੀਤੀ ਮੈਂ ਸੁਣਿਆ ਕਿ ਦਲਜੀਤ ਵੀ ਕਈ ਵਾਰ ਤੁਹਾਡੀ ਮਦਦ ਕਰਦੇ ਹਨ ਹਾਂਜੀ ਜਗਜੀਤ ਤੁਹਾਨੂੰ ਇੱਥੇ ਦਾ ਭੋਜਨ ਕਿਵੇਂ ਲੱਗਿਆ ਕੀ ਤੁਹਾਡੀ ਕਿਸੇ ਨੇ ਸਹਾਇਤਾ ਕੀਤੀ ਇੰਦਰਜੀਤ ਕਹਿ ਰਹੀ ਸੀ ਕਿ ਕਦੇ ਕਦੇ ਉਹ ਤੁਹਾਡੀ ਮਦਦ ਕਰਦੀ ਹੈ ਨਵਦੀਪ ਤੁਹਾਨੂੰ ਇੱਥੋਂ ਦਾ ਭੋਜਨ ਕਿੱਦਾਂ ਦਾ ਲੱਗਿਆ ਕੀ ਤੁਹਾਡੀ ਮਦਦ ਕਰਨ ਲਈ ਕੋਈ ਹੈ ਇੰਦਰਜੀਤ ਦੱਸ ਰਹੀ ਸੀ ਕਿ ਉਸਨੇ ਵੀ ਉਹ ਵੀ ਕਈ ਵਾਰ ਤੁਹਾਡੀ ਮਦਦ ਕਰਦੀ ਹੈ ਕਰ ਚੁੱਕੀ ਮੈਮ ਇੰਦਰਜੀਤ ਸੀ ਕਿ ਦਲਜੀਤ ਹੈ ਇੰਦਰਜੀਤ ਤੁਸੀਂ ਦਲਜੀਤ ਕਿਹਾ ਬਲਜੀਤ ਹਾਂਜੀ ਮੈਂ ਇੰਦਰਜੀਤ ਓਕੇ ਮੈਮ ਜਿੱਦਾਂ ਮੈਮ ਇਹਨਾਂ ਨੇ ਹੈਲਪ ਲਿਖਿਆ ਆ ਤਾਂ ਟੈਂਸ ਦੇ ਹਿਸਾਬ ਨਾਲ ਕਰ ਚੁੱਕੀ ਹੈ ਜਾਂ ਕਰਦੀ ਹੈ Dialogues. Okay. And you can continue with the dialogues. Then at the end, I'll explain you everything.
Okay, I'm not familiar with Nati because I haven't been touched. I haven't done it before. So I will just try to get familiar with whatever you guys are doing. And okay. Then... Yep, but you can also give a try. Okay. Okay, yeah. Okay, sure. And I don't know who's the next other one with a heart name. I don't know. Yep. हाँ जी रमन ਤੁਹਾਨੂੰ ਇੱਥੇ ਦਾ ਭੋਜਨ ਕਿਵੇਂ ਲੱਗਿਆ ਕੀ ਕੋਈ ਤੁਹਾਡੀ ਸਹਾਇਤਾ ਕਰਦਾ ਹੈ ਇੰਦਰਜੀਤ ਕਹਿੰਦੀ ਸੀ ਕਿ ਕਈ ਵਾਰ ਉਹ ਵੀ ਤੁਹਾਡੀ ਸਹਾਇਤਾ ਕਰਦੇ ਹੈ ਗੁੱਡ ਆਲ ਡਨ ਯੈਪ ਨੈਕਸਟ ਹਾਂਜੀ ਇੰਦਰਜੀਤ ਮੇਰੀ ਮਦਦ ਕਰ ਦਿੰਦੀ ਹੈ ਪਰ ਉਹ ਬਹੁਤ ਦੂਰ ਰਹਿੰਦੀ ਹੈ ਤੇ ਉਹਨੂੰ ਇੱਥੇ ਆਉਣ ਦੇ ਵਿੱਚ 1 ਘੰਟਾ ਲੱਗ ਜਾਂਦਾ ਤੇ ਉਹ ਬੜੀ ਹੀ ਵਿਅਸਤ ਰਹਿੰਦੀ ਹੈ ਤੇ ਮੈਂ ਉਸ ਨੂੰ ਤੰਗ ਨਹੀਂ ਕਰਨਾ ਚਾਹੁੰਦਾ ਨਵਦੀਪ ਨਵਦੀਪ ਹਾਂਜੀ ਮੈਮ ਪਲੀਜ਼ ਰਿਪੀਟ ਕਰ ਦੋ ਸ਼ੋਰ help you Inderjeet said she also helps you sometimes Anji Inderjeet meri madad kar dindi hai par oh bahut dur rehndi hai to onu itthe aun de vich 1 ghanta lag janda te oh badi hi vyast rehndi hai te main usnu tang nahi karna chahunda Hanji Navdeep Yes Inderjeet Yes, Inderjeet helps me sometimes. Yes, Inderjeet helps me, but she stays far away. It takes 1 hour to reach here. And also, she's very busy. I don't want to worry her. Bother her. Okay? Baljeet. Yes, Inderjeet helps me a lot, and she's living too far. It takes 1 hour to reach here, to come here, reach here, and she's very busy, and I don't want to bother her. Raman Man. Yes, Inderjeet helps me a lot, but she's living too far, and it takes her 1 hour to reach here. She's very busy. So that's why I don't want to bother her. Jagjeet. yes, Inderjeet helped me, but she lives far away. It takes her 1 hour to come here, and she is very busy. I don't want to bother her. Good. Ramanpreet. Yes, Inderjeet helps me, but she lives far away, and it will take 1 hour to come here, and she is so busy, and I don't want to disturb her. Daman. Ma'am, I'm not familiar at the moment, but I'm just learning. So I will try the next one maybe. So you you learning, yeah? Then how they changing the sentences? Yeah, I'm listening them all. I will try to do the next one. Okay, no worries. Do you cook food yourself or do you get it from somewhere else? What do you think about Meals on Wheels? Baljeet main meals on wheels ka kya matlab hai unne kya hai ki what do you think about meals on wheels that is ki hai matlab jidda sade uber delivery hai something hai na uber hai okay. meals okay. on wheel hai unne ek naam hai matlab okay haan ji ki tusi khana aap banaunde ho ja tusi khana kitho bahro magaunde ho tusi ਬਾਹਰ ਤੋਂ ਖਾਣਾ ਮੰਗਾਉਣ ਬਾਰੇ ਕੀ ਸੋਚਦੇ ਹੋ ਨਾ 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 ਉਹਨੇ ਮੀਲਸ ਔਨ ਵੀਲਸ ਕਿਹਾ ਨਾ ਇਹਦਾ ਕੀ ਮਤਲਬ ਹੈ ਮੀਲਸ ਔਨ ਵੀਲਸ ਇਜ਼ ਅ ਨੇਮ ਓਕੇ ਓਕੇ ਮੀਲਸ ਔਨ ਵੀਲਸ ਤੁਸੀਂ ਮੀਲਸ ਉਹ ਹੁਣ ਆਪਾਂ ਨੇਮ ਐਜ਼ ਇਟ ਇਜ਼ ਬੋਲਣਾ ਨਾ ਮੈਂ ਹਾਂਜੀ ਹਾਂਜੀ ਨੇਮ ਐਜ਼ ਇਟ ਇਜ਼ ਹੀ ਰਹੇਗਾ ਓਕੇ ਤੇ ਤੁਸੀਂ ਮੀਲਸ ਔਨ ਵੀਲਸ ਤੋਂ ਖਾਣਾ ਮੰਗਵਾਉਣ ਬਾਰੇ ਕੀ ਸੋਚਦੇ ਹੋ ਹਾਂਜੀ ਮੀਲਸ ਔਨ ਵੀਲਸ ਬਾਰੇ ਤੁਹਾਡਾ ਕੀ ਖਿਆਲ ਹੈ ਠੀਕ ਹੈ ਓਕੇ ਹਾਂਜੀ ਹਾਂਜੀ ਗੁੱਡ ਰਮਨ ਮਾਨ ਕੀ ਤੁਸੀਂ ਖਾਣਾ ਆਪ ਬਣਾਉਂਦੇ ਹੋ ਜਾਂ ਤੁਸੀਂ
ਬਾਹਰ ਤੋਂ ਮੰਗਵਾ ਕੇ ਖਾਂਦੇ ਹੋ ਤੇ ਕੀ ਤੁਹਾਨੂੰ ਮੀਲਸ ਔਨ ਵੀਲਸ ਤੋਂ ਖਾਣਾ ਮੰਗਵਾਉਣਾ ਪਸੰਦ ਹੈ ਨੋ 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 ਦੈਟਸ ਐਡੀਸ਼ਨ ਓਕੇ ਨਵਦੀਪ ਹਾਂਜੀ ਕੀ ਤੁਸੀਂ ਖਾਣਾ ਆਪ ਬਣਾਉਣੇ ਬਣਾਉਂਦੇ ਹੋ ਜਾਂ ਬਾਹਰੋਂ ਮੰਗਵਾਉਂਦੇ ਹੋ ਤੁਹਾਡੀ ਮੀਲਸ ਔਨ ਵੀਲਸ ਬਾਰੇ ਤੁਹਾਡਾ ਵੀਲ ਮੀਲਸ ਔਨ ਵੀਲਸ ਬਾਰੇ ਕੀ ਖਿਆਲ ਹੈ ਗੁੱਡ ਜਗਜੀਤ ਕੀ ਤੁਸੀਂ ਭੋਜਨ ਖੁਦ ਪਕਾਉਂਦੇ ਹੋ ਜਾਂ ਬਾਹਰੋਂ ਮੰਗਵਾਉਂਦੇ ਹੋ ਤੁਹਾਡਾ ਮੀਲਸ ਐਂਡ ਵੀਲਸ ਤੋਂ ਖਾਣਾ ਮੰਗਵਾਉਣ ਬਾਰੇ ਕੀ ਵਿਚਾਰ ਹੈ ਤੁਸੀਂ ਕਰੈਕਸ਼ਨ ਤੁਹਾਡਾ ਮੀਲਸ ਐਂਡ ਵੀਲਸ ਬਾਰੇ ਕੀ ਵਿਚਾਰ ਹੈ ਗੁੱਡ ਰਮਨਪ੍ਰੀਤ ਤੁਸੀਂ ਆਪਣਾ ਖਾਣਾ ਆਪ ਬਣਾਉਂਦੇ ਹੋ ਜਾਂ ਫਿਰ ਬਾਹਰੋਂ ਮੰਗਵਾਉਂਦੇ ਹੋ ਤੁਸੀਂ ਮੀਲਸ ਔਨ ਵੀਲਸ ਬਾਰੇ ਕੀ ਸੋਚਦੇ ਹੋ ਗੁੱਡ ਮੈਮ ਜੇ ਵੈਸੇ ਮੈਂ ਹੁੰਦੀ ਨਾ ਅੱਜ ਫਸਟ ਕਲਾਸ ਮੈਂ ਪੱਕਾ ਹੀ ਕਹਿਣਾ ਸੀਗਾ ਤੁਸੀਂ ਟਈਆਂ ਵਾਲੇ ਖਾਣੇ ਬਾਰੇ ਕੀ ਸੋਚਦੇ ਹੋ ਭੋਜਨ ਟੈਰਾਂ ਤੇ ਮੈਂ ਕਿਹਾ ਕਿਸੇ ਨੇ ਸੋਚਿਆ ਹੀ ਨਹੀਂ ਕਿਉਂਕਿ ਮੈਂ ਫਸਟ ਟਾਈਮ ਹੀ ਆਈ ਬੋਲੀ ਸੀਗੀ ਰਮਨ ਕੀ ਹਰੀ ਬੱਤੀ ਦੇ ਦੋ ਕੀ ਕਹਿੰਦੇ ਕੀ ਕਿਹਾ ਇਹਨੇ ਕਿਹਾ ਵੈ ਕਿ ਤੁਸੀਂ ਪਈਆਂ ਤੇ ਖਾਣੇ ਬਾਰੇ ਕੀ ਸੋਚਦੇ ਹੋ ਠੀਕ ਹੈ ਠੀਕ ਹੈ ਮੈਮ ਇੱਕ ਇੱਕ ਫਾਈਂਡ ਨੂੰ ਲੱਭਣਾ ਹੋ ਗਿਆ ਸੀ ਨਾ ਕਿ ਭੋਜਨ ਕਿੱਦਾਂ ਲੱਭਿਆ ਤਾਂ ਮੈਂ ਵੀ ਉਦਾਂ ਹੀ ਮੀਨਿੰਗ ਲੱਭ ਰਹੀ ਸੀ ਜਿਹੜਾ ਮੀਲਸ ਐਂਡ ਵੀਲਸ ਇਹ ਐਕਚੁਅਲ ਦੇ ਵਿੱਚ ਹੈਗਾ ਇੱਥੇ ਮੈਲਬਨ ਚ ਅਕਬਰਗ ਦੇ ਵਿੱਚ ਹੋਏਗਾ ਹਾਂ ਕਿਉਂਕਿ ਮੋਸਟਲੀ ਸਾਰੇ ਡਾਇਲੌਗ ਸਾਡੇ ਆਸਟ੍ਰੇਲੀਆ ਦੇ ਬੇਸਡ ਹੀ ਹੈ ਸਾਰੇ ਹਾਂ ਅਕਬਰਗ ਦੇ ਵਿੱਚ ਆਏ ਆਪਣੇ ਓਕੇ ਦੈਟਸ ਗੁੱਡ ਠੀਕ ਹੈ ਠੀਕ ਹੈ ਜਗਜੀਤ ਤਾਂ ਸਰਚ ਵੀ ਕਰਦੇ ਹਾਂ ਹਾਲ ਦੀ ਨਾਲ ਨਹੀਂ ਨਹੀਂ ਮੈਂ ਕੰਮ ਕਰਦਾ ਰਿਹਾ ਉੱਥੇ ਤਾਂ ਮੈਨੂੰ ਪਤਾ ਓਕੇ ਹਾਊ ਇਜ਼ ਇਟ ਲਾਈਕ ਇਟਸ ਗੁੱਡ ਵਧੀਆ ਉਹ ਬੜੀ ਮਤਲਬ ਕੁਆਂਟੀਟੀ ਚ ਖਾਣਾ ਬਣਾਉਂਦੇ ਆ ਤੇ 4-5 ਵਜੇ ਤੱਕ ਲੰਚ ਬ੍ਰੇਕਫਾਸਟ ਕਰਾ ਕੇ ਦੈਟਸ ਇਟ ਫਿਨਿਸ਼ ਹਾਂ ਮੋਸਟਲੀ ਲਾਈਕ ਇੱਥੇ ਬਿਜ਼ਨਸ ਇਦਾਂ ਹੀ ਚੱਲ ਰਿਹਾ ਸਾਰੇ ਹਨਾ ਹਾਂਜੀ ਕਾਫੀ ਦੇਖੀ ਹੈ ਮੈਂ ਦੈਟਸ ਗੁੱਡ ਵਿਲ ਟ੍ਰਾਈ ਵਨ ਡੇ ਐਵਰੀਵਨ ਡਨ There is a one dialogue, then don't do anything till I give you green light. Ohi main kya si main mainu hari batti do. Ji koi I'll find that dialogue. Ji koi idda ave aisi hai nahi kehna ki sanu jo tak tenu hari batti nahi dindi main tusi oda kuch karna nahi. That means ki matlab main tenu jo tak tenu dasdi nahi tusi oda tak agge nahi further kuch karna nahi hai. Theek hai. Main mortgage te ab Don't do anything till I give you green light. ਉਹ ਤਾਂ ਕੁਛ ਨਹੀਂ ਕਰਨਾ ਜਦ ਤੱਕ ਤੈਨੂੰ ਹਰੀ ਬੱਤੀ ਨਹੀਂ ਦਿੰਦੀ ਠੀਕ ਹੈ ਹਰੀ ਬੱਤੀ ਨਹੀਂ ਆਪਾਂ ਕਹਿਣਾ ਸਿਰਫ ਸੁਣਨਾ ਮੈਮ ਤੇ ਨੋਟਸ ਤਾਂ ਕਰ ਸਕਦੇ ਨਾ ਹਾਂਜੀ ਨੋਟਸ ਤਾਂ ਕਰ ਸਕਦੇ ਨੋਟਸ ਲਿਖ ਸਕਦੇ ਆ ਮਤਲਬ ਹਰੀ ਬੱਤੀ ਤੋਂ ਪਹਿਲਾਂ ਮਤਲਬ I don't get it ਜਿੱਦਾਂ ਤੁਸੀਂ ਕਿਹਾ ਕੁਛ ਕਰਨਾ ਨਹੀਂ ਆ ਨਹੀਂ ਐ ਦੈਟ ਵਾਸ ਅ ਸੈਂਟੈਂਸ ਮੈਨੂੰ ਹਫਤੇ ਦੇ ਵਿੱਚ 3 ਦਿਨ ਖਾਣਾ ਮੁਹੱਈਆ ਕਰਵਾ ਦਿੰਦੇ ਨੇ ਤੇ ਖਾਣਾ ਬੜਾ ਸਵਾਦ ਹੁੰਦਾ ਮੇਰੀ ਧੀ ਕਦੀ ਕਦਾਈ ਮੇਰੇ ਲਈ ਫਰੋਜ਼ਨ ਫੂਡ ਲਿਆਉਂਦੀ ਹੈ ਤੇ ਮੈਂ ਉਹ ਖਾ ਲੈਣਾ ਤੇ ਕਦੀ ਕਦਾਈ ਮੈਂ ਆਪਣਾ ਖਾਣਾ ਆਪੇ ਬਣਾ ਲੈਣਾ ਜਗਜੀਤ ਮੀਲਸ ਔਨ ਵੀਲਸ ਮੈਨੂੰ ਹਫਤੇ ਦੇ ਵਿੱਚ 3 ਵਾਰ ਖਾਣਾ ਰੋਂਗ ਡਾਇਰੈਕਸ਼ਨ ਮੈਂ ਰਿਪੀਟ ਕਰ ਦੋ ਪਲੀਜ਼ ਓਕੇ ਸੌਰੀ ਨਾ ਦੈਟਸ ਫਾਈਨ ਮੈਂ ਕਰਦੀ ਹਾਂ ਮੈਂ ਨਾ ਦੈਟਸ ਫਾਈਨ ਆਲ ਗੋ ਅਹੈਡ Meals and Wheels provide me a food 3 days a week and their foods is very tasty. But sometimes my daughter brings me a frozen food and I eat that. But most of the time I cook by myself. Not most of the time. Correction. Okay. Most. A few or some, whatever. Sometimes. Yeah. Sometimes, yeah. Sometimes. Good. Guys, ਜਿੱਦਾਂ ਨੇ ਹੁਣ ਮਤਲਬ ਪੰਜਾਬੀ ਚ ਬੋਲਣਾ ਸ਼ੁਰੂ ਕਰਤਾ ਸੀ ਨਾ ਜੇ ਤੁਸੀਂ ਉੱਥੇ ਗਲਤ ਲੈਂਗੁਏਜ ਬੋਲਣਾ ਸ਼ੁਰੂ ਕਰ ਦੋਗੇ ਦੇ ਵਿਲ ਗਿਵ ਯੂ ਵਾਰਨਿੰਗ ਦੈਟ ਯੂ ਆਰ ਗੋਇੰਗ ਇਨ ਅ ਰੋਂਗ ਡਾਇਰੈਕਸ਼ਨ ਇਹਦਾ ਮਤਲਬ ਹੋਏਗਾ ਤੁਸੀਂ ਆਪਣੀ ਲੈਂਗੁਏਜ ਹੁਣ ਚੇਂਜ ਕਰਨੀ ਹੈ ਤੁਸੀਂ ਗਲਤ ਬੋਲ ਰਹੇ ਹੋ
ਐਕਚੁਅਲ ਜੋ ਕਹਿਣਗੇ ਰੋਂਗ ਡਾਇਰੈਕਸ਼ਨ ਜਿੱਦਾਂ ਮਤਲਬ ਸਟੂਡੈਂਟਸ ਨੇ ਕਿਹਾ ਇਦਾਂ ਹੀ ਕਹਿਣਗੇ ਜਾਂ ਮਤਲਬ ਫਿੰਗਰ ਅਰੇਜ਼ ਕਰਨਗੇ ਜਾਂ ਕੁਝ ਹੋਰ ਕਹਿਣਗੇ ਕੋਈ ਉਹਨਾਂ ਦਾ ਦੇ ਵਿਲ ਸੇ ਰੋਂਗ ਡਾਇਰੈਕਸ਼ਨ ਓਕੇ ਸਹੀ ਆ ਹਾਂਜੀ ਰੋਂਗ ਡਾਇਰੈਕਸ਼ਨ ਇੱਕ ਹੋਰ ਗੱਲ ਪੁੱਛਣੀ ਸੀ ਮੇਰੇ ਦਿਮਾਗ 'ਚ ਗੱਲ ਆਈ ਸੀਗੀ ਜਿੱਦਾਂ ਹੁਣ ਫਰਜ਼ ਕਰੋ ਤੁਸੀਂ ਕਹਿੰਦੇ ਸੀ ਨਾ ਆਪਣੇ ਇੱਕ ਡਾਇਲੋਗ ਦੇ ਵਿੱਚ ਤਿੰਨ ਹੈਗੀਆਂ ਕਰੈਕਸ਼ਨ ਹੈ ਨਾ ਜੇ ਹੁਣ ਬੰਦਾ ਡਾਇਲੋਗ ਬੋਲਦਾ ਉਹਨੂੰ ਬੰਦੇ ਨੇ ਤਾਂ ਆਪਣੀ ਟੈਨਸ਼ਨ ਤੇ ਵੇਖ ਲਈ ਮੇਰਾ ਕੁਛ ਰਹਿ ਨਾ ਜਾਵੇ ਜੇ ਆਪਾਂ ਤਿੰਨ ਵਾਰ ਤੋਂ ਵੱਧ ਕਰੈਕਸ਼ਨ ਕਹਿਤਾ ਤੇ ਫਿਰ ਉਹ ਕੀ ਆਟੋਮੈਟਿਕਲੀ ਸਾਨੂੰ ਪੈਨਲਾਈਜ਼ ਕਰ ਲੈਣਗੇ ਕਿ ਕਹਿ ਦੇਣਗੇ ਯੂ ਆਲਰੇਡੀ ਰੀਚ ਯੂਰ ਲਿਮਿਟ ਤੁਸੀਂ ਜਦੋਂ ਹਾਂਜੀ ਮੈਮ ਉਹ ਕਹਿਣਗੇ ਥੋੜੀ ਉਹ ਆਪੇ ਬਾਅਦ ਚ ਨੰਬਰ ਕੱਟੀ ਜਾਣਗੇ ਨਹੀਂ ਤੁਸੀਂ ਕਰੈਕਸ਼ਨ ਤੇ ਨਹੀਂ ਤੁਹਾਨੂੰ ਮਨਾ ਕਰਨਗੇ ਪਰ ਦੇ ਵਿਲ ਟੈਲ ਯੂ ਐਟ ਦ ਬਿਗਨਿੰਗ ਦੈਟ ਸਾਡੇ ਕੋਈ ਰਿਪੀਟ ਹੈ ਤੇ ਤਿੰਨ ਕਰੈਕਸ਼ਨ ਫ੍ਰੀ ਹੈ ਓਕੇ ਤੇ ਤੁਹਾਨੂੰ ਦੱਸਣਗੇ ਵੀ ਕਿ ਤੁਸੀਂ ਹੁਣ ਕਰੈਕਸ਼ਨ ਤੁਸੀਂ ਜ਼ਿਆਦਾ ਯੂਜ਼ ਕੀਤਾ ਅੱਛਾ ਇਹ ਨਾਲ ਕਹਿਣਗੇ ਨਾ ਕਹਿ ਦੇਣਗੇ ਤੁਹਾਨੂੰ ਹਾਂਜੀ ਠੀਕ ਹੈ ਨਹੀਂ ਆਹ ਮੈਂ ਪੁੱਛਦਾ ਸੀਗਾ ਕਿ ਇਦਾਂ ਨਾ ਹੋਵੇ ਕਿ ਮੇਰੇ ਵਰਗਾ ਉੱਥੇ ਡਾਇਲੋਗ ਬੋਲਿਆ ਜਾਵੇ 10 ਕਰੈਕਸ਼ਨ ਬੋਲਿਆ ਇੱਕ ਡਾਇਲੋਗ ਤੇ ਉਹ ਤੁਹਾਨੂੰ ਆਪ ਨੂੰ ਪਤਾ ਚੱਲ ਜਾਏਗਾ ਹਾਂ ਨਹੀਂ ਕਈ ਵਾਰੀ ਮੈਂ ਨਾ ਹੁੰਦਾ ਬੰਦੇ ਨੂੰ ਕਿ ਇੰਨੀ ਸਟ੍ਰੈਸ ਦੀ ਹੁੰਦੀ ਹੈ ਡਾਇਲੋਗ ਦੀ ਪਤਾ ਨਹੀਂ ਲੱਗਦਾ ਕਿ ਕਿੰਨੀ ਵਾਰੀ ਆਪਾਂ ਕਹਿ ਦਿੰਦੇ ਹਾਂ ਨਾ But still, you have to keep in mind because an online exam, ch, you know. मैं तो मैं एक गल सोच रही हूँ बस जिन्ने पेज देखे सारे ने पाया 100% रिजल्ट मैं क्या आ जाने हूँ बस रमन तो डब एग्जाम नेक्स्ट वीक है ना हाँ जी ओके बेस्ट ऑफ लक फॉर योर एग्जाम शी वॉन्ट बी हियर फॉर नेक्स्ट क्लास हाय मैं सोना नेक्स्ट टू सैटरडे मैंने बड़ी खुशी चढ़ी पई बहुत क्लास आ लेंगे ਦਿਨ ਖਾਣਾ ਮੁਹੱਈਆ ਕਰਵਾ ਦਿੰਦੇ ਨੇ ਅਤੇ ਖਾਣਾ ਬੜਾ ਸਵਾਦ ਹੁੰਦਾ ਮੇਰੀ ਧੀ ਕਦੀ ਕਦਾਈ ਮੇਰੇ ਲਈ ਫਰੋਜ਼ਨ ਫੂਡ ਲਿਆਉਂਦੀ ਹੈ ਅਤੇ ਮੈਂ ਉਹ ਖਾ ਲੈਂਦਾ ਅਤੇ ਕਦੀ ਕਦਾਈ ਮੈਂ ਆਪਣਾ ਖਾਣਾ ਆਪੇ ਬਣਾ ਲੈਂਦਾ ਹਾਂਜੀ ਬਲਜੀਤ ਯੈਸ ਦੇ ਪ੍ਰੋਵਾਈਡ ਮੀ ਏ ਫੂਡ ਇਨ 3 ਡੇਜ਼ ਏ ਵੀਕ ਐਂਡ ਦਾ ਫੂਡ ਇਜ਼ ਵੈਰੀ ਟੇਸਟੀ ਸਮ ਟਾਈਮ ਮਾਈ ਡਾਟਰ ਬ੍ਰਿੰਗ ਏ ਫਰੋਜ਼ਨ ਫੂਡ ਫੋਰ ਮੀ ਐਂਡ ਆਈ ਈਟ ਦੈਟ ਵਨ ਸਮ ਟਾਈਮਸ ਆਈ ਕੁੱਕ ਫੂਡ ਬਾਈ ਮਾਈ ਸੈਲਫ ਗੁੱਡ स्टार्टिंग जो ने मील्स ऑन व्हील्स किया से ठीक है मेरे को मिस हो गए ठीक है हां जी रमन मान हां जी मील्स मैम मैं पंजाबी से बोलना हां जी नो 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 पंजाबी जो ने बोला है इंग्लिश बोलना है रॉन्ग डायरेक्शन हां जी मील्स ऑन व्हील्स अरेंज मी फूड 3 टाइम्स अ वीक एंड द फूड इज वेरी टेस्टी माय डॉटर also arrange me my daughter also gives me food brings me frozen food my daughter also brings me frozen food and sometimes I cook food by myself yeah is admission kiti hai tan dasde navdeep hanji yes meals on wheels provide me food for at least 3 days a week the food is very tasty and sometimes my daughter gives me frozen food and I eat that and sometimes I cook by myself good Raman please that's fine next ਨਹੀਂ ਤੁਹਾਨੂੰ ਪਤਾ ਹੀ ਹੈ ਨੈਕਸਟ ਰਾਈਟ ਸੋ ਵਾਟ ਡੂ ਯੂ ਡੂ ਥਰੂ ਆਊਟ ਦ ਵੀਕ ਐਂਡ ਡੂ ਯੂ ਸਟੇ ਹੋਮ ਮੋਸਟ ਆਫ ਦ ਟਾਈਮਸ ਡੂ ਯੂ ਹੈਵ ਐਨੀ ਅਦਰ ਵੇਜ਼ ਟੂ ਈਟ ਫੂਡ ਐਜ਼ ਵੈਲ ਹਾਂਜੀ ਰਮਨ ਮਾਨ ਮੈਂ ਪਲੀਜ਼ ਰਿਪੀਟ ਕਰ ਦੋ ਮੈਨੂੰ ਪਤਾ ਨਹੀਂ ਲੱਗਿਆ ਸਟਾਰਟ ਹੋ ਗਿਆ ਸੈਂਟੈਂਸ ਓਕੇ ਸੌਰੀ ਫਰੋਜ਼ਨ ਫੂਡ ਲਿਆਉਂਦੀ ਹੈ ਤੇ ਮੈਂ ਉਹ ਖਾ ਲੈਣਾ ਤੇ ਕਦੀ ਕਦਾਈ ਮੈਂ ਆਪਣਾ ਖਾਣਾ ਆਪੇ ਬਣਾ ਲੈਣਾ ਰਾਈਟ ਸੋ ਵਾਟ ਡੂ ਯੂ ਡੂ ਥਰੂ ਆਊਟ ਦ ਵੀਕ ਐਂਡ ਡੂ ਯੂ ਸਟੇ ਹੋਮ ਮੋਸਟ ਆਫ ਦ ਟਾਈਮਸ ਡੂ ਯੂ ਹੈਵ ਐਨੀ ਅਦਰ ਵੇਜ਼ ਟੂ ਈਟ ਫੂਡ ਐਜ਼ ਵੈਲ ਹਾਂਜੀ ਰਮਨ ਹਾਂਜੀ
ठीक है तुसी हफ्ते सारे हफ्ते दे विच की करदे हो सॉरी डू यू स्टे मोस्ट ऑफ द टाइम एट होम की तुसी ज्यादातर घर रहंदे हो या फिर तुसी बाहर चले जांदे हो नो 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 की कोई होर तरीका है तुहाडे खाना खान दा हां जी ठीक है बलजीत ठीक है तुसी पूरे हफ्ते दे विच होर की करदे हो जद तुसी ज्यादातर घर दे विच ही अपना समा बिताउंदे हो की तुहाडे कोल कोई होर तरीका भी है खाना खान दा हां जी जगजीत ठीक ਤੁਸੀਂ ਕੀ ਕਰਦੇ ਹੋ ਹਫਤਾ ਭਰ ਘਰ ਰਹਿੰਦੇ ਹੋ ਤੁਹਾਡਾ ਕੋਈ ਹੋਰ ਵੀ ਜ਼ਰੀਆ ਹੈ ਖਾਣਾ ਮੰਗਵਾਉਣ ਦਾ ਜਗਜੀਤ ਵਾਟ ਹੈਪਨ ਇਹੀ ਬੋਲਿਆ ਮੈਡਮ ਉਹਨੇ ਕਿ ਤੁਹਾਡਾ ਕੋਈ ਹੋਰ ਵੀ ਜ਼ਰੀਆ ਹੈ ਖਾਣਾ ਮੰਗਵਾਉਣ ਦਾ ਕਿ ਨਹੀਂ ਖਾਣਾ ਖਾਣ ਦਾ ਸੋਰੀ ਨਵਦੀਪ ਰਾਈਟ ਅੱਛਾ ਪੰਜਾਬੀ ਬੋਲਣਾ ज्यादातर घर विच ही रहंदे हो की तुहाडा खाना खान दा कोई होर भी जरिया है बलजीत डिड यू हैड वर्क लास्ट नाइट हां जी मैम जगजीत ਨਹੀਂ ਨਹੀਂ ਮੈਮ ਮੈਂ ਸੁੱਤਾ ਹੀ 4 ਵਜੇ ਸੀ ਫਿਰ ਤਾਂ ਕਰਕੇ ਹਜੇ ਸਲੀਪਿੰਗ ਮੋਡ ਦੇ ਵਿੱਚ ਹੀ ਹੈ ਬਸ ਜੀ ਦੀ ਵਰਕ ਓਵਰਨਾਈਟ ਹਾਂਜੀ ਮੈਮ ਓਕੇ ਵੀ ਮੈਮ ਮੇਰੀ ਬੋਲ ਬਸ ਮੈਮ ਓਕੇ ਓਕੇ ਗੁੱਡ ਹਾਂਜੀ ਆਈ ਕੈਨ ਅੰਡਰਸਟੈਂਡ ਓਵਰਨਾਈਟ ਚਲੋ ਨੈਕਸਟ ਹਫਤੇ ਦੇ ਵਿੱਚ 3 ਵਾਰੀ ਮੈਨੂੰ ਖਾਣਾ ਘਰੇ ਮਿਲ ਜਾਂਦਾ ਅਤੇ ਹਫਤੇ ਦੇ ਵਿੱਚ ਇੱਕ ਦਿਨ ਮੈਂ ਆਪਣੇ ਦੋਸਤਾਂ ਦੇ ਨਾਲ ਕਲੱਬ ਵਿੱਚ ਜਾਂਦਾ ਅਤੇ ਉੱਥੇ ਸੌਸੇਜ ਅਤੇ ਹੋਰ ਖਾਣੇ ਖਾਂਦਾ ਨਵਦੀਪ ਹਾਂਜੀ ਐਂਡ ਆਈ ਗੋ ਟੂ 3 ਵਾਰ ਮੈਮ 3 ਵਾਰ ਕੀ ਕਿਹਾ ਸੀ ਹਫਤੇ ਵਿੱਚ ਮੈਨੂੰ ਖਾਣਾ ਮਿਲ ਜਾਂਦਾ ਮਤਲਬ ਡਿਲੀਵਰ ਹੋ ਜਾਂਦਾ ਖਾਣਾ ਹਾਂਜੀ ਐਂਡ ਆਈ ਗੈਟ ਫੂਡ 3 ਟਾਈਮਸ I get food 3 times delivered. Okay. And food gets delivered 3 times a week. And I go to club at least once a week. And there I eat sausages and other foods. With my friends. With my friends. ठीक है, बलजीत. I got food 3 times. Sorry, ma'am. I got a food 3 times a week in a day. Oh, no. Sorry, confused. Okay. I got food 3 times in a week. And once a day, I just go to the club with my friends and I eat sausages and other food. Over there, you good. Yeah. Jagjeet? I got my food 3 days a week delivered in my home. And 1 day a week, I go out in a club and eat sausages and other food. Raman man I got my food 3 times a week and once a week I go with my friends and there I eat sausages with them Raman please 3 times a week the food is delivered to my home and one day I go with my friends to a club and eat sausages and other food thank you Next. That's great. Thank you so much for giving me your time today and speaking to me. Thanks a lot. End of dialogue. Baljeet. ਇਹ ਬਹੁਤ ਵਧੀਆ ਹੈ ਤੁਹਾਡਾ ਬਹੁਤ ਧੰਨਵਾਦ ਤੁਸੀਂ ਮੈਨੂੰ ਟਾਈਮ ਦਿੱਤਾ ਅਤੇ ਮੇਰੇ ਨਾਲ ਗੱਲਬਾਤ ਕੀਤੀ ਸਮਾਂ ਦੇਣ ਲਈ ਠੀਕ ਹੈ ਓਕੇ ਹਾਂਜੀ ਸਮਾਂ ਸੌਰੀ ਨਵਦੀਪ ਇਹ ਬਹੁਤ ਵਧੀਆ ਹੈ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਥੈਂਕ ਯੂ
ਮੈਨੂੰ ਸਮਾਂ ਦੇਣ ਲਈ ਅਤੇ ਮੇਰੇ ਨਾਲ ਗੱਲਬਾਤ ਕਰਨ ਲਈ। ਹਾਂਜੀ ਗੁੱਡ। ਰਮਨ ਮਾਨ। ਹਾਂਜੀ ਇਹ ਬਹੁਤ ਵਧੀਆ ਹੈ, ਤੁਹਾਡਾ ਬਹੁਤ ਧੰਨਵਾਦ ਮੈਨੂੰ ਸਮਾਂ ਦੇਣ ਲਈ ਅਤੇ ਮੇਰੇ ਨਾਲ ਗੱਲ ਕਰਨ ਲਈ। ਜਗਜੀਤ। ਹਾਂ ਇਹ ਬਹੁਤ ਵਧੀਆ, ਤੁਹਾਡਾ ਬਹੁਤ ਧੰਨਵਾਦ ਮੈਨੂੰ ਸਮਾਂ ਦੇਣ ਲਈ ਅਤੇ ਮੇਰੇ ਨਾਲ ਗੱਲ ਕਰਨ ਲਈ, ਬਹੁਤ ਧੰਨਵਾਦ। ਰਮਨ। ਇਹ ਬਹੁਤ ਵਧੀਆ ਹੈ, ਧੰਨਵਾਦ ਤੁਸੀਂ ਮੈਨੂੰ ਅੱਜ ਸਮਾਂ ਦਿੱਤਾ ਅਤੇ ਮੇਰੇ ਨਾਲ ਗੱਲ ਕੀਤੀ, ਬਹੁਤ ਧੰਨਵਾਦ। ਗੁੱਡ। ਕਿਸੇ ਨੇ ਟੂਡੇ ਨਹੀਂ ਕਿਹਾ। ਹੂੰ ਮੈਂ ਕਿਹਾ ਟੂਡੇ ਨਹੀਂ ਕਿਹਾ, ਮੈਂ ਕਿਹਾ ਜਗਜੀਤ ਨੇ। ਮੈਂ ਭੁੱਲ ਗਿਆ। ਆਈ ਥਿੰਕ ਮੈਡਮ ਆ ਰੀਲੀ ਲਾਈਕ ਵਨ ਥਿੰਗ ਇਨ ਰਮਨ ਕਿ ਉਹ ਹਮੇਸ਼ਾ ਮਤਲਬ ਦੱਸਦੀ ਆ ਇੱਕ ਦੂਜੇ ਦੀਆਂ ਮਿਸਟੇਕ, ਜਦੋਂ ਆਪਾਂ ਕਰਦੇ ਆ ਨਾ ਸਾਨੂੰ ਹੋਰ ਚੀਜ਼ਾਂ ਪਤਾ ਲੱਗਦੀਆਂ, ਕਈ ਵਾਰੀ ਬੰਦੇ ਨੂੰ ਹੁੰਦਾ ਆਪਾਂ ਬੋਲਦੀ ਦਾ ਨਹੀਂ ਪਤਾ ਲੱਗਦਾ ਹਨਾ। ਆ ਰੀਲੀ ਲਾਈਕ ਵਨ ਥਿੰਗ ਇਨ ਰਮਨ ਸੀਰੀਅਸਲੀ ਕਿ ਤੁਹਾਡੇ ਨਾਲ ਪੜ੍ਹ ਕੇ ਇਹ ਚੀਜ਼ਾਂ ਬੜੀਆਂ ਵਧੀਆ ਲੱਗਦੀਆਂ, ਟੋਕਣ ਵਾਲੀ ਜਿਹੜੀ ਚੀਜ਼ ਹੁੰਦੀ ਆ ਭੁੱਲਦੀ ਨੀ ਦਿਮਾਗ ਚੋਂ ਗੱਲ ਦੁਬਾਰਾ। ਅੱਜ ਆਖਰੀ ਦਿਨ ਸੁਣੀ ਚੱਲੋ। ਵੈਸੇ ਮੈਂ ਇੱਕ ਗੱਲ ਕਹੂੰਗੀ, ਜੇ ਹੈ ਨਾ ਕਿਸੇ ਨੂੰ ਵੀ ਹੈਲਪ ਚਾਹੀਦੀ ਹੋਵੇ ਜ਼ਰੂਰ ਹੀ ਦੱਸੋ, ਮੈਂ ਪੂਰੀ ਕੋਸ਼ਿਸ਼ ਕਰੂੰਗੀ, ਮੈਂ ਫ੍ਰੀ ਹਾਂ ਹਲੇ ਤਾਂ। ਰਮਨ ਮੈਨੂੰ ਤੁਹਾਡਾ ਨੰਬਰ ਮਿਲ ਸਕਦਾ ਹੈ? ਹਾਂਜੀ ਤੁਸੀਂ ਸਾਰੇ ਗਰੁੱਪ ਵਿੱਚ ਆਉਂਗੇ ਜੁਆਇਨ ਕਰ ਲਿਓ ਤੇ ਮੇਰਾ ਉੱਥੇ ਨੰਬਰ ਹੈਗਾ, ਕੋਈ ਚੱਕਰ ਨਹੀਂ। ਗਰੁੱਪ ਆਈ ਥਿੰਕ ਦੇ ਆਰ ਨਾਟ ਇਨ ਅ ਗਰੁੱਪ ਰਮਨ। ਹਾਂਜੀ ਮੈਮ ਮੈਂ ਕਿਹਾ ਹੁਣ ਆਉਂਦੇ ਤਾਂ ਹੈਗੀ ਹੈ ਕਲਾਸ ਤੇ ਗਰੁੱਪ ਵਿੱਚ ਜੁਆਇਨ ਕਰ ਲੈਣਗੇ। ਗਾਇਜ਼ ਤੁਸੀਂ ਨਾ ਆਪਣਾ ਚੈਟ ਵਿੱਚ ਨੰਬਰ ਸੈਂਡ ਕਰ ਦਿਓ, ਦੈਨ ਜਗਜੀਤ ਵਿਲ ਐਡ ਯੂ ਇਨ ਅ ਗਰੁੱਪ। ਓਕੇ ਮੈਮ ਮੈਂ ਹੁਣੇ ਕਰਦੀ ਹਾਂ। ਚਲੋ ਨੈਕਸਟ। Wedding planning scenario. Emma is speaking to Mr. Singh to plan his wedding. Dialogue begins now. Hi, my name is Emma. How can I assist you? Raman Man. Navdeep. ਸਤਿ ਸ਼੍ਰੀ ਅਕਾਲ, ਮੇਰਾ ਨਾਮ ਐਮਾ ਹੈ। ਮੈਂ ਤੁਹਾਨੂੰ ਕਿਵੇਂ ਸਹਿਯੋਗ ਦੇ ਸਕਦੀ ਹਾਂ? ਹਾਂਜੀ ਤੁਹਾਡੀ ਕਿਵੇਂ ਮਦਦ ਕਰ ਸਕਦੀ ਹਾਂ? ਬਲਜੀਤ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਐਮਾ ਹੈ, ਮੈਂ ਅੱਜ ਤੁਹਾਡੀ ਕਿਵੇਂ ਮਦਦ ਕਰ ਸਕਦੀ ਹਾਂ? ਜਗਜੀਤ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਐਮਾ ਹੈ ਤੇ ਮੈਂ ਤੁਹਾਡੀ ਕਿਵੇਂ ਸਹਾਇਤਾ ਕਰ ਸਕਦੀ ਹਾਂ? ਰਮਨ। Raman Man is not here. I asked her before. Sat Shri Akal, mera naam Emma hai te main tuhadi ajj kivein sahayata kar sakdi haan? Raman Man, you there? Next. Sat Shri Akal ji, mainu apne doston tuhade bare pata laga. Usne apne vyah de prabandh tuhade to karwaye si. Baljeet. Hello. I got information about you from my friend and he got all services done from yours. Wedding plan services done from your company. He got his wedding organized by you. Organized by your company? By you, that's it. Okay, by you. Okay. Navdeep. Hello, I came to know about you from my friend. His wedding was planned by you. He got his wedding planned by you. Yeah. Jagjeet. Hello. I came to know about you from one of my friends. He have arranged his wedding through you. Did I say something wrong, ma'am? Nahi, sorry. Oh, okay. Raman,
मैम मैं लिखा ही नहीं ओके नेक्स्ट मैं इधर बिजी हूं सॉरी ऑल गुड यस हाउ कैन आई हेल्प यू वर यू प्रेजेंट एट योर फ्रेंड्स वेडिंग जगजीत मैं ਤੁਹਾਡੀ ਕਿਵੇਂ ਸਹਾਇਤਾ ਕਰ ਸਕਦੀ ਹਾਂ ਕੀ ਤੁਸੀਂ ਉੱਥੇ ਮੌਜੂਦ ਸੀ ਆਪਣੇ ਫਰੈਂਡ ਦੇ ਵਿਆਹ ਤੇ ਦੋਸਤ ਦੇ ਵਿਆਹ ਤੇ ਆਪਣੇ ਸੌਰੀ ਦੋਸਤ ਦੇ ਵਿਆਹ ਤੇ ਨਵਦੀਪ ਹਾਂਜੀ ਮੈਂ ਤੁਹਾਡੀ ਕਿਵੇਂ ਮਦਦ ਕਰ ਸਕਦੀ ਹਾਂ ਕੀ ਤੁਸੀਂ ਆਪਣੇ ਦੋਸਤ ਦੇ ਵਿਆਹ ਤੇ ਮਸ਼ਰੂ ਹਾਜ਼ਰ ਸੀ ਮੌਜੂਦ ਹਾਂਜੀ ਅੰਬਲਜੀਤ ਹਾਂਜੀ ਮੈਂ ਤੁਹਾਡੀ ਕਿਵੇਂ ਮਦਦ ਕਰ ਸਕਦੀ ਹਾਂ ਕਿ ਤੁਸੀਂ ਆਪਣੇ ਦੋਸਤ ਦੇ ਵਿਆਹ ਦੇ ਵਿੱਚ ਮੌਜੂਦ ਸੀ ਗੁੱਡ ਰਮਨ ਹਾਂਜੀ ਮੈਂ ਤੁਹਾਡੀ ਕਿਵੇਂ ਸਹਾਇਤਾ ਕਰ ਸਕਦੀ ਹਾਂ ਕਿ ਤੁਸੀਂ ਆਪਣੇ ਦੋਸਤ ਦੇ ਵਿਆਹ ਤੇ ਮੌਜੂਦ ਸੀ ਗੁੱਡ ਨੈਕਸਟ ਹਾਂਜੀ ਮੈਂ ਉੱਥੇ ਮੌਜੂਦ ਸੀ ਤੁਸੀਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਸੀ ਮੈਂ ਆਪਣੇ ਵਿਆਹ ਦਾ ਵੀ ਪ੍ਰਬੰਧ ਤੁਹਾਡੇ ਤੋਂ ਕਰਵਾਉਣਾ ਚਾਹੁੰਦਾ ਜੋ ਕਿ 8 ਦਸੰਬਰ ਨੂੰ ਹੈ ਕੀ ਤੁਹਾਡੇ ਕੋਲ ਸਮਾਂ ਹੈ Baljeet? Yes, I was there and I really liked the wedding plan and my marriage is on 8th of December and I want to plan all my marriage from you. Kya tumhare paas samay hai? Oh, okay, you have a time. Do you have time? Good. Yeah. Navdeep. Navdeep? Yes, I was present there. Yes, I was present there. Yep. You did good. You did very good plan. You did very good organization. My marriage is fixed on 8th of December. Do you have time to plan it? I want you to organize my wedding. ठीक है हाँ जी I want you to organize my wedding. Yes, I was there. The arrangement were very good. I want to arrange my wedding planning through you, which is on 8th December. Do you have a time? Good. Ramanpreet? Yes, I was there. You were organized that wedding very well. And I want my wedding to be organized by you, which is on 8th of December. Do you have time? Good. Next. Yes, that's all right. I remember that wedding was remarkable and impressive. For your wedding, you and your fiancé need to sign the NIOM form. By the way, what's the time of the party? Maljeet. Mam, main thoda aukha si na ki remarkable da mam Punjabi ki hogi? Shandar. Shandar si. Te mam jo ki mainu samajh lagi main bol di ha. Main dobara repeat kar deni ha. Hanji. And impressive. For your wedding, you and your fiance. Yes, that's all right. I remember that wedding was remarkable and impressive. For your wedding, you and your fiance need to sign the NIOM form. By the way, what's the time of the party? ਠੀਕ ਹੈ ਜਿਹੜੀ ਪਾਰਟੀ ਸੀ ਉਹ ਬਹੁਤ ਹੀ ਸ਼ਾਨਦਾਰ ਅਤੇ ਸ਼ਲਾਘਾਯੋਗ ਸੀ ਇਸ ਲਈ ਹੁਣ ਇਸ ਦੇ ਲਈ ਤੁਹਾਨੂੰ ਅਤੇ ਤੁਹਾਡੀ ਮੰਗੇਤਰ ਨੂੰ NIO ਫਾਰਮ ਭਰਨ ਦੀ ਜ਼ਰੂਰਤ ਹੈ ਤੇ ਵੈਸੇ ਪਾਰਟੀ ਦਾ ਸਮਾਂ ਕੀ ਹੈ ਜਸ਼ਨ ਦਾ ਸਮਾਂ ਕੀ ਹੈ ਹਾਂਜੀ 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 ਨਵਦੀਪ अच्छा ये ठीक है मेनू याद है कि ओ जशन शानदार अरे मैं इंप्रेसिव नु प्रभावशाली मेनू हां जी ठीक है मेनू याद है कि ओ जशन शानदार अरे प्रभावशाली सीगा प्रभावशाली सी तुहानू अते तुहाडे मंगेतर नु NIOM फार्म भरना पवेगा पर NIOM फार्म
ओके जगजीत हाँ ठीक है मेनू याद है वो जशन बहुत ज्यादा शानदार ते प्रभावशाली सी तुहाड़े व्याह दे लई तुहानू ते तुहाड़ी मंगेतर नू NIO फार्म भरन दी जरूरत है वैसे जशन दा टाइम की है जशन दा समा की होवेगा करेक्शन करेक्शन जशन दा समा की होवेगा रमन मान हाँ जी मेनू याद है कि तुहाड़ा जशन किन्ना शानदार ते प्रभावशाली सी ਤੁਹਾਨੂੰ ਅਤੇ ਤੁਹਾਡੇ ਮੰਗੇਤਰ ਨੂੰ ਵਿਆਹ ਲਈ NIOM ਫਾਰਮ ਸਾਈਨ ਕਰਨ ਦੀ ਜ਼ਰੂਰਤ ਹੈ ਵੈਸੇ ਜਸ਼ਨ ਦਾ ਕੀ ਸਮਾਂ ਹੈ ਉਹਨੇ ਸਾਈਨ ਦੀ ਨਹੀਂ ਗੱਲ ਕਰਨੀ ਸੀ ਉਹਨੇ ਫਿਲ ਦੀ ਗੱਲ ਕੀਤੀ ਸੀ ਠੀਕ ਹੈ ਹਾਂਜੀ ਭਰਨਾ ਪਵੇਗਾ ਭਰਨਾ ਪਵੇਗਾ ਓਕੇ ਰਮਨਪ੍ਰੀਤ ਹਾਂਜੀ ਠੀਕ ਹੈ ਮੈਨੂੰ ਯਾਦ ਹੈ ਕਿ ਉਹ ਵਿਆਹ ਬਹੁਤ ਹੀ ਸ਼ਾਨਦਾਰ ਅਤੇ ਪ੍ਰਭਾਵਸ਼ਾਲੀ ਸੀ ਤੁਹਾਨੂੰ ਤੁਹਾਡੇ ਕਰੈਕਸ਼ਨ ਤੁਹਾਡੇ ਵਿਆਹ ਲਈ ਤੁਹਾਨੂੰ ਅਤੇ ਤੁਹਾਡੇ ਮੰਗੇਤਰ ਨੂੰ NIOM ਫਾਰਮ ਭਰਨਾ ਹੋਵੇਗਾ ਖੈਰ ਵਿਆਹ ਜਸ਼ਨ ਦਾ ਸਮਾਂ ਕੀ ਹੈ ਆਲ ਡਨ ਨੈਕਸਟ ਮੇਰੀ ਮੰਗੇਤਰ ਤਾਂ ਇੰਡੀਆ ਵਿੱਚ ਹੈ ਉਸਨੇ ਮੈਲਬਨ ਚ ਆਉਣ ਦੇ ਲਈ ਵੀਜ਼ੇ ਦੀ ਅਰਜ਼ੀ ਦਿੱਤੀ ਹੈ ਅਸੀਂ ਸਮਾਗਮ 10 ਵਜੇ ਦਾ ਰੱਖਣਾ ਹੈ ਨਵਦੀਪ ਮੈਮ ਉਸਨੇ ਕੀ ਕਿਹਾ ਸੀ ਮੇਰੀ ਮੰਗੇਤਰ ਕਿੱਥੇ ਹੈ ਜੀ ਇੰਡੀਆ ਮਾਈ ਫਿਆਂਸੇ ਇਜ਼ ਇਨ ਇੰਡੀਆ ਸ਼ੀ ਹੈਡ ਅਪਲਾਈਡ ਫਾਰ ਵੀਜ਼ਾ ਐਂਡ ਆਰ ਮੈਰਿਜ ਟਾਈਮ ਇਜ਼ ਫਿਕਸਡ ਆਰ ਐਂਡ ਆਰ ਮੈਰਿਜ ਇਜ਼ ਐਟ 10 AM ਵੀਜ਼ਾ ਕਿੱਥੇ ਦਾ ਅਪਲਾਈ ਕੀਤਾ ਮੈਲਬਨ ਦਾ ਓਕੇ ਸ਼ੀ ਹੈਡ ਅਪਲਾਈਡ ਫਾਰ ਵੀਜ਼ਾ ਟੂ ਮੈਲਬਨ to come to melbourne okay. only theek hai baljeet my fiance is in india and she's lodged an application to come to melbourne and my marriage timing is 10 AM party will start around 10 lodged an application arji ne nahi kya kuch bhi unne kaha ki unne visa apply kita she has applied for a visa okay haan ji theek hai addition ho jandi hai okay ਤੇ ਇਹਦੇ ਮਾਰਕਸ ਬਨੈਲਿਟੀ ਇਹਦੀ ਕਾਫੀ ਪੈ ਜਾਂਦੀ ਹੈ ਬਿਕੋਜ਼ ਇਟਸ ਅ ਮੇਜਰ ਮਿਸਟੇਕ ਓਕੇ ਹਾਂਜੀ ਠੀਕ ਹੈ ਜਗਜੀਤ ਮਾਈ ਫਿਆਂਸੇ ਸ਼ੀ ਇਜ਼ ਇਨ ਇੰਡੀਆ ਸ਼ੀ ਹੈਜ਼ ਅਪਲਾਈਡ ਫਾਰ ਅ ਵੀਜ਼ਾ ਟੂ ਕਮ ਇਨ ਮੈਲਬਨ ਵੀ ਆਰ ਪਲੈਨਿੰਗ ਟੂ ਕੀਪ ਦਿਸ ਵੈਡਿੰਗ ਐਟ 10 AM ਗੁੱਡ ਰਮਨ ਮਾਨ ਹਾਂਜੀ my fiance is in India and she has applied for a visa to come to Melbourne and our marriage is at 10 AM party will start around 10 yep Ramanpreet my fiance is in India she applied for her visa to come to Melbourne we want party around 10 o'clock Jagjeet and Raman Maan ਉਹਨਾਂ ਨੇ ਸਵੇਰ ਦੀ ਕੁਝ ਮਤਲਬ ਗੱਲ ਨਹੀਂ ਕੀਤੀ ਸੀ ਤੁਸੀਂ 10 AM ਮੈਂਸ਼ਨ ਕੀਤਾ ਨਾ ਹਾਂਜੀ ਹਾਂਜੀ ਉਹਨੇ ਸਿਰਫ ਇੰਨਾ ਕਿਹਾ ਸੀ ਕਿ 10 ਵਜੇ ਪਾਰਟੀ ਰੱਖਣੀ ਹੈ 10 ਵਜੇ ਹਾਂਜੀ ਠੀਕ ਠੀਕ ਹੈ ਨਾ ਜੇ ਤੁਸੀਂ AM ਜਾਂ PM ਆਪਣੇ ਵਾਲਾ ਲਗਾਓਗੇ ਐਡੀਸ਼ਨ ਕਿਉਂਕਿ ਹਲੇ ਕੁਝ ਨਹੀਂ ਪਤਾ ਕਿ ਕਿਹੜੇ 10 ਵਜੇ ਸਵੇਰ ਦੇ ਜਾਂ ਰਾਤ ਦੇ ਠੀਕ ਹੈ ਨਾ ਦੈਟਸ ਐਡੀਸ਼ਨ ਹਾਂਜੀ ਐਂਡ ਦੈਟਸ ਇਟ ਕੈਨ ਬੀ ਚੇਂਜ ਆਫ ਮੀਨਿੰਗ ਐਸ ਵੈਲ I do know that Punjabis organize their weddings normally in the mornings. I'm surely available during that time. You can send the NIOM form to your fiance that I'm going to send you now via email. ਬਲਜੀਤ ਹਾਂਜੀ ਮੈਨੂੰ ਪਤਾ ਹੈ ਕਿ ਜਿਹੜੇ ਪੰਜਾਬੀ ਹੈ ਉਹ ਜ਼ਿਆਦਾਤਰ ਕਰਕੇ ਸਵੇਰ ਦੇ ਵੇਲੇ ਹੀ ਵਿਆਹ ਕਰਦੇ ਹਨ ਅਤੇ ਉਸ ਟਾਈਮ ਅਸੀਂ ਮੈਨੂੰ ਯਕੀਨ ਹੈ ਕਿ ਮੌਜੂਦ ਹੋਵਾਂਗੇ ਤੇ ਤੁਹਾਡੀ ਮੰਗੇਤਰ ਨੂੰ ਅਸੀਂ ਉਹ ਵਾਲਾ ਫਾਰਮ ਈਮੇਲ ਕਰ ਦਿੰਦੇ ਹਾਂ ਨਹੀਂ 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 ਉਹਨੇ ਕਿਹਾ ਹੈ ਕਿ ਜਿਹੜਾ ਮੈਂ ਫਾਰਮ ਈਮੇਲ ਦੇ ਜ਼ਰੀਏ ਭੇਜਣ ਵਾਲੀ ਤੁਹਾਨੂੰ ਤੁਸੀਂ ਉਹ ਆਪਣੀ ਮੰਗੇਤਰ ਨੂੰ ਭੇਜ ਸਕਦੇ ਹੋ ਓਕੇ ਓਕੇ ਹਾਂਜੀ ਠੀਕ ਹੈ ਨਵਦੀਪ ਮੈਨੂੰ ਪਤਾ ਹੈ ਕਿ ਪੰਜਾਬੀ ਵਿਆਹ ਸਵੇਰ ਵੇਲੇ ਹੀ ਹੁੰਦੇ ਹਨ ਅਤੇ ਮੈਂ ਪੱਕਾ ਉਸ ਸਮੇਂ
ਅਤੇ ਮੈਂ ਪੱਕਾ ਉਸ ਸਮੇਂ ਮੌਜੂਦ ਹੋਵਾਂਗੀ ਮੈਂ NIOM ਫਾਰਮ ਤੁਹਾਨੂੰ ਭੇਜਣੇ ਤੁਸੀਂ ਆਪਣੀ ਮੰਗੇਤਰ ਨੂੰ ਉਹ ਫਾਰਮ ਈਮੇਲ ਕਰ ਦਿਓ ਈਮੇਲ ਦੇ ਜ਼ਰੀਏ ਭੇਜਣ ਵਾਲੀ ਹਾਂ ਤੇ ਤੁਸੀਂ ਉਹ ਫਾਰਮ ਆਪਣੀ ਮੰਗੇਤਰ ਨੂੰ ਭੇਜ ਸਕਦੇ ਹੋ ਓਕੇ ਠੀਕ ਹੈ ਜਗਜੀਤ ਮੈਂ ਜਾਣਦੀ ਹਾਂ ਕਿ ਪੰਜਾਬੀ ਆਪਣੇ ਜਸ਼ਨ ਜ਼ਿਆਦਾਤਰ ਸਵੇਰ ਦੇ ਸਮੇਂ ਹੀ ਰੱਖਦੇ ਹਨ ਮੈਂ ਯਕੀਨਨ ਮੈਂ ਮੌਜੂਦ ਹੋਵਾਂਗੀ ਮੈਂ ਤੁਹਾਨੂੰ ਜਿਹੜਾ ਫਾਰਮ ਭੇਜਣ ਜਾ ਰਹੀ ਹਾਂ NIOM ਫਾਰਮ ਤੁਸੀਂ ਆਪਣੀ ਮੰਗੇਤਰ ਨੂੰ ਈ ਭੇਜ ਸਕਦੇ ਹੋ ਜਿਹੜਾ ਮੈਂ ਈਮੇਲ ਦੇ ਜ਼ਰੀਏ ਹਾਂਜੀ ਰਮਨਪ੍ਰੀਤ ਈਮੇਲ ਨੂੰ ਈਮੇਲ ਹੀ ਕਹੋਗੇ ਮੈਮ ਹਾਂਜੀ ਹਾਂਜੀ ਓਕੇ ਹਾਂਜੀ ਮੈਨੂੰ ਪਤਾ ਹੈ ਅੱਛਾ ਤਾਂ ਤੁਸੀਂ ਰਮਨ ਹਾਂਜੀ ਜਿਹੜਾ ਮਰਜ਼ੀ ਬੋਲਦੇ ਦੈਟਸ ਫਾਈਨ ਕੋਈ ਨਾ ਤੁਸੀਂ ਬੋਲੋ ਰਮਨ ਮਾਨ ਤੁਸੀਂ ਬੋਲੋ ਓਕੇ ਮੈਨੂੰ ਪਤਾ ਹੈ ਕਿ ਪੰਜਾਬੀ ਆਪਣਾ ਵਿਆਹ ਸਵੇਰ ਦੇ ਵੇਲੇ ਕਰਵਾਉਂਦੇ ਹਨ ਤੇ ਮੈਂ ਉੱਥੇ ਪੱਕਾ ਮੌਜੂਦ ਹੋਵਾਂਗੀ ਤੇ ਮੈਂ ਤੁਹਾਨੂੰ ਈਮੇਲ ਦੇ ਜ਼ਰੀਏ NIOM ਫਾਰਮ ਭੇਜ ਦਿੰਦੀ ਹਾਂ ਜੋ ਕਿ ਤੁਸੀਂ ਆਪਣੀ ਮੰਗੇਤਰ ਨੂੰ ਭੇਜ ਦਿਓ ਠੀਕ ਹੈ ਗੁੱਡ ਰਮਨ ਹਾਂਜੀ ਮੈਨੂੰ ਪਤਾ ਹੈ ਕਿ ਪੰਜਾਬੀਆਂ ਦਾ ਵਿਆਹ ਸਵੇਰ ਵੇਲੇ ਆਯੋਜਨ ਹੁੰਦਾ ਹੈ ਅਤੇ ਮੈਂ ਯਕੀਨਨ ਉਸ ਸਮੇਂ ਉਪਲਬਧ ਹੋਵਾਂਗੀ NIOM ਫਾਰਮ ਤੁਸੀਂ ਆਪਣੀ ਮੰਗੇਤਰ ਨੂੰ ਭੇਜ ਦਿਓ ਜੋ ਕਿ ਮੈਂ ਹੁਣ ਤੁਹਾਨੂੰ ਈਮੇਲ ਦੇ ਰਾਹੀਂ ਭੇਜ ਰਹੀ ਹਾਂ ਗੁੱਡ ਨੈਕਸਟ ਠੀਕ ਹੈ ਜੀ ਮੈਂ ਉਸਨੂੰ ਕਹਿ ਦਵਾਂਗਾ ਤੇ ਤੁਹਾਡੇ ਸਾਹਮਣੇ ਮੈਂ ਦਸਤਖਤ ਵੀ ਕਰ ਦਵਾਂਗਾ ਨਵਦੀਪ All right. I will send that to her. ਉਹਨੇ ਕਿਹਾ ਉਹਨੂੰ ਮੈਂ ਕਹਿ ਦਵਾਂਗਾ। ਕਹਿ ਦੇ ਮੈਨੂੰ ਲੱਗਾ ਭੇਜ ਦੇਣਾ। ਨਹੀਂ ਨਹੀਂ। Okay, I will ask her to do that. I will tell her to do that, and I will sign it in front of you. Good. Baljeet. Okay, I will tell her and I will do sign in front of you. Good. Raman Maan? Okay, I will tell her too and in front of you. Jagjeet? Okay, I will tell her and I will sign in front of you. Raman? Okay, I will tell her and I will sign in front of you. Yep, next. That's great. Once she has signed the form and after the notary attestation, she can then email you that form back. We need some original and certified copies of all your documents. Baljeet. Yes, ma'am. Okay. Make sure you ask, okay? Okay. And after the notary attestation, she... ਮੈਂ ਉਸਨੂੰ ਕਹਿ ਦਵਾਂਗਾ ਤੇ ਤੁਹਾਡੇ ਸਾਹਮਣੇ ਮੈਂ ਦਸਤਖਤ ਵੀ ਕਰ ਦਵਾਂਗਾ That's great. Once she has signed the form and after the notary attestation, she can then email you that form back. We need some original and certified copies of all your documents. ਹਾਂਜੀ ਬਲਜੀਤ ਹਾਂਜੀ ਠੀਕ ਹੈ ਜਦੋਂ ਉਹ ਦਸਤਖਤ ਕਰ ਦੇਵੇਗੀ ਤੇ ਨੋਟਰੀ ਦੇ ਨੋਟਰੀ ਤੋਂ ਨੋਟਰੀ ਤੋਂ ਤਸਦੀਕ ਸ਼ੁਦਾ ਕਰਾਉਣ ਤੋਂ ਬਾਅਦ ਉਹ ਤੁਹਾਨੂੰ ਵਾਪਿਸ ਈਮੇਲ ਕਰ ਦੇਵੇਗੀ ਤੇ ਸਾਨੂੰ ਹੁਣ ਤੁਹਾਡੇ ਵੱਲੋਂ ਕੁਝ ਅਸਲ ਅਤੇ ਨਕਲ ਦੇ ਤਸਦੀਕ ਸ਼ੁਦਾ ਪਤਾ ਨੀ ਕੀ ਪੇਪਰ ਚਾਹੀਦੇ ਹਨ ਹਾਂਜੀ ਦਸਤਾਵੇਜ਼ ਓਕੇ ਹਾਂਜੀ ਦਸਤਾਵੇਜ਼ ਹਾਂਜੀ ਸਾਨੂੰ ਕੁਝ ਅਸਲ ਤੇ ਕੁਝ ਤਸਦੀਕਸ਼ੁਦਾ ਨਕਲਾਂ ਚਾਹੀਦੀਆਂ ਹਨ ਦਸਤਾਵੇਜ਼ਾਂ ਦੀਆਂ ਗੁੱਡ ਬਲਜੀਤ ਗੁੱਡ ਰਾਏ ਓਕੇ ਹਾਂਜੀ ਨਵਦੀਪ ਜੀ ਮੈਮ ਦੈਟਸ ਗ੍ਰੇਟ ਨੂੰ ਕੀ ਕਹਾਂਗੇ ਇਹ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਬਹੁਤ ਵਧੀਆ ਇੱਕ ਵਾਰ ਜਦੋਂ ਇੱਕ ਵਾਰ ਉਸਦੇ ਸਾਈਨ ਕਰਨ ਤੋਂ ਬਾਅਦ ਆਪਾਂ ਦਸ ਸਾਈਨ ਆਪਾਂ ਕਹਿਣਾ
दस्तखत या हस्ताक्षर। हाँ जी बहुत बढ़िया। एक बार उन्होंने दस्तखत तो बाद नोटरी अटेस्टेशन, मैम नोटरी उसने अटेस्टेशन मतलब तस्दीक करना। ओके ਅਤੇ ਨੋਟਰੀ ਤਸਦੀਕ ਹੋਣ ਤੋਂ ਬਾਅਦ ਉਹ ਤੁਹਾਨੂੰ ਵਾਪਸ ਈਮੇਲ ਕਰ ਦੇਣਗੇ ਅਤੇ ਸਾਨੂੰ ਕੁਝ ਅਸਲ ਅਤੇ ਨਕਲੀ ਤਸਦੀਕਸ਼ੁਦਾ ਦੀ ਦਸਤਾਵੇਜ਼ਾਂ ਦੀ ਜ਼ਰੂਰਤ ਪਵੇਗੀ। ਚਾਹੀਦੇ ਨੇ। ਗੁੱਡ ਰਾਏ। ਰਮਨ ਮਾਨ ਜਗਜੀਤ ਜਦੋਂ ਇੱਕ ਵਾਰ ਹਸਤਾਖਰ ਕਰ ਦੇਵੇਗੀ ਤੇ ਨੋਟਰੀ ਤਸਦੀਕਸ਼ੁਦਾ ਕਰਾਉਣ ਤੋਂ ਬਾਅਦ ਉਹ ਤੁਹਾਨੂੰ ਭੇਜ ਦੇਵੇਗੀ ਸਾਨੂੰ ਤੁਹਾਡੇ ਕੋਲੋਂ ਕੁਝ ਅਸਲਾਂ ਤੇ ਕੁਝ ਨਕਲਾਂ ਦੀਆਂ ਤਸਦੀਕਸ਼ੁਦਾ ਕਾਪੀਆਂ ਚਾਹੀਦੀਆਂ ਹਨ। ਅਸਲਾਂ ਜੇ ਤੁਸੀਂ ਬੋਲਿਆ ਨਾ ਅਸਲਾਂ ਤੇ ਨਕਲਾਂ ਦੀਆਂ ਤਸਦੀਕਸ਼ੁਦਾ ਕਾਪੀਆਂ ਚਾਹੀਦੀਆਂ। ਅਸਲਾਂ ਹੋ ਗਿਆ ਹਥਿਆਰ ਇੱਥੇ ਨਹੀਂ ਅਸਲੀ ਦਸਤਾਵੇਜ ਅਸਲੀ ਤੇ ਕੁਝ ਤਸਦੀਕਸ਼ੁਦਾ ਨਕਲਾਂ ਚਾਹੀਦੀਆਂ ਅਸਲੀ ਤੇ ਕੁਝ ਤਸਦੀਕਸ਼ੁਦਾ ਨਕਲਾਂ ਚਾਹੀਦੀਆਂ ਹਨ ਦਸਤਾਵੇਜ਼ਾਂ ਦੀਆਂ। ਹਾਂਜੀ ਰਮਨ ਇਹ ਬਹੁਤ ਵਧੀਆ ਹੈ। ਇੱਕ ਵਾਰੀ ਜਦੋਂ ਉਹਨਾਂ ਨੇ ਫਾਰਮ ਤੇ ਹਸਤਾਖਰ ਕਰ ਦਿੱਤੇ ਤਾਂ ਉਸ ਤੋਂ ਬਾਅਦ ਇਸ ਨੂੰ ਨੋਟਰੀ ਤੋਂ ਤਸਦੀਕਸ਼ੁਦਾ ਕਰਾ ਕੇ ਉਹ ਤੁਹਾਨੂੰ ਵਾਪਸ ਈਮੇਲ ਦੇ ਜ਼ਰੀਏ ਭੇਜ ਦੇਣਗੇ ਅਤੇ ਸਾਨੂੰ ਕੁਝ ਅਸਲ ਅਤੇ ਤਸਦੀਕਸ਼ੁਦਾ ਦਸਤਾਵੇਜ਼ਾਂ ਦੀਆਂ ਨਕਲਾਂ ਚਾਹੀਦੀਆਂ ਹੋਣਗੀਆਂ। ਗੁੱਡ ਰਮਨ ਮਾਨ ਈਮੇਲ ਥੋੜੀ ਨਾ ਬੋਲਿਆ ਹੈਗਾ ਕਿਹਾ ਉਹਨੇ ਈਮੇਲ ਅੱਛਾ ਕਿਹਾ ਮੈਨੂੰ ਨਹੀਂ ਸੁਣਿਆ ਕਿਹਾ ਉਹਨਾਂ ਮੈਮ ਨੋਟਰੀ ਕਵਾਂਗੇ ਨੋਟਰੀ ਇਜ਼ ਨੋਟਰੀ। ਹਾਂਜੀ ਹਾਂਜੀ ਓਕੇ ਰਮਨ ਮਾਨ ਹਾਂਜੀ ਇਹ ਬਹੁਤ ਵਧੀਆ ਹੈ ਤੇ ਇੱਕ ਵਾਰ ਸਾਈਨ ਕਰਨ ਤੇ ਇੱਕ ਵਾਰ ਫਾਰਮ ਸਾਈਨ ਕਰਨ ਤੋਂ ਬਾਅਦ ਤੇ ਨੋਟਰੀ ਹਾਂਜੀ ਇਹ ਬਹੁਤ ਵਧੀਆ ਹੈ ਤੇ ਇੱਕ ਵਾਰ ਦਸਤਖਤ ਕਰਨ ਤੋਂ ਬਾਅਦ ਤੇ ਨੋਟਰੀ ਤਸਦੀਕ ਹੋਣ ਤੋਂ ਬਾਅਦ ਉਹ ਤੁਹਾਨੂੰ ਈਮੇਲ ਕਰ ਦੇਵੇਗੀ ਤੇ ਸਾਨੂੰ ਅਸਲੀ ਅਤੇ ਨਕਲੀ ਤਸਦੀਕਸ਼ੁਦਾ ਦਸਤਾਵੇਜ਼ ਚਾਹੀਦੇ ਹਨ। ਬਹੁਤ ਵਧੀਆ ਹੈ। ਇੱਕ ਵਾਰ ਜਦੋਂ ਫਾਰਮ ਤੇ ਹਸਤਾਖਰ ਕਰ ਦੇਣ ਤੇ ਨੋਟਰੀ ਉਸਨੂੰ ਤਸਦੀਕ ਕਰ ਦੇਣ ਤਾਂ ਫਿਰ ਉਹ ਫਾਰਮ ਤੁਹਾਨੂੰ ਈਮੇਲ ਕਰ ਸਕਦੇ ਨੇ। ਸਾਨੂੰ ਕੁਝ ਅਸਲ ਤੇ ਕੁਝ ਤਸਦੀਕਸ਼ੁਦਾ ਨਕਲਾਂ ਚਾਹੀਦੀਆਂ ਹਨ ਦਸਤਾਵੇਜ਼ਾਂ ਦੀਆਂ। ਠੀਕ ਹੈ ਲਾਸਟ। ਹਾਂਜੀ ਉਹ ਮੈਂ ਕਰ ਦਵਾਂਗਾ ਤੁਹਾਡਾ ਧੰਨਵਾਦ। ਬਲਜੀਤ ਓਕੇ ਆਈ ਵਿਲ ਡੂ ਦੈਟ ਥੈਂਕ ਯੂ। ਗੁੱਡ ਨਵਦੀਪ ਯੈਸ ਆਈ ਵਿਲ ਡੂ ਦੈਟ ਥੈਂਕ ਯੂ। ਓਕੇ ਰਮਨ ਮਾਨ ਮੈਮ ਮੈਨੂੰ ਸੈਂਟੈਂਸ ਨਹੀਂ ਸੁਣਿਆ ਸ਼ਾਇਦ ਨੈਟਵਰਕ ਘੱਟ ਹੈ ਮੈਮ ਤੁਸੀਂ ਬੋਲ ਕੇ ਦੱਸ ਦੋਗੇ। ਹਾਂਜੀ ਮੈਂ ਕਰ ਦਵਾਂਗਾ ਧੰਨਵਾਦ। ਯੈਸ ਆਈ ਵਿਲ ਡੂ ਇਟ ਥੈਂਕਸ। ਓਕੇ ਗੁੱਡ ਜਗਜੀਤ ਐਂਡ ਰਮਨ ਆਲ ਗੁੱਡ ਯੈਸ ਜਗਜੀਤ ਓਕੇ ਬੋਲੋ ਤੁਸੀਂ ਯੈਸ ਆਈ ਵਿਲ ਡੂ ਦੈਟ ਥੈਂਕ ਯੂ। ਗੁੱਡ ਨੈਕਸਟ ਬਲਜੀਤ ਨਵਦੀਪ ਐਂਡ ਰਮਨ ਨੇ ਜਗਜੀਤ ਆਪਣਾ ਨੰਬਰ ਸੈਂਡ ਕੀਤਾ ਤੁਸੀਂ ਐਡ ਕਰ ਦਿਓ ਗਰੁੱਪ ਚ। ਠੀਕ ਹੈ ਯਾ ਦਮਨ ਜੀ ਮੈਮ ਕੁਝ ਸਮਝ ਆਇਆ? ਹਾਂਜੀ ਮੈਂ ਮੇਰੇ ਕੋਲ ਕੁਐਸਚਨ ਹੈਗੇ ਨੇ ਦੋ ਤਿੰਨ ਜਿਹੜੇ ਮੈਂ ਪੁੱਛਣਾ ਚਾਹੁੰਦਾ ਸੀ। ਹਾਂਜੀ ਤੇ ਇੱਕ ਤੇ ਜਿਵੇਂ ਮਦਦ ਤੇ ਸਹਿਯੋਗ ਯੂਜ਼ ਕਰਦੇ ਪਏ ਨੇ ਵਰਡ ਤੇ ਉਹ ਕੋਈ ਵੀ ਯੂਜ਼ ਕਰ ਸਕਦੇ ਵਰਡ ਦੇ ਨਾਲ। ਹਾਂਜੀ ਹਾਂਜੀ ਤੁਸੀਂ ਕੋਈ ਵੀ ਲਾਈਕ ਸਿਮਿਲਰ ਵਰਡ ਯੂਜ਼ ਕਰ ਸਕਦੇ ਹੋ ਬਟ ਮੀਨਿੰਗ ਸੇਮ ਹੋਣਾ ਚਾਹੀਦਾ। ਠੀਕ ਹੈ ਜੀ ਤੇ ਇੱਕ ਮੈਂ ਪਹਿਲੋਂ ਕੋਈ ਇਹਦੇ ਬਾਰੇ ਮੈਨੂੰ ਨੋਲੇਜ ਨਹੀਂ ਹੈਗੀ ਨਾਟੀ ਬਾਰੇ ਤੇ ਜਿਹੜਾ ਟਾਈਮ ਆਪਾਂ ਨੂੰ ਡਿਊਰੇਸ਼ਨ ਮਿਲਦਾ ਵਾ ਇਨ ਬਿਟਵੀਨ ਸੈਂਟੈਂਸ ਦੇ ਉਹ ਕਿੰਨਾ ਹੁੰਦਾ ਜਾਂ ਕੁਝ ਟਾਈਮ ਹੁੰਦਾ ਕਿ ਨਹੀਂ? ਜਦੋਂ ਹਾਂਜੀ ਇੱਕ ਵਾਰ ਉਹਨਾਂ ਨੇ ਸੈਂਟੈਂਸ ਫਿਨਿਸ਼ ਹੋ ਗਿਆ ਨਾ ਵਿਦ ਇਨ 5 ਸੈਕਿੰਡਸ ਤੁਸੀਂ ਆਪਣਾ ਆਨਸਰ ਸਟਾਰਟ ਕਰਨਾ ਹੁੰਦਾ ਜੀ।
ਜੇ ਤੁਸੀਂ ਵਿਦ ਇਨ 5 ਸੈਕਿੰਡਸ ਤੋਂ ਜ਼ਿਆਦਾ ਟਾਈਮ ਲਓਗੇ ਉਹ ਐਜ਼ ਅ ਪੌਜ਼ ਪੌਜ਼ ਕਾਊਂਟ ਹੋਏਗਾ ਠੀਕ ਹੈ ਜੀ ਠੀਕ ਹੈ ਤੇ ਮੈਂ ਨਾ ਟਰਾਈ ਕਰ ਰਿਹਾ ਸੀ ਨਾਲ ਨਾਲ ਮਾਈਕ ਮਿਊਟ ਤੇ ਬੋਲਣ ਦੀ ਬਟ ਉਹਦੇ ਵਿੱਚ ਮੈਨੂੰ ਜਿਵੇਂ ਸੈਂਟੈਂਸ ਬਹੁਤ ਲੰਬੇ ਲੱਗ ਰਹੇ ਆ ਪਰ ਮਤਲਬ ਧਿਆਨ ਸਾਡਾ 90% ਸਾਡਾ ਲਿਸਨਿੰਗ ਵੱਲ ਹੀ ਹੋਣਾ ਚਾਹੀਦਾ ਬਿਕੋਜ਼ ਇਸ ਐਗਜ਼ਾਮ ਦੇ ਵਿੱਚ ਨੋਟ ਟੇਕਿੰਗ ਇਜ਼ ਨਾਟ ਮੈਂਡੇਟਰੀ ਓਕੇ ਠੀਕ ਹੈ ਤੁਹਾਡਾ ਮਤਲਬ ਜ਼ਿਆਦਾ ਕੰਸੈਂਟ੍ਰੇਸ਼ਨ ਤੁਹਾਡੀ ਐਗਜ਼ਾਮ ਮਤਲਬ ਲਿਸਨਿੰਗ ਵੱਲ ਹੋਣੀ ਚਾਹੀਦੀ ਹੈ ਤੁਸੀਂ ਨੋਟਸ ਵੀ ਲਓ ਜੀ ਠੀਕ ਹੈ ਬਟ ਤੁਸੀਂ ਸਾਰੀ ਸਾਰੀ ਲਾਈਨਸ ਨਾ ਲਿਖੋ ਜੇ ਤੁਸੀਂ ਸਾਰੀ ਸਾਰੀ ਲਾਈਨਸ ਲਿਖਣ ਬੈਠ ਜਾਓਗੇ ਦੈਨ ਇਟ ਵਿਲ ਬੀ ਵੈਰੀ ਹਾਰਡ ਜੀ ਠੀਕ ਹੈ ਨਾ ਤੁਸੀਂ ਆਪਣਾ ਸੁਣਨ ਵੱਲ ਜ਼ਿਆਦਾ ਧਿਆਨ ਦਿਓ ਫਿਰ ਜਿਹੜੇ ਤੁਹਾਨੂੰ ਲੱਗਦਾ ਔਖਾ ਔਖਾ ਵਰਡ ਹੈ ਤੁਸੀਂ ਉਹਨੂੰ ਲਿਖ ਲਓ ਮਤਲਬ ਠੀਕ ਹੈ ਠੀਕ ਹੈ ਨਾ ਫਿਰ ਉਸ ਤੋਂ ਬਾਅਦ ਤੁਸੀਂ ਸੈਂਟੈਂਸ ਬਣਾਉਣ ਦੀ ਕੋਸ਼ਿਸ਼ ਕਰੋ ਤੇ ਉਹ ਪ੍ਰੈਕਟਿਸ ਕਰੋਗੇ ਤਾਂ ਆਲਰੇਡੀ ਆਪੇ ਹੋ ਜਾਏਗਾ ਠੀਕ ਹੈ ਐਨੀ ਮੋਰ ਕੁਐਸਚਨ ਮੈਮ ਜਿੱਦਾਂ ਜਿਹੜੇ ਨੰਬਰ ਤੁਸੀਂ ਦੱਸ ਰਹੇ ਸੀ ਕਿ 29 ਈਚ ਲੈਣੇ ਆ ਤਾਂ ਇੱਕ ਵਰਡ ਦਾ ਇੱਕ ਨੰਬਰ ਕੁਝ ਇਦਾਂ ਹੁੰਦਾ ਹੈ ਜਾਂ ਕੋਈ ਹੋਰ ਹੁੰਦਾ ਹੈ ਇਹਨਾਂ ਦਾ ਕ੍ਰਾਈਟੇਰੀਆ ਨਹੀਂ ਨਹੀਂ ਇਦਾਂ ਕੋਈ ਇਦਾਂ ਨਹੀਂ ਹੈ ਜਿੱਦਾਂ ਹੁਣ 45 ਮਾਰਕਸ ਦਾ ਡਾਲੋਗੇ ਹਾਂਜੀ ਠੀਕ ਹੈ ਜਦੋਂ ਜਦੋਂ ਤੁਸੀਂ ਮਿਸਟੇਕਸ ਕਰੀ ਜਾਓਗੇ ਉਹ ਤੁਹਾਡੇ ਮਾਰਕਸ 45 ਤੋਂ ਘੱਟੇ ਜਾਣਗੇ ਇਹਦੇ ਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ ਓਕੇ ਠੀਕ ਹੈ ਓਕੇ ਹਾਂਜੀ ਦਮਨ ਤੁਸੀਂ ਕੁਝ ਪੁੱਛ ਰਹੇ ਸੀ ਨਾ ਨਹੀਂ ਮੈਮ ਫਿਲਹਾਲ ਹੋਰ ਤੇ ਕੋਈ ਕੁਐਸਚਨ ਨਹੀਂ ਆਇਆ ਮਾਈਂਡ ਦੇ ਵਿੱਚ ਤੇ ਓਕੇ ਜੇ ਹੋਇਆ ਤੇ ਮੈਂ ਜ਼ਰੂਰ ਰੇਜ਼ ਹੈਂਡ ਕਰ ਦੂੰਗਾ ਜੀ ਓਕੇ ਜੀ ਹਾਂਜੀ ਮੈਂ ਪੁੱਛਣਾ ਹੀ ਜਦੋਂ ਵੀ ਆਪਾਂ ਕੋਈ ਐਲੀਮੀਨੇਸ਼ਨ ਕਰਦੇ ਆ ਜਾਂ ਐਡੀਸ਼ਨ ਕਰਦੇ ਆ ਤਾਂ ਉਹਦੇ ਨਾਲ ਆਪਣੇ ਮਾਰਕਸ ਜਿਹੜੇ ਆ ਕਾਫੀ ਹੱਦ ਤੱਕ ਘਟ ਜਾਂਦੇ ਆ ਹਾਂਜੀ ਹਾਂਜੀ ਇਹ ਮੇਜਰ ਮਿਸਟੇਕ ਹੈ ਬਲਜੀਤ ਓਕੇ ਹਾਂਜੀ ਇਹਦੇ ਨਾਲ ਸਾਡੇ ਮਾਰਕਸ ਜ਼ਿਆਦਾ ਘਟਦੇ ਆ ਹਾਂ ਜਸਟ ਇਨ ਕੇਸ ਜੇ ਤੁਹਾਨੂੰ ਕੁਝ ਸਮਝ ਨਹੀਂ ਆਇਆ ਤੁਸੀਂ ਰਿਪੀਟ ਲੈਣਾ ਚਾਹੁੰਦੇ ਹੋ ਤੁਸੀਂ ਰਿਪੀਟ ਲੈ ਸਕਦੇ ਹੋ ਮੈਮ ਇੱਕ ਰਿਪੀਟ ਹੈ ਨਾ ਪਰ ਡਾਇਲੋਗ ਇੱਕ ਰਿਪੀਟ ਪਰ ਡਾਇਲੋਗ ਤੇ ਫ੍ਰੀ ਹੈ ਨਾ ਤੁਹਾਡੀ ਉਹਦੀ ਕੋਈ ਪੈਨਲਟੀ ਨਹੀਂ ਹੈ ਓਕੇ ਐਂਡ 3 ਕਰੈਕਸ਼ਨਸ ਪਰ ਡਾਇਲੋਗ 3 ਕਰੈਕਸ਼ਨਸ ਪਰ ਡਾਇਲੋਗ ਜਸਟ ਇਨ ਕੇਸ ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਮਤਲਬ ਨਹੀਂ ਸਮਝ ਆਇਆ ਉਹਨਾਂ ਨੇ ਕੀ ਬੋਲਿਆ ਤੁਸੀਂ ਆਪਣਾ ਇੱਕ ਰਿਪੀਟ ਯੂਜ਼ ਕਰ ਚੁੱਕੇ ਹੋ ਤੁਸੀਂ ਦੁਬਾਰਾ ਰਿਪੀਟ ਜ਼ਰੂਰ ਲਓ ਓਕੇ ਠੀਕ ਹੈ ਨਾ ਗਲਤ ਨਹੀਂ ਬੋਲਣਾ ਉਹਦੇ ਵਿੱਚ ਪੈਨਲਾਈਜ਼ ਨਹੀਂ ਕਰਦੇ ਫਿਰ ਪੈਨਲਟੀ ਹੈ ਦੇ ਵਿਲ ਟੈਲ ਯੂ ਦੈਟ ਦੇਰ ਇਜ਼ ਅ ਪੈਨਲਟੀ ਬਟ ਜੇ ਤੁਸੀਂ ਗਲਤ ਬੋਲੋਗੇ ਉਹਦੇ ਮਾਰਕਸ ਜ਼ਿਆਦਾ ਕੱਟੇ ਜਾਣਗੇ ਓਕੇ ਠੀਕ ਹੈ ਤੁਸੀਂ ਗਲਤ ਬੋਲੋਗੇ ਉਹਦੇ ਵਿੱਚ ਐਡੀਸ਼ਨ ਵੀ ਹੋ ਜਾਏਗੀ ਕਿਸੇ ਤਰ੍ਹਾਂ ਦੀ ਤੁਹਾਨੂੰ ਪਤਾ ਹੀ ਨਹੀਂ ਸੈਂਟੈਂਸ ਓਮਿਸ਼ਨ ਵੀ ਹੋਏਗੀ ਚੇਂਜ ਆਫ ਮੀਨਿੰਗ ਵੀ ਹੋ ਸਕਦਾ ਹੈ ਠੀਕ ਹੈ ਨਾ ਹਾਂਜੀ ਜੇ ਤੁਸੀਂ ਤਿੰਨੋਂ ਮਿਸਟੇਕਸ ਸੀ ਇੱਕ ਸੈਗਮੈਂਟ ਦੇ ਵਿੱਚ ਕਰ ਦੋਗੇ ਦੈਨ ਉਹ ਹੈਵੀ ਪੈਨਲਾਈਜ਼ ਹੋਏਗਾ ਜ਼ਿਆਦਾ ਮਤਲਬ ਓਕੇ ਠੀਕ ਹੈ ਨਾ ਜੇ ਬੈਟਰ ਤੁਸੀਂ ਰਿਪੀਟ ਲੈ ਲੋਗੇ ਤੇ ਉਹਨੂੰ ਕਰੈਕਟ ਬੋਲ ਦੋਗੇ ਉਹਦੇ ਮਾਰਕਸ ਘੱਟ ਕੱਟੇ ਜਾਣਗੇ ਬਟ ਹਾਂ ਪੈਨਲਟੀ ਜ਼ਰੂਰ ਪਏਗੀ ਰਿਪੀਟ ਦੀ ਪੁਆਇੰਟ ਸਮਥਿੰਗ ਪੈਂਦੀ ਹੈ ਓਕੇ ਠੀਕ ਹੈ ਬਟ ਬੈਟਰ ਹੋਏਗਾ ਕਿ ਤੁਸੀਂ ਰਿਪੀਟ ਲੈ ਲਓ ਗਲਤ ਨਹੀਂ ਬੋਲਣਾ ਠੀਕ ਹੈ ਹਾਂਜੀ ਐਂਡ ਟਰਾਈ ਕਰੋ ਕਿ ਆਪਣਾ ਜਿਹੜਾ ਰਿਪੀਟ ਹੈ ਸੇਵ ਕਰਕੇ ਰੱਖੋ ਫਸਟ ਹਾਫ ਦੇ ਵਿੱਚ ਕਿਉਂਕਿ ਫਸਟ ਹਾਫ ਦੇ ਵਿੱਚ ਇੱਕ ਇੰਟਰੋਡਕਸ਼ਨ ਚੱਲ ਰਹੀ ਹੁੰਦੀ ਹੈ ਇੰਨੀ ਲੰਬੀ ਸੈਗਮੈਂਟ ਨਹੀਂ ਹੁੰਦੀ ਹਾਂਜੀ ਜਦੋਂ ਡਾਇਲੋਗ ਫਿਨਿਸ਼ ਹੋਣ ਵਾਲਾ ਹੁੰਦਾ ਐਂਡ ਤੇ ਆ ਕੇ ਸੈਗਮੈਂਟ ਲੰਬੀ ਹੋ ਜਾਂਦੀ ਹੈ ਮਤਲਬ ਜ਼ਿਆਦਾ ਲੰਬੀ ਹੁੰਦੀ ਹੈ ਟਰਾਈ ਕਰੋ ਕਿ ਤੁਸੀਂ ਆਪਣਾ ਰਿਪੀਟ ਉੱਥੇ ਯੂਜ਼ ਕਰੋ ਓਕੇ ਠੀਕ ਹੈ ਐਨੀ ਮੈਮ ਜਿਹੜੀਆਂ ਹਾਂਜੀ ਹਾਂਜੀ ਮੈਮ ਜਿਹੜੀਆਂ 3 ਕਰੈਕਸ਼ਨਸ ਹੁੰਦੀਆਂ ਹੁਣ ਮੈਂ ਦੇਖ ਰਹੀ ਸੀ ਕਿ ਜਗਜੀਤ ਵੀਰੇ ਕਾਫੀ ਯੂਜ਼ ਕਰ ਰਹੇ ਸੀ ਕਰੈਕਸ਼ਨ ਤੇ ਆਪਾਂ ਵਰਡ ਤੋਂ ਪਹਿਲਾਂ ਕਰੈਕਸ਼ਨ ਯੂਜ਼ ਕਰਨੀ ਆ ਕਾ ਜਾਂ ਪੂਰੇ ਸੈਂਟੈਂਸ ਤੋਂ ਪਹਿਲਾਂ ਕਰੈਕਸ਼ਨ ਕਹਿ ਸਕਦੇ ਹਾਂ ਵਰਡ ਤੋਂ ਪਹਿਲਾਂ ਓਕੇ ਹਾਂਜੀ ਜਦੋਂ ਤੁਸੀਂ ਕਹਿਤਾ ਨਾ ਕਿ ਅੱਜ ਮੇਰਾ ਟੈਸਟ ਠੀਕ ਨਹੀਂ ਹੋਇਆ ਹਾਂਜੀ ਤੇ ਜਿੱਦਾਂ ਜਿੱਦਾਂ ਕਿੱਦਾਂ ਹੁਣ ਤੁਸੀਂ ਕਹਿ ਸਕਦੇ ਹੋ ਜਿੱਦਾਂ ਅੱਜ ਮੇਰੀ ਪ੍ਰੀਖਿਆ ਠੀਕ ਨਹੀਂ ਹੋਈ ਤਾਂ ਮੈਂ ਕਹਿਣਾ ਸੀ ਅੱਜ ਕਰੈਕਸ਼ਨ ਅੱਜ ਮੇਰੀ ਪ੍ਰੀਖਿਆ ਠੀਕ ਨਹੀਂ ਹੋਈ ਹਾਂਜੀ ਹਾਂਜੀ ਪਹਿਲਾਂ ਕਰੈਕਸ਼ਨ ਫਿਰ ਪ੍ਰੀਖਿਆ ਦੈਨ ਅਗੇ ਸੈਂਟੈਂਸ ਓਕੇ ਹਾਂਜੀ ਠੀਕ ਹੈ ਹਾਂਜੀ ਮੈਮ ਮੈਕਸੀਮਮ 2 ਡਾਇਲੋਗ ਹੀ ਆਉਂਦੇ ਆ ਨਾ ਹਾਂਜੀ 2 ਡਾਇਲੋਗਸ ਹੀ ਹੋਣਗੇ ਬਸ ਐਂਡ ਮੈਕਸੀਮਮ ਜਿਹੜਾ ਟਾਈਮ ਹੈ ਐਗਜ਼ਾਮ ਦਾ 20 ਮਿੰਟਸ ਹੋਏਗਾ ਆਫਟਰ 20 ਮਿੰਟਸ ਤੁਹਾਨੂੰ ਅਲਾਉ ਨਹੀਂ ਕਰਨਗੇ ਐਗਜ਼ਾਮ ਦੇ ਨੂੰ 20 ਮਿੰਟ ਓਕੇ ਮੈਨੂੰ ਨਹੀਂ ਕੀ ਟੈਨਸ਼ਨ ਹੈ ਮੈਂ ਬਹੁਤ ਟਾਈਮ ਲੈਣੀ ਆ ਉੱਥੇ ਪਤਾ ਵੀ ਨਹੀਂ ਚੱਲੇਗਾ ਈਵਨ 10 ਮਿੰਟਸ ਤੁਹਾਡਾ ਐਗਜ਼ਾਮ ਵੀ ਨਹੀਂ ਸੋਚੇਗਾ
ਹੋਪਫੁਲੀ ਮੈਂ ਜਿਹੜੇ ਮੈਂ ਡਾਇਲੋਗ ਭੇਜੇ ਮੈਂ ਉਹ ਤਾਂ 6-6 ਮਿੰਟਾਂ ਦੇ ਮੈਂ ਕਿਹਾ ਮੈਂ ਨਹੀਂ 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 ਇਹਨੇ ਇਹਨੇ ਵਾਲੇ ਡਾਇਲੋਗਸ ਨਹੀਂ ਆਉਂਦੇ ਜੇ ਉਹਨੂੰ ਤੁਸੀਂ ਨਹੀਂ ਪ੍ਰੈਕਟਿਸ ਕੀਤਾ ਉਹਨੂੰ ਪ੍ਰੈਕਟਿਸ ਕਰੋ ਵੀ ਨਾ ਕਰਤੇ ਮੈਂ ਤਾਂ ਸਾਰੇ ਦੈਟ ਮੈਨੂੰ ਲੱਗਦਾ ਲਾਸਟ 7 ਡੇਸ ਸੁੱਤੇ ਨਹੀਂ ਹੋਣੇ ਰੀਅਲ ਮੇਰੇ ਸੀਰੀਅਸਲੀ ਇਨਸੋਮਨੀ ਹੋ ਗਿਆ ਮੈਂ 4 ਵਜੇ ਸੌਂਦੀ ਆ ਮੈਨੂੰ ਬਹੁਤ ਗਾਲਾਂ ਪੈ ਰਹੀਆਂ ਘਰੇ ਨਹੀਂ ਵਧੀਆ ਗੱਲ ਆ ਹੁਣ ਜੇ ਇੱਕ ਕਿਉਂਕਿ ਪਤਾ ਕੀ ਹੈ ਇੱਕ ਵਾਰ ਜਦੋਂ ਪਹਿਲੀ ਵਾਰ ਤੁਸੀਂ ਐਗਜ਼ਾਮ ਦੇਣ ਜਾਣਾ ਤੇ ਪਹਿਲੀ ਵਾਰੀ ਕਲੀਅਰ ਕਰਕੇ ਆਉਂਦੇ ਤਾਂ ਬੰਦੇ ਦਾ ਕੰਫੀਡੈਂਸ ਟੁੱਟ ਜਾਂਦਾ ਨਾ ਮੈਂ ਨਹੀਂ ਦੇਣਾ ਫਿਰ ਮੈਂ ਪਹਿਲਾਂ ਹੀ ਗੱਲ ਕਰਕੇ ਪੇਪਰ ਬੁੱਕ ਕਰਾਇਆ ਕਿ ਮੈਂ ਦੇਣਾ ਨਹੀਂ ਆ ਫਿਰ ਨਹੀਂ ਨਹੀਂ ਤੁਸੀਂ ਤੁਹਾਡਾ ਹੋ ਜਾਣਾ ਕਲੀਅਰ ਨਹੀਂ ਹੋ ਜਾਏਗਾ ਇਜ਼ੀਲੀ ਕਲੀਅਰ ਹੋ ਜਾਏਗਾ ਬਸ ਸਟ੍ਰੈਸ ਨਾ ਲਈਓ ਉੱਥੇ ਜਾ ਕੇ ਕਿਸੇ ਗੱਲ ਦੀ ਨਾ ਸਟ੍ਰੈਸ ਵਾਲੀ ਨਹੀਂ ਹੈਗੀ ਉਹ ਵੀ ਐਗਜ਼ਾਮ ਚ ਨਹੀਂ ਮੈਂ ਮੇਰਾ ਵੀ ਐਗਜ਼ਾਮ ਹਾਂਜੀ ਬਲਜੀਤ ਮੇਰਾ ਵੀ ਐਗਜ਼ਾਮ 1 ਨਵੰਬਰ ਨੂੰ ਬੁੱਕ ਕੀਤਾ ਹੋਇਆ ਮੈਂ ਤੁਹਾਨੂੰ ਲੱਗਦਾ ਕਿ ਕਾਫੀ ਹੱਦ ਤੱਕ ਮੈਨੂੰ ਕਰਨੇ ਪੈਣਾ ਹੈ ਪ੍ਰੈਕਟਿਸ ਨਹੀਂ ਨਹੀਂ ਬਲਜੀਤ ਤੁਸੀਂ ਬੋਲਦੇ ਅੱਛਾ ਹੋ ਹਾਂਜੀ ਠੀਕ ਹੈ ਮੈਨੂੰ ਨਹੀਂ ਤੁਹਾਡੇ ਚ ਇੰਨੀ ਕੋਈ ਪ੍ਰੋਬਲਮ ਨਹੀਂ ਲੱਗ ਰਹੀ ਹਾਂਜੀ ਜਗਜੀਤ ਤੁਹਾਨੂੰ ਕਿਉਂ ਨਹੀਂ ਐਗਜ਼ਾਮ ਮਿਲ ਰਿਹਾ ਨਵੰਬਰ ਦਾ ਮੈਡਮ ਮੈਂ ਪਤਾ ਨਹੀਂ ਕੀ ਗੱਲ ਮੇਰਾ ਨਾ ਅੰਦਰੋਂ ਜਿੱਦਾਂ ਕਹਿੰਦੇ ਨਾ ਆਵਾਜ਼ ਹੀ ਹੁੰਦੀ ਹੈ ਅੰਦਰੋਂ ਪਹਿਲੇ ਸੇ ਕੰਫੀਡੈਂਸ ਨਹੀਂ ਆ ਰਿਹਾ ਪੂਰਾ ਓਕੇ ਨਹੀਂ ਬਲਜੀਤ ਵੈਸੇ 2 ਦਿਨ ਪ੍ਰੈਕਟਿਸ ਕਰਨਾ ਮੈਂ ਇੱਕ ਗੱਲ ਕਹਾਂ ਜਗਜੀਤ ਤੁਸੀਂ ਟਰਾਈ ਕਰੋ ਕਿ ਤੁਹਾਡਾ ਐਗਜ਼ਾਮ ਜੇ ਪਹਿਲਾਂ ਹੁੰਦਾ ਤੇ ਕਰਾ ਲਓ ਮੇਰਾ ਪੀਟੀ ਦਾ ਐਗਜ਼ਾਮ ਹੈ 27 ਨਵੰਬਰ ਨੂੰ ਸੌਰੀ ਤੇ ਮੈਂ ਸੋਚ ਰਿਹਾ ਜੇ ਮੈਨੂੰ ਮਿਡ ਨਵੰਬਰ ਵੀ ਮਿਲ ਗਈ ਜਾਂ ਮਤਲਬ ਦਸੰਬਰ ਦਾ ਪਹਿਲਾ ਹਫ਼ਤਾ ਵੀ ਮਿਲ ਗਿਆ ਤਾਂ ਵੀ ਮੈਂ ਲੈ ਲੈਣਾ ਹੁਣ ਜਨਵਰੀ ਹੈ ਨਾ ਮੇਰੀ 21 ਜਨਵਰੀ ਤੇ ਮੈਂ ਪਿੱਛੇ ਲੈ ਆਉਣਾ ਐਗਜ਼ਾਮ ਆਪਣਾ ਡੇਟਾ ਤਾਂ ਆਈ ਥਿੰਕ ਈਜ਼ੀ ਮਿਲ ਜਾਣੀ ਹੈ 2 ਹਫ਼ਤੇ ਪਹਿਲਾਂ ਨਾ ਕਿਉਂਕਿ ਹੁਣ ਤਾਂ ਡੇਟਾ ਜ਼ਿਆਦੀਆਂ ਮਿਲਦੀਆਂ ਪਈਆਂ ਮੈਮ ਮੈਂ ਗੱਲ ਪੁੱਛਣੀ ਸੀ ਕਿ ਜਿੱਦਾਂ ਮੇਰਾ ਜਿਹੜਾ ਲੈਪਟਾਪ ਹੈ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰਦਾ ਲੇਕਿਨ ਮੇਰੇ ਕੋਲ ਆਈਪੈਡ ਹੈ ਜੋ ਵਧੀਆ ਹਨਾ ਤੇ ਮੈਮ ਕੀ ਮੈਂ ਆਈਪੈਡ ਤੇ ਟੈਸਟ ਦੇ ਸਕਦੀ ਹਾਂ ਹਾਂਜੀ ਤੇ ਮੈਂ ਇੱਕ ਵੀਡੀਓ ਦੇਖੀ ਸੀ ਉਹ ਮਹਿਕਪ੍ਰੀਤ ਮੈਮ ਦੀ ਜੋ ਅਜ਼ੀ ਗਰੁੱਪ ਤੋਂ ਨੇ ਉਹ ਕਹਿ ਰਹੇ ਸੀ ਕਿ ਨਹੀਂ ਅਗਰ ਨੋਟੀਫਿਕੇਸ਼ਨ ਆਉਂਦਾ ਹੈ ਨਾ ਆਪਣੇ ਉਸੇ ਟਾਈਮ ਆਪਣਾ ਕੱਟਿਆ ਜਾਂਦਾ ਹੈ ਟੈਸਟ ਤੇ ਆਪਾਂ ਫਿਰ ਆਪਾਂ ਦੇ ਨਹੀਂ ਸਕਦੇ ਕਿ ਇਦਾਂ ਕੁਛ ਹੁੰਦਾ ਹੈ ਐਕਚੁਅਲੀ ਨਾ ਮੈਨੂੰ ਆਨਲਾਈਨ ਦਾ ਜ਼ਿਆਦਾ ਪਤਾ ਨਹੀਂ ਕਿਉਂਕਿ ਮੈਂ ਦਿੱਤਾ ਵੀ ਨਹੀਂ ਕਿਉਂਕਿ ਮੈਨੂੰ ਵੀ ਇਹੀ ਡਾਊਟ ਆ ਮੈਂ ਤਾਂ ਹੀ ਉਹ ਨਹੀਂ ਕਰ ਰਹੀ ਮੈਂ ਸਿਰਫ ਲੈਪਟਾਪ ਤੇ ਪੰਗਾ ਲੈਣਾ ਕਿਉਂਕਿ ਹਾਂਜੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਲੈਪਟਾਪ ਤੇ ਹਾਂਜੀ ਪਰ ਮੈਨੂੰ ਇਹ ਆ ਕਿ ਹੋਰ ਕਿਸਮਤ ਮਾੜੀ ਨੂੰ ਨੈਟਵਰਕ ਇਸ਼ੂ ਹੋ ਗਿਆ ਨਾ ਫਿਰ ਪਤਾ ਨਹੀਂ ਕਿਉਂ ਅੱਜ ਤੱਕ ਤਾਂ ਨਹੀਂ ਹੋਇਆ ਖੈਰ ਮਿਊਟ ਜਗਜੀਤ ਅਨਮਿਊਟ ਇੱਕ ਪਤਾ ਕੀ ਆ ਰਮਨ ਮੈਂ ਇੱਕ ਚੀਜ਼ ਹੋਰ ਨੋਟ ਕੀਤੀ ਮੈਂ ਜਿੱਦਾਂ ਲਾਸਟ ਟਾਈਮ ਲਾਸਟ ਨਾਈਟ ਤੱਕ ਪ੍ਰੈਕਟਿਸ ਕਰ ਰਹੇ ਉਸ ਤੋਂ ਪਹਿਲਾਂ ਵੀ ਜੇ ਤੁਹਾਡਾ ਲੈਪਟਾਪ ਚਾਰਜਿੰਗ ਦੇ ਵਿੱਚ ਨਹੀਂ ਹੈਗਾ ਨਾ ਤੇ ਕਈ ਵਾਰੀ ਤੁਸੀਂ ਬੋਲਦੇ ਹੋ ਤੇ ਉਹ ਡਿਸਟਰਬੈਂਸ ਹੁੰਦੀ ਆ ਜਦੋਂ ਤੁਸੀਂ ਰਿਕਾਰਡਿੰਗ ਕਰਦੇ ਹੋ ਤਾਂ ਜਸਟ ਟ੍ਰਾਈ ਟੂ ਮੇਕ ਸ਼ੋਰ ਕਿ ਲੈਪਟਾਪ ਚਾਰਜਿੰਗ ਹੋਵੇ ਜਦੋਂ ਤੁਸੀਂ ਆਪਣਾ ਰਿਕਾਰਡਿੰਗ ਕਰਦੇ ਆ ਸਪੈਸ਼ਲੀ ਉਦੋਂ ਜਦੋਂ ਤੁਹਾਡਾ ਲੈਪਟਾਪ 25% 30% ਬੈਟਰੀ ਆ ਜਾਂਦੀ ਹੈ ਨਾ ਤੇ ਤੁਸੀਂ ਜਦੋਂ ਰਿਕਾਰਡਿੰਗ ਕਰਦੇ ਉਹਦੇ ਵਿੱਚ ਇੰਟਰਪਸ਼ਨਸ ਹੁੰਦੀਆਂ ਮੈਂ ਕਦੇ ਇੰਨਾ ਘਟਾਇਆ ਹੀ ਨਹੀਂ 50 ਤੋਂ ਮੈਨੂੰ ਪਤਾ ਘੰਟਾ ਪਹਿਲਾਂ ਬੰਦੇ ਨੂੰ ਬਹਿਣਾ ਪੈ ਜਾਣਾ ਤੇ ਉਹਦੇ ਤਾਂ ਵਿਚਾਰੇ ਦੀ ਵੈਸੇ ਜਾਨ ਨਿਕਲ ਜਾਣੀ ਲੱਗ ਨਹੀਂ ਨਹੀਂ ਠੀਕ ਹੈ ਤੇ ਨਹੀਂ ਆਪਣਾ ਬਲਜੀਤ ਤੁਸੀਂ ਟਰਾਈ ਕਰੋ ਕਿ ਲੈਪਟਾਪ ਦਾ ਐਗਜ਼ਾਮ ਦਿਓ ਓਕੇ ਮੈਮ ਠੀਕ ਹੈ ਹਾਂਜੀ ਹਾਂਜੀ ਰਿਸਕ ਕਿਉਂ ਲੈਣਾ ਐਵੇਂ ਕੈਂਸ ਪੇਪਰ ਕੱਟਿਆ ਗਿਆ ਤੇ ਕਿਉਂ ਐਵੇਂ ਹਨਾ ਵੈਸੇ ਮੈਂ ਇੱਕ ਗੱਲ ਇਹ ਵੀ ਦੇਖ ਲਈ ਨਾਟੀ ਵਾਲਿਆਂ ਨੂੰ ਕੁਝ ਨਹੀਂ ਪਤਾ ਹੈਗਾ ਮੈਂ ਨਾ ਉਹਨਾਂ ਨੂੰ ਕਾਲ ਕੀਤੀ 3 ਦਿਨ ਹੋ ਗਏ ਕਰਦੀ ਨੂੰ ਮੇਰੀ ਨਾ ਮਾਈਕਰੋਸਾਫਟ ਟੀਮਸ ਚ ਆਲਰੇਡੀ ਇੱਕ ਨਾ ਅਕਾਊਂਟ ਬਣਿਆ ਹੋਇਆ ਤੇ ਉਹ ਮੇਰੇ ਕਾਲਜ ਦਾ ਮੈਂ ਕਿਹਾ ਮੈਨੂੰ ਬੰਦ ਕਰਨਾ ਪੈਣਾ ਕਹਿੰਦਾ ਤੁਹਾਡੇ ਤੇ ਸਾਨੂੰ ਨਹੀਂ ਪਤਾ ਮੈਨੂੰ ਆਹ ਜਵਾਬ ਦੇ ਕੇ ਛੱਡਤਾ ਹਾਂ ਠੀਕ ਹੈ ਉਹ ਤਾਂ ਦੇਖੋ ਉਹਨਾਂ ਨੇ ਤੁਹਾਨੂੰ ਯੂਜ਼ਰ ਨੇਮ ਆਈਡੀ ਭੇਜਣੀ ਆ ਉਹਦਾ ਤੁਸੀਂ ਆਪਣਾ ਅਕਾਊਂਟ ਵੀ ਯੂਜ਼ ਕਰ ਸਕਦੇ ਹੋ ਉਹਨਾਂ ਦਾ ਵੀ ਕਰ ਸਕਦੇ ਹੋ ਉਹ ਸੇਮ ਚੀਜ਼ ਜ਼ੂਮ ਵਾਲੀ ਆ ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਉੱਥੇ ਵੀ ਕਰ ਲੂੰ ਫੋਨ ਤੇ ਫਿਰ ਮੈਂ ਕਿਹਾ ਨਹੀਂ ਮੈਨੂੰ ਪਤਾ ਕਿ ਫੋਨ ਤੇ WhatsApp ਤੇ ਕੋਈ ਮੈਸੇਜ ਆ ਗਿਆ ਉਹ ਸਭ ਹੋ ਜਾਣਾ ਕੰਮ ਨਹੀਂ ਨਹੀਂ ਤੁਸੀਂ ਆਪਣਾ ਲੈਪਟਾਪ ਤੇ ਹੀ ਦਿਓ
ਤੇ ਬੈਟਰ ਹੈ ਕਿ ਤੁਹਾਡੇ ਲੈਪਟਾਪ ਤੇ ਫੇਸਬੁੱਕ ਜਾਂ ਜੀਮੇਲ ਨਾ ਖੁੱਲੀ ਹੋਵੇ ਮਤਲਬ ਨਹੀਂ ਮੇਰੇ ਨਹੀਂ ਖੁੱਲੀ ਹਾਂ ਗਾਇਜ਼ ਐਨੀ ਮੋਰ ਕੁਐਸਚਨ ਨੋ ਮੈਂ ਇੱਕ ਡਾਇਲੋਗ ਹੋਰ ਕਰ ਲਈ ਹਾਂਜੀ ਹਾਂਜੀ ਡਾਇਲੋਗ ਹੀ ਕਰਾਣਾ ਕਿ ਮੈਂ ਤਾਂ ਹੀ ਪੁੱਛ ਰਹੀ ਹਾਂ ਮੈਨੂੰ ਇਦਾਂ ਕਿ ਜਿੰਨੇ ਹੋ ਜਾਣ ਉਹਨਾਂ ਵਧੀਆ ਨਹੀਂ ਨਹੀਂ ਦੈਟਸ ਗੁੱਡ ਵੀਰੇ ਤੁਸੀਂ ਉਹ ਭੇਜ ਦੋਗੇ ਜਿਹੜੇ ਹੁਣ ਤੁਹਾਡੇ ਕੋਲ ਆਏ ਨੇ ਹਾਂ ਹਾਂ ਭੇਜ ਦੂੰਗਾ ਚੱਕਰ ਨਹੀਂ ਤੁਹਾਡੇ ਕੋਲ ਵੀ ਹੈਗੇ ਨਵੇਂ ਕੋਈ ਹੋਰ ਜ਼ਰੀਏ ਨੀ ਹੁੰਦਾ ਤੁਹਾਡੇ ਕੋਲ ਉਹ ਹੈਗੀ ਆ ਆਪਣੇ ਕੀ ਉਹਨੂੰ ਕਹਿੰਦੇ ਹੁੰਦੇ ਆ ਸ਼ੇਅਰਿੰਗ ਵਾਸਤੇ ਜ਼ੂਮ ਨੀ ਇੱਕ ਹੋਰ ਹੁੰਦੀ ਆ ਜਿਹੜੀ ਨੈਟਵਰਕ ਸ਼ੇਅਰਿੰਗ ਹੋ ਜਾਂਦੀ ਆ ਉਹ ਮੈਂ ਐਕਟੀਵੇਟ ਕਰ ਦੂੰਗਾ ਤੁਹਾਨੂੰ ਇੱਕ ਸਿਰਫ KMS ਪਿਕੋ ਚਾਹੀਦੀ ਆ ਡਾਊਨਲੋਡ ਕਰਕੇ ਐਕਟੀਵੇਟ ਹੋ ਜਾਣੀ ਉਹ ਕੀ ਚਾਹੀਦਾ ਹੈ KMS ਪਿਕੋ ਦੀ ਫਾਈਲ ਹੁੰਦੀ ਆ ਇੰਟਰਨੈਟ ਤੇ ਮਿਲ ਜਾਂਦੀ ਆ ਮੈਂ ਜਦੋਂ ਕਲਾਸ ਫਿਨਿਸ਼ ਕਰੂੰਗਾ ਤੁਹਾਡੀ ਹੈਲਪ ਕਰ ਦੂੰਗਾ ਓਕੇ ਬਿਕੋਜ਼ ਮੇਰੇ ਨਾ ਫਾਈਲਸ ਖੁੱਲਦੀਆਂ ਨਹੀਂ ਪਿਆ ਮੇਬੀ ਤਾਂ ਕਰਕੇ ਨਹੀਂ ਖੁੱਲਦੀਆਂ ਹੁਣ ਮੈਂ ਜੇਬੀ ਹਾਈਫਾਈ ਖੁੱਲੇਗਾ ਮੈਂ ਜਾਣਾ ਉੱਥੇ ਮੈਂ ਆਨਲਾਈਨ ਹੀ ਬਾਏ ਕਰਨਾ ਨਹੀਂ ਲੋੜ ਹੀ ਨਹੀਂ ਤੁਹਾਨੂੰ ਮੈਡਮ ਉਹ ਫ੍ਰੀ ਦੇ ਵਿੱਚ ਚੱਲੀ ਜਾਂਦਾ ਹੈ ਮੈਂ ਤਾਂ 5 ਸਾਲ ਤੋਂ ਉਹੀ ਚਲਾਉਂਦਾ ਪਿਆ ਓਕੇ ਨਹੀਂ ਨਹੀਂ ਚਲੋ ਠੀਕ ਹੈ ਮੈਨੂੰ ਦੱਸਿਓ ਫਿਰ ਜਗਜੀਤ ਮੇਬੀ ਮੈਂ ਕਹਿੰਦੇ ਹੁਣ ਮੈਂ ਡਾਇਲੌਗਸ ਫਿਰ ਓਪਨ ਹੋ ਜਾਣਗੇ ਨਾ ਉਹਦੇ ਵਿੱਚ ਮੇਰੇ ਮੇਬੀ ਸ਼ਾਇਦ ਤਾਂ ਨਹੀਂ ਹੋ ਰਹੇ ਹਾਂਜੀ ਹਾਂਜੀ ਕੋਈ ਨਹੀਂ ਮੈਂ ਜਦੋਂ ਕਲਾਸ ਫਿਨਿਸ਼ ਹੋਈ ਆਈ ਵਿਲ ਹੈਲਪ ਯੂ ਚਲੋ ਠੀਕ ਹੈ ਓਕੇ ਥੈਂਕ ਯੂ ਓਕੇ ਵਿਲ ਡੂ ਅਨਦਰ ਡਾਇਲੌਗ ਮੈਮ ਮੇਰਾ ਇੱਕ ਕੁਐਸਚਨ ਸੀ ਹਾਂਜੀ ਮੈਮ ਜਿਵੇਂ ਨਾ ਮੈਂ ਨਾ ਕਈ ਵਾਰ ਹੁੰਦਾ ਹਮੇਸ਼ਾ ਤਾਂ ਨਹੀਂ ਬਟ ਜਿਵੇਂ ਨਾ ਮੈਂ ਅੱਧਾ ਡਾਇਲੌਗ ਬੋਲਦੀ ਨਾ ਫਿਰ ਮੈਨੂੰ ਪਤਾ ਲੱਗਦਾ ਹਾਏ ਮੈਂ ਆ ਕੀ ਲਿਖ ਗਈ ਕੀ ਇੱਥੇ ਕੀ ਕਹਿ ਗਿਆ ਸੀ ਉਹ ਫਿਰ ਉਦੋਂ ਤਾਂ ਮੈਂ ਰਿਪੀਟ ਨਹੀਂ ਨਾ ਲੈ ਸਕਦੀ ਨਹੀਂ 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 ਰਿਪੀਟ ਨਹੀਂ ਇਦਾਂ ਨਹੀਂ ਤੁਸੀਂ ਲੈ ਸਕਦੇ ਸੋਰੀ ਮੇਰੇ ਦਿਮਾਗ 'ਚ ਆ ਗਿਆ ਟੀਮ ਵਿਊਰ ਹੁੰਦਾ ਮੈਡਮ ਉਹ ਭਰ ਲਈਓ ਤੇ ਉਹਦੇ ਥਰੂ ਨਾ ਡਾਊਨਲੋਡ ਕਰਕੇ ਤੇ ਦੈਨ ਈਜ਼ੀਲੀ ਹੋ ਜਾਊਗਾ ਟੀਮ ਵਿਊਰ ਦੇ ਥਰੂ ਕੀ ਡਾਊਨਲੋਡ ਕਰਨਾ ਟੀਮ ਵਿਊਰ ਤੁਸੀਂ ਭਰ ਲਈਓ ਤੇ ਜਦੋਂ ਤੁਸੀਂ ਭਰ ਲਓਗੇ ਨਾ ਤੇ ਨੈਟਵਰਕ ਦੇ ਥਰੂ ਮੈਂ ਤੁਹਾਡੇ ਨਾਲ ਸ਼ੇਅਰਿੰਗ ਕਰਕੇ ਉਹਦੇ ਵਿੱਚ ਕਿਉਂਕਿ ਤੁਹਾਨੂੰ ਆਪਣਾ ਇੰਟਰਨੈਟ ਆਫ ਕਰਨਾ ਪੈਣਾ ਪਲੱਸ ਤੁਹਾਡੀਆਂ ਜਿਹੜਾ ਐਂਟੀਵਾਇਰਸ ਉਹਨੂੰ ਆਫ ਕਰਨਾ ਪੈਣਾ ਫਿਰ ਤੁਹਾਡਾ ਐਕਟੀਵੇਟ ਹੋ ਜਾਣਾ ਓਕੇ ਠੀਕ ਹੈ ਮਤਲਬ ਸੈਟਿੰਗ ਚੇਂਜ ਕਰਕੇ ਤੇ ਫਿਰ ਹੋ ਜਾਣਾ ਠੀਕ ਹੈ ਜਗਜੀਤ ਚਲੋ ਗਾਇਜ਼ ਨੈਕਸਟ ਡਾਇਲੌਗ ਮੈਮ ਕੋਈ ਔਖਾ ਜਿਹਾ ਪ੍ਰੋਬਲਮ ਔਖਾ ਨਮਨ ਔਖੇ ਨਹੀਂ ਡਾਇਲੌਗ ਨਹੀਂ ਆਣੇ ਤੁਸੀਂ ਨਹੀਂ ਟੈਨਸ਼ਨ ਨਾ ਲਓ ਰਮਨ ਜਿਹੜੇ ਮੈਂ ਓਹੋ ਭੁੱਲ ਗਈ ਜਿਹੜਾ ਪ੍ਰੀਤ ਨੇ ਭੇਜਿਆ ਸੀ ਡਾਇਲੌਗ ਉਹ ਕਰਾ ਦੋ ਸੱਚ ਮੈਨੂੰ ਉਹਦੀ ਬੜੀ ਸਟ੍ਰੈਸ ਆ ਪ੍ਰੀਤ ਕੌਣ ਓਹ ਆਈ ਡੋਨਟ ਨੋ ਜਿਹੜੇ ਲਾਸਟ ਟਾਈਮ ਆਏ ਸੀ ਅਮਨ ਪ੍ਰੀਤ ਅਮਨ ਹਾਂ ਉਹਨਾਂ ਨੇ ਗਰੁੱਪ 'ਚ ਇੱਕ ਡਾਇਲੌਗ ਪਾਇਆ ਮੈਮ ਸੀਰੀਅਸਲੀ ਪਲੱਸ ਜਿਹੜੇ ਮੈਂ ਕੱਲ ਭੇਜੇ ਸੀ ਤੈਨੂੰ ਉਹ ਕੀਤੇ ਉਹ ਬੜੇ ਸੌਖੇ ਸੀ ਹਨਾ ਈਜ਼ੀ ਸੀ ਨਾ ਤੇ ਨਹੀਂ ਮੈਮ ਉਹ ਸੁਣ ਕੇ ਦੇਖਿਓ ਸੀਰੀਅਸਲੀ ਮੈਂ ਰੋਣ ਹੀ ਲਾਤੀ ਉਹਨੇ ਇੱਕੋ ਹੀ ਡਾਇਲੌਗ ਸੁਣਿਆ ਮੈਂ ਉਹਦਾ ਬਸ ਸਟਾਰਟਿੰਗ ਦਾ ਮੈਮ ਉਹ ਕਰਾ ਦੋ ਫਿਰ ਜੇ ਉਹ ਹੈਗਾ ਤੇ ਇੱਕ ਮਿੰਟ ਮੈਂ ਦੇਖਦੀ ਆ ਪਤਾ ਨਹੀਂ ਮੈਮ ਉਹਨੇ ਪਹਿਲੀ ਲਾਈਨ 'ਚ ਇੰਨਾ ਕੁਝ ਬੋਲਤਾ ਸਿਧਾਂਤ ਨਿਯਮ ਪ੍ਰਤੀਨਿਧੀ ਪ੍ਰਤੀਨਿਧ ਬਸ ਕੁਛ ਮੈਨੂੰ ਸੀ ਮੈਂ ਕਿਹਾ ਜਪੋ ਕਰਾਂਗੇ ਇਹਦੇ ਆਨਸਰ ਵੀ ਹੈ ਨਹੀਂ ਮੈਮ ਇਹਦੇ ਆਨਸਰ ਨਹੀਂ ਤਾਂ ਹੀ ਤਾਂ ਸਾਨੂੰ ਹੋਊਗਾ ਕਿ ਕਰਾ ਕਰ ਲਈਏ ਫਿਰ ਮੈਂ ਸੁਣ ਕੇ ਨਾ ਤੁਹਾਨੂੰ ਇਹਦੇ ਆਨਸਰ ਲਿਖ ਕੇ ਭੇਜ ਦਾਂਗੀ ਨਮਨ ਹਾਂਜੀ ਮੈਮ ਜ਼ਰੂਰ ਮੈਨੂੰ ਨਾ ਵੈਂਸਟ ਤੱਕ ਭੇਜ ਦਿਓ ਮੈਂ ਇੱਕ ਵਾਰ ਨਹੀਂ ਮੈਂ ਤੁਹਾਨੂੰ ਦਾ ਆਨਸਰ ਲਿਖ ਕੇ ਭੇਜ ਦਵਾਂਗੀ ਠੀਕ ਹੈ ਠੀਕ ਹੈ ਕੋਲ ਲਿਖੀ ਸੰਭਵ ਮੈਮ ਜੋ ਅਲਰਜੀ ਵਾਲਾ ਮਿਲ ਗਿਆ ਤੁਹਾਨੂੰ ਨਹੀਂ ਯਾਰ ਉਹ ਅਲਰਜੀ ਅਟੈਕ ਵਾਲਾ ਨਹੀਂ ਮਿਲਦਾ ਪਿਆ ਬਹੁਤ ਔਖਾ ਡਾਇਲੌਗ ਹੈ ਉਹ ਅੱਛਾ ਕਹਿ ਕੇ ਕਿ ਮੈਨੂੰ ਡਰਾਈ ਜਾਂਦੇ ਹੋ ਕਿਹੜਾ ਡਾਇਲੌਗ ਮੈਡਮ ਅਲਰਜੀ ਅਟੈਕ ਵਾਲਾ ਅੱਛਾ ਉਹ ਕਿੱਥੇ ਆ ਰਮਨ ਤੁਸੀਂ ਭੇਜਿਆ ਮੈਡਮ ਨਹੀਂ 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 ਉਹ ਮੇਰੇ ਕੋਲ ਹੈ ਡਾਇਲੌਗ ਮੈਨੂੰ ਮਿਲ ਨਹੀਂ ਰਿਹਾ ਡਾਇਲੌਗ ਚਲੋ ਗਾਇਜ਼ ਇਹ ਤੁਸੀਂ ਸਟਾਰਟ ਕਰੋ ਮੈਂ ਸਕਰੀਨ ਸ਼ੇਅਰ ਕਰਾਂ ਮੈਮ ਜੇ ਉਹ ਮਿਲਿਆ ਤਾਂ ਮੈਨੂੰ ਜ਼ਰੂਰ ਭੇਜੋ ਹਾਂਜੀ ਜ਼ਰੂਰ ਮੈਨੂੰ ਐਕਚੁਅਲ ਚ ਨਾ ਟਾਈਮ ਵੀ ਨਹੀਂ ਲੱਗਦਾ ਕਿ ਮੈਂ ਕੁਝ ਲੱਭ ਸਕਾਂ ਚਲੋ Scenario. Mr. Singh is calling Department of Home Affairs in regards to his bridging visa queries. Dialogue begins now. Hi, this is Kelly from Department of Home Affairs. I understand you're calling in regards to your bridging visa queries.
Tell me, how can I help you today? Baljeet. ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੈਲੀ ਹੈ ਤੇ ਮੈਂ ਡਿਪਾਰਟਮੈਂਟ ਆਫ ਮਨੁੱਖੀ ਅਧਿਕਾਰ ਵਿਭਾਗ ਤੋਂ ਗੱਲ ਕਰ ਰਹੀ ਹਾਂ ਤੇ ਤੁਸੀਂ ਆਪਣੇ ਬ੍ਰਿਜਿੰਗ ਵੀਜ਼ੇ ਦੇ ਬਾਰੇ ਫੋਨ ਕੀਤਾ ਹੈ ਤੇ ਮੈਨੂੰ ਦੱਸੋ ਮੈਂ ਅੱਜ ਤੁਹਾਡੀ ਕਿਵੇਂ ਸਹਾਇਤਾ ਕਰ ਸਕਦੀ ਹਾਂ? ਹੋਮ ਅਫੇਅਰਸ ਇਜ਼ ਹੋਮ ਅਫੇਅਰਸ, ਠੀਕ ਹੈ, ਆਪਾਂ ਨਾਮ ਨਹੀਂ ਬਦਲਣਾ ਘਰੇਲੂ ਮਾਮਲਿਆਂ ਦਾ ਵਿਭਾਗ ਨਹੀਂ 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 ਹੋਮ ਅਫੇਅਰਸ ਇੱਕ ਨਾਮ ਹੈ, ਮਤਲਬ ਰਮਨ ਜੀ, ਤੁਸੀਂ ਘਰੇਲੂ ਮਾਮਲੇ ਦੀ ਕਹਿ ਦੋਗੇ, ਇਟਸ ਨਾਟ ਰੋਂਗ, ਇਟਸ ਰਾਈਟ, ਬਟ ਟਰਾਈ ਕਰੋ ਜੇ ਕੋਈ ਨਾਮ ਆਉਂਦਾ ਕਿ ਤੁਸੀਂ ਉਹਨੂੰ ਐਜ਼ ਇਟ ਇਜ਼ ਹੀ ਲਓ। ਕੋਈ ਐਮਬੈਸੀ ਦਾ ਨਾਮ ਆ ਗਿਆ, ਕੋਈ ਮਤਲਬ ਕਿਸੇ ਸੈਂਟਰ ਦਾ ਨਾਮ ਆ ਗਿਆ, ਤੁਸੀਂ ਉਹਨੂੰ ਕਨਵਰਟ ਨਹੀਂ ਕਰਨਾ। ਮੈਂ ਪਤਾ ਮੈਮ ਕੀ ਸੋਚਿਆ, ਮਤਲਬ ਜਿਹੜੇ ਤਾਂ ਜਿਵੇਂ ਆ ਡਿਪਾਰਟਮੈਂਟ ਆਫ ਹੋਮ ਅਫੇਅਰਸ, ਇਮੀਗ੍ਰੇਸ਼ਨ, ਬਾਰਡਰ ਪ੍ਰੋਟੈਕਸ਼ਨ, ਇਹਨਾਂ ਦੇ ਤਾਂ ਮੈਂ ਬੋਲ ਦਿੰਦੀ ਹਾਂ, ਜਿਹੜੇ ਮੈਨੂੰ ਲੱਗਦਾ ਕਿ ਨਹੀਂ ਇਹ ਆਪਣੇ ਤੋਂ ਬਾਹਰ ਨਾ ਕੰਮ, ਫਿਰ ਮੈਂ ਉਹਨਾਂ ਦਾ ਉਵੇਂ ਬੋਲ ਦਿੰਦੀ ਹਾਂ। ਚਲੋ ਠੀਕ ਹੈ, ਨਵਦੀਪ ਫਿਰ ਇਹਦਾ ਨਹੀਂ ਬੋਲਦੀ, ਮੈਨੂੰ ਵੈਸੇ ਵੀ ਵਧੀਆ ਨਹੀਂ ਲੱਗਦਾ। ਮੈਮ ਪਲੀਜ਼ ਰਿਪੀਟ। Chalo. Scenario: Mr. Singh is calling Department of Home Affairs in regards to his bridging visa queries. Dialogue begins now. Hi, this is Kelly from Department of Home Affairs. I understand you're calling in regards to your bridging visa queries. Tell me, how can I help you today? Haan ji Navdeep. Sashrikaal, mera naam Kelly hai. Main Home Affairs vibhag to hoon. Sorry. ਮੈਨੂੰ ਪਤਾ ਹੈ ਕਿ ਤੁਸੀਂ ਬ੍ਰਿਜਿੰਗ ਵੀਜ਼ਾ ਬਾਰੇ ਪੁੱਛਣਾ ਚਾਹੁੰਦੇ ਹੋ, ਦੱਸੋ ਮੈਂ ਤੁਹਾਡੀ ਅੱਜ ਕਿੱਦਾਂ ਮਦਦ ਕਰ ਸਕਦੀ ਹਾਂ? ਤੁਸੀਂ ਬ੍ਰਿਜਿੰਗ ਵੀਜ਼ੇ ਬਾਰੇ ਪਤਾ ਕਰਨ ਲਈ ਫੋਨ ਕੀਤਾ ਹੈ, ਠੀਕ ਹੈ, ਚਲੋ ਨੈਕਸਟ। ਮੈਂ ਬ੍ਰਿਜਿੰਗ ਵੀਜ਼ਾ, ਬ੍ਰਿਜਿੰਗ ਵੀਜ਼ਾ ਹੀ ਕਹਾਂਗੇ। ਬ੍ਰਿਜਿੰਗ ਵੀਜ਼ਾ ਇਜ਼ ਬ੍ਰਿਜਿੰਗ ਵੀਜ਼ਾ। ਜਗਜੀਤ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੈਲੀ ਹੈ ਤੇ ਮੈਂ ਹੋਮ ਅਫੇਅਰ ਵਿਭਾਗ ਤੋਂ ਗੱਲ ਕਰ ਰਹੀ ਹਾਂ। ਜਿਵੇਂ ਕਿ ਮੈਂ ਜਾਣਦੀ ਹਾਂ ਕਿ ਤੁਸੀਂ ਆਪਣੇ ਬ੍ਰਿਜਿੰਗ ਵੀਜ਼ਾ ਦੇ ਬਾਰੇ ਜਾਣਨ ਲਈ ਮੈਨੂੰ ਫੋਨ ਕੀਤਾ ਹੈ, ਮੈਂ ਤੁਹਾਡੀ ਕਿਵੇਂ ਸਹਾਇਤਾ ਕਰ ਸਕਦੀ ਹਾਂ? ਗੁੱਡ, ਰਮਨ ਮਾਨ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹੋਮ ਅਫੇਅਰਸ ਵਿਭਾਗ ਤੋਂ ਕੈਲੀ ਗੱਲ ਕਰ ਰਹੀ ਹਾਂ। ਮੈਂ ਜਾਣਦੀ ਹਾਂ ਕਿ ਤੁਸੀਂ ਬ੍ਰਿਜਿੰਗ ਵੀਜ਼ਾ ਲਈ ਜਾਣਨ ਲਈ ਫੋਨ ਕੀਤਾ ਹੈ, ਦੱਸੋ ਮੈਂ ਤੁਹਾਡੀ ਕਿਵੇਂ ਸਹਾਇਤਾ ਕਰ ਸਕਦੀ ਹਾਂ? ਰਮਨਪ੍ਰੀਤ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੈਲੀ ਹੈ ਅਤੇ ਮੈਂ ਹੋਮ ਅਫੇਅਰ ਵਿਭਾਗ ਤੋਂ ਬੋਲਦੀ ਹਾਂ। ਮੈਂ ਸਮਝਦੀ ਹਾਂ ਕਿ ਤੁਸੀਂ ਅੱਜ ਆਪਣੇ ਬ੍ਰਿਜਿੰਗ ਵੀਜ਼ਾ ਦੇ ਬਾਰੇ ਜਾਣਨ ਲਈ ਫੋਨ ਕੀਤਾ ਹੈ, ਤਾਂ ਦੱਸੋ ਮੈਂ ਅੱਜ ਤੁਹਾਡੀ ਕਿਵੇਂ ਸਹਾਇਤਾ ਕਰ ਸਕਦੀ ਹਾਂ? ਗੁੱਡ, ਨੈਕਸਟ। ਹਾਂਜੀ, ਮੈਂ ਆਪਣੇ ਬ੍ਰਿਜਿੰਗ ਵੀਜ਼ੇ ਦੇ ਲਈ ਅਰਜ਼ੀ ਪਾਈ ਸੀ ਕਿਉਂਕਿ ਮੇਰੀ ਪਤਨੀ ਬਹੁਤ ਬਿਮਾਰ ਹੈ ਅਤੇ ਉਹ ਕੰਮ ਨਹੀਂ ਕਰ ਸਕਦੀ। ਨਵਦੀਪ। ਯੈਸ, ਆਈ ਹੈਵ ਅਪਲਾਈਡ ਫਾਰ ਬ੍ਰਿਜਿੰਗ ਵੀਜ਼ਾ। ਯੈਸ, ਆਈ ਹੈਵ ਅਪਲਾਈਡ ਐਪਲੀਕੇਸ਼ਨ ਫਾਰ ਬ੍ਰਿਜਿੰਗ ਵੀਜ਼ਾ। ਮਾਈ ਵਾਈਫ ਇਜ਼ ਵੈਰੀ ਸਿੱਕ ਐਂਡ ਸ਼ੀ ਇਜ਼ ਨਾਟ ਏਬਲ ਟੂ ਡੂ ਐਨੀ ਵਰਕ। ਗੁੱਡ, ਬਲਜੀਤ। Yes, I lodged an application for bridging visa. My wife is very sick and she is not able to do any work. Good. Jagjit. Yes, I have lodged an application to apply for a bridging visa. My wife, she is sick and she cannot work. Raman Man. Yes, I have applied for bridging visa because my wife is sick and she is not able to do work. Raman. Yes, I lodged an application for bridging visa because my wife is ill and she is not able to work. Good. Next. Okay. I can see that you have applied for protection visa and you're currently holding bridging visa E.
ਬਲਜੀਤ ਠੀਕ ਹੈ ਮੈਂ ਵੇਖ ਸਕਦੀ ਹਾਂ ਕਿ ਤੁਸੀਂ ਸੁਰੱਖਿਆ ਵੀਜ਼ਾ ਦੇ ਲਈ ਅਪਲਾਈ ਕੀਤਾ ਹੈ ਪਰ ਹੁਣ ਤੁਹਾਡੇ ਕੋਲ ਹਾਂਜੀ ਅਰਜੀ ਹਾਂਜੀ ਹਾਂਜੀ ਮੈਂ ਦੇਖ ਸਕਦੀ ਹਾਂ ਕਿ ਤੁਸੀਂ ਪ੍ਰੋਟੈਕਸ਼ਨ ਵੀਜ਼ੇ ਦੀ ਅਰਜੀ ਲਈ ਅਪਲਾਈ ਕੀਤਾ ਹੈ ਤੇ ਹੁਣ ਤੁਹਾਡੇ ਕੋਲ ਬ੍ਰਿਜਿੰਗ ਵੀਜ਼ਾ ਈ ਹੈ ਬਲਜੀਤ ਅਪਲਾਈ ਕਰਨਾ ਹੁੰਦਾ ਅਰਜੀ ਦੇ ਨਾਲ ਠੀਕ ਹੈ ਓਕੇ ਠੀਕ ਹੈ ਤੁਸੀਂ ਅਰਜੀ ਤੇ ਅਪਲਾਈ ਦੋਨੋਂ ਨਹੀਂ ਬੋਲੇ ਓਹੋ ਹਾਂਜੀ ਠੀਕ ਹੈ ਨਾ ਨਾ ਆਲ ਗੁੱਡ ਨਵਦੀਪ ਠੀਕ ਹੈ ਮੈਂ ਦੇਖ ਸਕਦੀ ਹਾਂ ਕਿ ਤੁਸੀਂ ਬ੍ਰਿਜਿੰਗ ਵੀਜ਼ਾ ਮੈਂ ਦੇਖ ਸਕਦੀ ਹਾਂ ਕਿ ਤੁਸੀਂ ਸੁਰੱਖਿਆ ਵੀਜ਼ਾ ਦੀ ਅਰਜੀ ਪਾਈ ਹੋਈ ਹੈ ਅਤੇ ਇਸ ਟਾਈਮ ਤੁਹਾਡੇ ਕੋਲੇ ਬ੍ਰਿਜਿੰਗ ਵੀਜ਼ਾ ਹੀ ਹੈ ਗੁੱਡ ਜਗਜੀਤ ਠੀਕ ਹੈ ਜਿਵੇਂ ਕਿ ਮੈਂ ਦੇਖ ਸਕਦੀ ਹਾਂ ਕਿ ਤੁਸੀਂ ਸੁਰੱਖਿਆ ਵੀਜ਼ਾ ਦੀ ਅਰਜੀ ਪਾਈ ਹੋਈ ਹੈ ਤੇ ਹੁਣ ਤੁਹਾਡੇ ਕੋਲ ਬ੍ਰਿਜਿੰਗ ਵੀਜ਼ਾ ਈ ਹੈ ਗੁੱਡ ਰਮਨ ਠੀਕ ਹੈ ਮੈਂ ਦੇਖ ਸਕਦੀ ਹਾਂ ਕਿ ਤੁਸੀਂ ਸੁਰੱਖਿਆ ਵੀਜ਼ਾ ਦੇ ਲਈ ਅਰਜੀ ਪਾਈ ਹੋਈ ਹੈ ਤੇ ਮੌਜੂਦਾ ਤੌਰ ਤੇ ਤੁਸੀਂ ਬ੍ਰਿਜਿੰਗ ਵੀਜ਼ਾ ਈ ਧਾਰਕ ਹੋ ਗੁੱਡ ਰਮਨ ਮਾਨ ਹੁਣ ਮੈਂ ਹੋਲਡਰ ਵੀ ਲਾਤਾ ਵੈਰੀ ਗੁੱਡ ਰਮਨ ਧਾਰਕ ਕਿਸੇ ਨੇ ਨਹੀਂ ਬੋਲਿਆ ਨੈਕਸਟ ਥੈਂਕ ਯੂ ਹਾਂਜੀ ਠੀਕ ਹੈ ਮੈਂ ਇਸ ਵੀਜ਼ੇ ਤੇ ਕੰਮ ਨਹੀਂ ਕਰ ਸਕਦਾ ਤੇ ਨਾ ਹੀ ਮੇਰੇ ਕੋਲ ਕੋਈ ਜਮ੍ਹਾਂ ਰਾਸ਼ੀ ਬਚੀ ਹੈ ਕੀ ਮੈਨੂੰ ਇਸ ਵੀਜ਼ੇ ਤੇ ਕੰਮ ਕਰਨ ਦੀ ਇਜਾਜ਼ਤ ਮਿਲ ਸਕਦੀ ਹੈ ਰਮਨ ਮਾਨ ਮੈਮ ਪਿਛਲਾ ਸੈਂਟੈਂਸ ਮੈਂ ਬੋਲ ਰਹੀ ਸੀ ਹਾਲੇ ਮੈਂ ਤੁਹਾਨੂੰ ਕਿਹਾ ਤੁਸੀਂ ਆਈ ਥਿੰਕ ਤੁਸੀਂ ਉੱਥੇ ਨਹੀਂ ਸੀ ਤਾਂ ਕਰਕੇ ਫਿਰ ਮੈਂ ਸਟਾਰਟ ਕਰਦਾ ਤੁਸੀਂ ਇਹ ਵਾਲਾ ਸੁਣਿਆ ਮੈਮ ਰਿਪੀਟ ਕਰ ਦਿਓ ਪਲੀਜ਼ ਹਾਂਜੀ ਸ਼ੋਰ ਐਂਡ ਯੂ ਆਰ ਕਰੰਟਲੀ ਹੋਲਡਿੰਗ ਬ੍ਰਿਜਿੰਗ ਵੀਜ਼ਾ ਈ ਹਾਂਜੀ ਮੈਂ ਇਸ ਵੀਜ਼ੇ ਤੇ ਕੰਮ ਨਹੀਂ ਕਰ ਸਕਦਾ ਤੇ ਨਾ ਹੀ ਮੇਰੇ ਕੋਲ ਕੋਈ ਜਮ੍ਹਾਂ ਰਾਸ਼ੀ ਬਚੀ ਹੈ ਕੀ ਮੈਨੂੰ ਇਸ ਵੀਜ਼ੇ ਤੇ ਕੰਮ ਕਰਨ ਦੀ ਇਜਾਜ਼ਤ ਮਿਲ ਸਕਦੀ ਹੈ ਹਾਂਜੀ ਬੋਲੋ ਰਮਨ ਮਾਨ ਓਕੇ ਆਈ ਕੈਨ ਨਾਟ ਡੂ ਵਰਕ ਐਟ ਦਿਸ ਵੀਜ਼ਾ ਐਂਡ ਫੋਰ ਨਾਓ ਆਈ ਹੈਵ ਨੋ ਮਨੀ ਸੋ ਕੈਨ ਆਈ ਗੈਟ ਪਰਮਿਸ਼ਨ ਟੂ ਡੂ ਵਰਕ ਐਟ ਦਿਸ ਵੀਜ਼ਾ ਨਵਦੀਪ ਮੈਂ ਆਈ ਕੈਨੋਟ ਵਰਕ ਔਨ ਦਿਸ ਵੀਜ਼ਾ ਐਂਡ ਆਈ ਐਮ ਨੋਟ ਐਂਡ ਆਈ ਐਮ ਲੈਫਟ ਵਿਦ ਨੋ ਮਨੀ ਕੈਨ ਆਈ ਗੈਟ ਪਰਮਿਸ਼ਨ ਟੂ ਵਰਕ ਔਨ ਦਿਸ ਵੀਜ਼ਾ ਆਈ ਡੋਂਟ ਹੈਵ ਐਨੀ ਸੇਵਿੰਗਸ ਠੀਕ ਹੈ ਰਮਨਪ੍ਰੀਤ Yes, I'm not able to work on this visa and I don't have any savings. Can I get permission to work on this visa? Good. Baljeet? Yes, I can't work on this visa and I don't have any saving. Can I get permission to work on this visa? Jagjeet? I cannot work on this visa and I don't have any saving. Can I get a working right on this visa? Right. Can I get permission to work? Can I get permission to work? वैसे working right नहीं जितना नॉर्मल हाँ you can say रमन it's working not working right मैं क्या मैम उसे हक कर गया ना कि मैं काम करने का हक नहीं है नहीं वैसे क्योंकि main अपना काम करने की permission तो working right से बनता है हाँ जी next unfortunately there are work restrictions on this visa subclass so I'm sorry I can't help you with that जी ਹਾਂਜੀ ਮੈਮ ਮੈਂ ਮੈਨੂੰ ਮਾਫ ਬਦਕਿਸਮਤ ਮੈਨੂੰ ਮਾਫ ਕਰਨਾ ਬਸ ਬਦਕਿਸਮਤੀ ਨਾਲ ਆਪਾਂ ਇਸ ਵਿਜ਼ੇ ਤੇ ਕੰਮ ਕਰਨ ਦੀ ਪਰਮਿਸ਼ਨ ਨਹੀਂ ਦੇ ਸਕਦੇ ਕੰਮ ਕਰਨ ਦੀ ਨਹੀਂ ਪਰਮਿਸ਼ਨ ਨਹੀਂ ਦੇ ਸਕਦੇ ਪਾਬੰਦੀ ਹੈ ਕੰਮ ਕਰਨ ਦੀ ਹਾਂਜੀ ਪਾਬੰਦੀ ਹੈ ਅੱਗੇ ਭੁੱਲ ਗਿਆ ਮੈਮ ਸੋਰੀ ਕੰਮ ਕਰਨ ਦੀ ਪਾਬੰਦੀ ਹੈ ਨਹੀਂ ਨਹੀਂ ਉਹਨੇ ਕਿਹਾ ਸੀ ਅਨਫੋਰਚੁਨੇਟਲੀ ਯੂ ਕਾਂਟ ਵਰਕ ਔਨ ਦਿਸ ਵੀਜ਼ਾ ਠੀਕ ਹੈ ਨਾ ਮਤਲਬ ਇਸ ਵੀਜ਼ੇ ਤੇ ਕੰਮ ਕਰਨ ਲਈ ਪਾਬੰਦੀ ਹੈ ਹਾਂਜੀ ਐਂਡ ਆਈ ਅਪੋਲੋਜਾਈਜ਼ ਦੈਟ ਆਈ ਕਾਂਟ ਹੈਲਪ ਯੂ ਵਿਦ ਦੈਟ ਓਕੇ ਤੇ ਮੈਂ ਮਾਫੀ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਇਸ ਵਿੱਚ ਕੋਈ ਸਹਾਇਤਾ ਨਹੀਂ ਕਰ ਸਕਦੀ ਹਾਂਜੀ ਗੁੱਡ ਨਵਦੀਪ ਮੈਨੂੰ ਮਾਫ ਕਰਨਾ ਬਦਕਿਸਮਤੀ ਨਾਲ ਇਸ ਵੀਜ਼ੇ ਉੱਤੇ ਕੰਮ ਕਰਨ ਦੀਆਂ ਪਾਬੰਦੀਆਂ ਹਨ ਅਤੇ ਮੈਂ ਇਸ ਵਿੱਚ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੀ ਅਸੀਂ ਮਾਫ ਕਰਨਾ ਮੈਂ ਇਸ ਵਿੱਚ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੀ ਉਹਨੇ ਮਾਫ ਕਰਨ ਦੀ ਗੱਲ ਸਿਰਫ ਇੱਕੋ ਵਾਰ ਕੀਤੀ ਹੈ ਪਹਿਲਾਂ ਕੀਤੀ ਕਿ ਬਾਅਦ ਚ ਮੈਮ ਬਾਅਦ ਚ ਕੀਤੀ ਹੈ ਓਕੇ ਹਾਂਜੀ
ਜਗਜੀਤ ਬਦਕਿਸਮਤੀ ਨਾਲ ਇਸ ਵੀਜ਼ੇ ਉੱਤੇ ਕੰਮ ਕਰਨ ਦੀਆਂ ਪਾਬੰਦੀਆਂ ਹਨ ਤੇ ਮੈਂ ਇਸ ਤੇ ਉੱਤੇ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੀ ਮੈਨੂੰ ਮਾਫ ਕਰਨਾ ਠੀਕ ਹੈ ਠੀਕ ਹੈ ਮੈਂ ਮਾਫੀ ਚਾਹੁੰਦੀ ਹਾਂ ਕਿ ਮੈਂ ਇਸ ਵਿੱਚ ਤੁਹਾਡੀ ਸਹਾਇਤਾ ਨਹੀਂ ਕਰ ਸਕਦੀ ਗੁੱਡ ਰਮਨ ਮਾਨ ਹਾਂਜੀ ਬਦਕਿਸਮਤੀ ਨਾਲ ਤੁਹਾਡੇ ਵੀਜ਼ੇ ਤੇ ਕੰਮ ਕਰਨ ਦੀਆਂ ਪਾਬੰਦੀਆਂ ਹਨ ਮੈਂ ਮਾਫੀ ਚਾਹੁੰਦੀ ਹਾਂ ਕਿ ਮੈਂ ਇਸ ਵਿੱਚ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੀ ਠੀਕ ਹੈ ਰਮਨਪ੍ਰੀਤ ਬਦਕਿਸਮਤੀ ਨਾਲ ਵੀਜ਼ੇ ਦੀ ਇਸ ਉਪ ਜਮਾਤ ਤੇ ਕੰਮ ਕਰਨ ਦੀਆਂ ਪਾਬੰਦੀਆਂ ਹਨ ਮੈਂ ਮਾਫੀ ਚਾਹੁੰਦੀ ਹਾਂ ਕਿ ਮੈਂ ਇਸ ਵਿੱਚ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੀ ਠੀਕ ਹੈ ਸਬ ਕਲਾਸ ਕੀ ਬੋਲਿਆ ਨਾ ਇਸਨੇ ਹਾਂਜੀ ਤੁਸੀਂ ਇਹਨੂੰ ਸ਼੍ਰੇਣੀ ਵੀ ਕਹਿ ਸਕਦੇ ਹੋ ਯੈਸ ਦਮਨ ਮੈਮ ਜਿਵੇਂ ਹੁਣ ਸੈਂਟੈਂਸ ਦੇ ਵਿੱਚ ਆ ਰਿਹਾ ਵਾ ਕਿ ਮਾਫ਼ੀ ਬਾਅਦ ਵਿੱਚ ਮੰਗੀ ਹੈ ਜਾਂ ਕਿੱਦਾਂ ਉਹਦੇ ਵਿੱਚ ਹੁਣ ਜਿੱਦਾਂ ਕਈ ਸੈਂਟੈਂਸ ਆਪਾਂ ਪਹਿਲੋਂ ਇੰਗਲਿਸ਼ 'ਚ ਕਰਦੇ ਹੁੰਦੇ ਕਿ ਪੈਸਿਵ ਦੇ ਵਿੱਚ ਵੀ ਬੋਲ ਸਕਦੇ ਇੱਦਾਂ ਇਹਦੇ ਵਿੱਚ ਵੀ ਹੋ ਜਾਂਦਾ ਕਿ ਆਪਾਂ ਪਹਿਲੋਂ ਪਹਿਲਾਂ ਦੋ ਸੈਂਟੈਂਸਿਸ ਲੱਗ ਸੀ ਠੀਕ ਹੈ ਨਾ ਜੀ ਹਾਂ ਉਹਨੇ ਪਹਿਲੇ ਕਿਹਾ ਸੀ ਕਿ ਅਨਫੋਰਚੂਨੇਟਲੀ ਇਸ ਵੀਜ਼ਾ ਤੇ ਮਤਲਬ ਤੁਹਾਡੀ ਪਾਬੰਦੀ ਹੈ ਠੀਕ ਹੈ ਕੰਮ ਕਰਨ ਦੀ ਜੀ ਉਸ ਤੋਂ ਬਾਅਦ ਉਹਨੇ ਮਾਫ਼ੀ ਮੰਗੀ ਸੀ ਕਿ ਮੈਂ ਤੁਹਾਡੀ ਹੈਲਪ ਨਹੀਂ ਕਰ ਸਕਦੀ ਠੀਕ ਹੈ ਜੀ ਪਰ ਜੇ ਉਹਦਾ ਮੀਨਿੰਗ ਸੇਮ ਰਹੇ ਪਰ ਆਪਾਂ ਮਤਲਬ ਕਿ ਪੈਸਿਵ ਜਿੱਦਾਂ ਕਾਈਂਡ ਆਫ ਕਰ ਦਿੰਦੇ ਨੇ ਇੰਗਲਿਸ਼ ਨੂੰ ਤੇ ਇਦਾਂ ਇਹਨੂੰ ਵੀ ਬਣਾ ਸਕਦੇ ਪੰਜਾਬੀ ਹਾਂਜੀ ਮੀਨਿੰਗ ਸੇਮ ਹੋਣਾ ਚਾਹੀਦਾ ਸਿਰਫ ਗੱਲ ਦਾ ਠੀਕ ਹੈ ਜੀ ਠੀਕ ਹੈ ਨਾ ਗੱਲ ਅੱਗੇ ਪਿੱਛੇ ਹੋ ਜਾਵੇ ਦੈਟਸ ਨਾਟ ਅ ਬਿਗ ਇਸ਼ੂ ਬਟ ਮੇਕ ਸ਼ੋਰ ਕਿ ਤੁਸੀਂ ਉਹਦਾ ਮੀਨਿੰਗਸ ਬਿਲਕੁਲ ਸਹੀ ਲਾਈਕ ਕਨਵੇ ਕਰ ਰਹੇ ਹੋ ਠੀਕ ਹੈ ਜੀ ਠੀਕ ਹੈ ਨਾ ਜੀ ਐਨੀ ਮੋਰ ਕੁਐਸਚਨ ਨਹੀਂ ਫਿਲਹਾਲ ਨਹੀਂ ਓਕੇ everyone done with this segment okay next ਮੈਨੂੰ ਕੰਮ ਦੀ ਬਹੁਤ ਲੋੜ ਹੈ ਮੇਰੀ ਪਤਨੀ ਦਾ ਇਲਾਜ ਬਹੁਤ ਹੀ ਮਹਿੰਗਾ ਹੈ ਤੇ ਮੈਨੂੰ ਉਸ ਦੇ ਲਈ ਪੈਸੇ ਦੀ ਲੋੜ ਹੈ ਕੀ ਮੈਂ ਕਿਸੇ ਹੋਰ ਵੀਜ਼ੇ ਦੇ ਲਈ ਅਰਜ਼ੀ ਦੇ ਸਕਦਾ ਤਾਂ ਕਿ ਮੈਂ ਕੰਮ ਕਰ ਸਕਾਂ ਬਲਜੀਤ I really need work because my wife treatment is very costly and I want to do work can I apply for any other visa so I can get work so I can get permission to do work No, that's fine. So I can work. ਤੁਸੀਂ ਇੱਕ ਲਾਈਨ ਵਿੱਚ ਮਿਸ ਕੀਤੀ ਹੈ ਮਾਈ ਵਾਈਫ ਟ੍ਰੀਟਮੈਂਟ ਇਜ਼ ਵੈਰੀ ਐਕਸਪੈਂਸਿਵ ਤੁਸੀਂ ਇਹ ਬੋਲੇ ਹੈ ਹਾਂਜੀ ਪਰ ਮੈਨੂੰ ਇਸ ਲਈ ਪੈਸੇ ਚਾਹੀਦੇ ਹਨ ਆਈ ਨੀਡ ਮਨੀ ਫॉर दैट ਆਈ ਰੀਲੀ ਨੀਡ ਮਨੀ ਫॉर दैट ਹੇਅਰ ਹਾਂਜੀ ਗੁੱਡ ਨਵਦੀਪ ਮੈਨੂੰ ਕੰਮ ਦੀ ਲੋੜ ਹੈ ਆਈ ਰੀਲੀ ਨੀਡ ਵਰਕ ਆਈ ਐਮ ਰੀਲੀ ਇਨ ਨੀਡ ਆਫ ਵਰਕ ਐਸ ਮਾਈ ਵਾਈਫ ਟ੍ਰੀਟਮੈਂਟ ਇਜ਼ ਰੀਲੀ ਐਕਸਪੈਂਸਿਵ ਐਂਡ ਆਈ ਨੀਡ ਮਨੀ ਫॉर दैट ਕੈਨ ਆਈ ਲੋਗ Can I apply for any other visa so that I can work? Good. Jagjit? I really need to work because my wife's treatment is very expensive and I have to work. Can I apply on any other visa on which I can work? Jagjit, you said the same as Jagjit, Baljeet wali. So that I can work, I have to come only once, not two times. ਉਹਨੇ ਕਿਹਾ ਸੀ ਆਈ ਨੀਡ ਮਨੀ ਫੋਰ ਦੈਟ ਓਕੇ ਠੀਕ ਹੈ ਮੈਨੂੰ ਇਸ ਲਈ ਪੈਸੇ ਦੀ ਲੋੜ ਹੈ ਠੀਕ ਹੈ ਰਮਨ ਮਾਨ ਹਾਂਜੀ ਆਈ ਰੀਅਲੀ ਨੀਡ ਵਰਕ ਬਿਕੋਜ਼ ਮਾਈ ਵਾਈਫਸ ਟ੍ਰੀਟਮੈਂਟ ਇਜ਼ ਵੈਰੀ ਐਕਸਪੈਂਸਿਵ ਸੋ ਕੈਨ ਆਈ ਅਪਲਾਈ ਫੋਰ ਅਦਰ ਵੀਜ਼ਾ ਔਨ ਵਿਚ ਆਈ ਕੈਨ ਵਰਕ ਗੁੱਡ ਰਮਨ ਪ੍ਰੀਤ ਆਈ ਰੀਅਲੀ ਨੀਡ ਅ ਵਰਕ ਮਾਈ ਵਾਈਫਸ ਟ੍ਰੀਟਮੈਂਟ ਇਜ਼ ਸੋ ਐਕਸਪੈਂਸਿਵ ਸੋ ਆਈ ਨੀਡ ਅ ਮਨੀ ਕੈਨ ਆਈ ਅਪਲਾਈ ਫੋਰ ਅਦਰ ਵੀਜ਼ਾ ਸੋ ਦੈਟ ਆਈ ਕੈਨ ਵਰਕ ਗੁੱਡ ਨੈਕਸਟ I'm sorry to hear that, but you cannot apply for any other visa. However, you will get the outcome of your current visa application within 5 to 7 business days via post. Baljeet, ਮੈਨੂੰ ਮਾਫ ਕਰਨਾ ਤੁਸੀਂ ਕਿਸੇ ਵੀ ਹੋਰ ਵੀਜ਼ੇ ਦੇ ਲਈ ਅਰਜ਼ੀ ਨਹੀਂ ਪਾ ਸਕਦੇ ਪਰ ਤੁਹਾਡੇ ਇਸ ਵੀਜ਼ੇ ਦਾ ਰਿਜ਼ਲਟ ਕੀ ਕਹਿੰਦੇ ਹੁੰਦੇ ਆ ਪਰ ਤੁਸੀਂ ਤੁਹਾਡੇ ਇਸ ਵੀਜ਼ੇ ਦਾ ਰਿਜ਼ਲਟ 5 to 7 ਕੰਮ ਵਾਲੇ ਦਿਨਾਂ ਵਿੱਚ ਆ ਜਾਵੇਗਾ ਹਾਂਜੀ ਕੰਮ ਕਾਜੀ ਦਿਨਾਂ ਵਾਲੇ ਆ ਜਾਏਗਾ ਕੰਮ ਕਾਜੀ ਵਾਲੇ ਦਿਨਾਂ ਛੱਡ ਗਿਆ ਮੈਂ ਵੀ ਰਿਜ਼ਲਟ ਦਾ ਕੀ ਹੁੰਦਾ ਹੈ ਪੰਜਾਬੀ ਨਤੀਜਾ ਹਾਂਜੀ ਨਤੀਜਾ ਜੀ ਨਵਦੀਪ ਮੈਨੂੰ ਸੁਣ ਕੇ ਬਹੁਤ ਦੁੱਖ ਹੋਇਆ ਪਰ ਤੁਸੀਂ ਹੋਰ ਅਰਜ਼ੀ ਨਹੀਂ ਪਾ ਸਕਦੇ ਵੀਜ਼ੇ ਦੀ ਅਰਜ਼ੀ ਹਾਂ ਤੁਸੀਂ ਹੋਰ ਵੀਜ਼ੇ ਦੀ ਅਰਜ਼ੀ ਨਹੀਂ ਪਾ ਸਕਦੇ ਪਰ ਤੁਸੀਂ ਆਪਣੇ ਇਸ ਵੀਜ਼ੇ ਦਾ ਨਤੀਜਾ 5 to 7 ਕਾਰਜ ਦਿਨਾਂ ਵਿੱਚ ਪਰ ਤੁਹਾਨੂੰ ਇਸ ਵੀਜ਼ੇ ਦਾ
ਨਤੀਜਾ 5 ਤੋਂ 7 ਕਾਰਜੀ ਦਿਨਾਂ ਵਿੱਚ ਮਿਲ ਜਾਊਗਾ ਕੰਮਕਾਜੀ ਕੰਮਕਾਜੀ ਦਿਨਾਂ ਵਿੱਚ ਮਿਲ ਜਾਊਗਾ ਦਿਨਾਂ ਵਿੱਚ ਡਾਕ ਦੁਆਰਾ ਮਿਲ ਜਾਵੇਗਾ ਡਾਕ ਦੁਆਰਾ ਮਿਲ ਜਾਏ ਡਾਕ ਦੁਆਰਾ ਹਾਂਜੀ ਰਮਨ ਮਾਨ ਹਾਂਜੀ ਮੈਨੂੰ ਇਹ ਸੁਣ ਕੇ ਬਹੁਤ ਦੁੱਖ ਲੱਗਾ ਪਰ ਤੁਸੀਂ ਕਿਸੇ ਹੋਰ ਵੀਜ਼ੇ ਦੀ ਅਰਜ਼ੀ ਨਹੀਂ ਪਾ ਸਕਦੇ ਪਰ ਤੁਹਾਨੂੰ ਇਸ ਵੀਜ਼ੇ ਦਾ ਨਤੀਜਾ 5 ਤੋਂ 7 ਕੰਮਕਾਜੀ ਦਿਨਾਂ ਵਿੱਚ ਡਾਕ ਰਾਹੀਂ ਮਿਲ ਜਾਵੇਗਾ ਜਗਜੀਤ ਮੈਨੂੰ ਇਹ ਸੁਣ ਕੇ ਬਹੁਤ ਦੁੱਖ ਲੱਗਾ ਤੁਸੀਂ ਕਿਸੇ ਹੋਰ ਵੀਜ਼ੇ ਦੇ ਲਈ ਅਰਜ਼ੀ ਨਹੀਂ ਪਾ ਸਕਦੇ ਪਰ ਤੁਹਾਨੂੰ ਆਪਣੇ ਇਸ ਵੀਜ਼ੇ ਦਾ ਨਤੀਜਾ 5 ਤੋਂ 7 ਕੰਮਕਾਜੀ ਦਿਨਾਂ ਦੇ ਵਿੱਚ ਡਾਕ ਦੇ ਦੁਆਰਾ ਮਿਲ ਜਾਵੇਗਾ ਗੁੱਡ ਰਮਨਪ੍ਰੀਤ ਇਹ ਸੁਣ ਕੇ ਅਫਸੋਸ ਹੋਇਆ ਪਰ ਤੁਸੀਂ ਹੋਰ ਵੀਜ਼ੇ ਦੇ ਲਈ ਅਰਜ਼ੀ ਨਹੀਂ ਪਾ ਸਕਦੇ ਹੋ ਪਰ ਤੁਹਾਡੇ ਮੌਜੂਦਾ ਵੀਜ਼ੇ ਦੀ ਅਰਜ਼ੀ ਦਾ ਨਤੀਜਾ 5 ਤੋਂ 7 ਕਾਰੋਬਾਰ ਦਿਨਾਂ ਦੇ ਵਿੱਚ ਡਾਕ ਰਾਹੀਂ ਆ ਜਾਵੇਗਾ ਗੁੱਡ ਆਲ ਦ ਨੈਕਸਟ ਠੀਕ ਹੈ ਜੀ ਤੇ ਕੀ ਤੁਸੀਂ ਉਸ ਦਾ ਨਤੀਜਾ ਮੇਰੇ ਘਰ ਦੇ ਪਤੇ ਤੇ ਭੇਜ ਸਕਦੇ ਹੋ ਮੇਰਾ ਪਤਾ ਹੈ 2 ਸਟੈਨਲੀ ਸਟਰੀਟ ਰਿਚਮੰਡ ਐਂਡ ਵਨ ਮੋਰ ਥਿੰਗ ਜੇ ਕੋਈ ਐਡਰੈਸ ਆਉਂਦਾ ਹੈ ਕੋਈ ਫੋਨ ਨੰਬਰ ਹੈ ਕਿਸੇ ਤਰ੍ਹਾਂ ਦਾ ਕੋਈ ਨੰਬਰ ਹੈ ਐਗਜੈਕਟ ਹੋਣੇ ਚਾਹੀਦੇ ਹੈ ਗਲਤ ਨਹੀਂ ਹੋਣੇ ਚਾਹੀਦੇ ਠੀਕ ਹੈ ਹਾਂਜੀ ਨਵਦੀਪ ਯੂ ਸਟਾਰਟ ਆਲ ਰਾਈਟ ਕੈਨ ਯੂ ਪੋਸਟ ਦੀ ਰਿਜ਼ਲਟ ਕੈਨ ਯੂ ਪੋਸਟ ਦਾ ਰਿਜ਼ਲਟ ਔਨ ਮਾਈ ਐਡਰੈਸ ਹਾਊਸ ਨੰਬਰ 2 ਸਟੈਨਲੀ ਸਟਰੀਟ ਰਿਚਮੰਡ ਗੁੱਡ ਬਲਜੀਤ Okay, could you please post the result on my home address? The address is 2 Stanley Street, Richmond. Raman? Maan? all right. Could you please post his result on my address, 2 Stanley Street, Richmond? Jagjeet? Okay. Could you please send the result on my home address, which is 2 Stanley Street, Richmond? Very good. Ramanpreet. Okay, can you send the result on my home address? That is 2 Stanley Street, Richmond. Okay, good. Next. Ma'am, question. Hanji. Ma'am, can you aega, could you aega? Will you be able? Okay, will you be able? Okay. Tusi sare apni thodi thodi grammar theek karo. ਕੁੱਡ ਵੀ ਤਾਂ ਆ ਹੀ ਸਕਦਾ ਮੈਡਮ ਜੇ ਇਦਾਂ ਉਹਨੇ ਕਿਹਾ ਕਿ ਤੁਸੀਂ ਕਰ ਸਕਦੇ ਹੋ ਕੁਡ ਯੂ ਪਲੀਜ਼ ਕਿ ਨਹੀਂ ਵਿਲ ਯੂ ਬੀ ਏਬਲ ਟੂ ਉਹ ਵੀ ਓਕੇ ਕਿਉਂਕਿ ਉਹ ਫੀਚਰ ਚ ਚਲਾ ਗਿਆ ਨਾ ਹਾਂਜੀ ਠੀਕ ਦੈਟਸ ਅ ਫਿਊਚਰ ਸੈਂਟੈਂਸ ਅੱਛਾ ਗ੍ਰਾਮਰ ਦੀ ਮੈਡਮ ਸੌਰੀ ਕੁਡ ਯੂ ਪਲੀਜ਼ ਸੈਂਡ ਦ ਬੀ ਲਾਈਕ ਇਟਸ ਨਾਟ ਰੋਂਗ ਬਟ ਦੈਟਸ ਨਾਟ ਦਾ ਕਰੈਕਟ ਯੂਜ਼ ਆਫ ਗ੍ਰਾਮਰ ਸੌਰੀ ਟੂ ਇੰਟਰਪਟ ਯੂ ਵੈਸੇ ਗ੍ਰਾਮਰ ਦੀ ਕਿੰਨੀ ਕੁ ਪੈਨਲਟੀ ਪੈਂਦੀ ਆ ਪੇਪਰ ਚ ਪਤਾ ਚੱਲੂਗਾ ਜਗਜੀਤ ਮੈਂ ਤਾਂ ਇਹ ਦੇਖਿਆ ਕਿ ਉਹਨਾਂ ਨੇ ਜਨ ਉਹਦੇ ਚ ਲਿਖਿਆ ਹੋਇਆ ਨਾ ਇਨਫੋਰਮੇਸ਼ਨ ਦੇ ਵਿੱਚ ਕਿ ਅਸੀਂ ਆਹ ਚੀਜ਼ਾਂ ਦੇ ਦਿੰਦੇ ਉਹ ਚ ਗ੍ਰਾਮਰ ਨਹੀਂ ਹੈਗੀ ਨਹੀਂ ਹੈਗੀ ਨਾ ਪਰ ਆਪਾਂ ਗ੍ਰਾਮਰ ਤੇ ਝੱਡੇ ਗੱਡੇ ਹੋ ਲਿਆ ਹਾਂ ਬਟ ਨਹੀਂ ਪਰ ਇਹ ਵੀ ਨਹੀਂ ਨਾ ਕਿ ਪਾਸਟ ਜੋ ਤੁਸੀਂ ਤੁਹਾਡਾ ਟੈਂਸ ਨਹੀਂ ਨਹੀਂ ਦੈਟ ਚੇਂਜ ਦਾ ਮੀਨਿੰਗ ਇਹ ਬੰਦਾ ਕਰਦਾ ਨਹੀਂ ਇੰਨਾ ਕਿ ਤਾਂ ਚਲੋ ਪਤਾ ਲੱਗ ਹੀ ਜਾਂਦਾ ਕਿ ਪਾਸਟ ਚ ਚੱਲ ਰਹੀ ਹੈ ਕਨਵਰਸੇਸ਼ਨ ਫਿਊਚਰ ਚ ਚੱਲ ਰਹੀ ਹੈ ਨਾ ਇਸ ਗੱਲ ਦਾ ਧਿਆਨ ਰੱਖਣਾ ਮੈਂ ਵੀ ਹੁਣ ਤਾਂ ਹੀ ਟੈਂਸ ਨਹੀਂ ਕਰੇ ਮੈਂ ਕਿਹਾ ਕਿ ਹੁਣ ਇੰਨਾ ਤਾਂ ਪਤਾ ਹੀ ਹੈ ਕਿ ਇਹ ਪਾਸਟ ਆਫਟਰ ਕਿਉਂਕਿ ਪਤਾ ਕੀ ਗੱਲ ਆਈ ਥਿੰਕ ਸੌਰੀ ਜੇ ਤੁਸੀਂ ਗ੍ਰਾਮਰ ਵੱਲ ਜ਼ਿਆਦਾ ਧਿਆਨ ਦੇਣ ਲੱਗ ਪੈਣਾ ਆਪਾਂ ਹੋਰ ਗਲਤੀਆਂ ਕਰਨ ਲੱਗ ਪੈਣਾ ਉੱਥੇ ਹਾਂ ਫਿਰ ਇਹ ਹੁੰਦਾ ਹੈ ਇਹ ਪਾਸਟ ਆ ਪ੍ਰੈਜ਼ੈਂਟ ਕੀ ਆ ਉਧਰ ਨੂੰ ਧਿਆਨ ਹੋਣਾ ਲੱਗ ਕੁੱਡ ਲੈਣੀ ਹਾਂ ਬਟ ਮੇਕ ਸ਼ੋਰ ਕਿ ਕਰੈਕਟ ਯੂਜ਼ ਹੋਣਾ ਚਾਹੀਦਾ ਹੈ ਸੌਰੀ ਇੱਕ ਚੀਜ਼ ਮੈਂ ਰਮਨ ਹੋਰ ਨੋਟਿਸ ਕੀਤੀ ਮੈਂ ਵੀ ਤੁਸੀਂ ਉਹ ਕੀਤੇ ਹੋਏ ਜਦੋਂ ਆਪਾਂ ਡਾਇਲੋਗ ਘਰ ਪ੍ਰੈਕਟਿਸ ਕਰਦੇ ਆ ਨਾ ਤੇ ਜੇ ਸੁਣ ਕੇ ਸਟ੍ਰੇਟ ਵੇ ਆਪਾਂ ਉਸ ਵੇਲੇ ਬੋਲਦੇ ਨੇ ਤੇ ਇੰਨੀਆਂ ਗਲਤੀਆਂ ਨਹੀਂ ਹੁੰਦੀਆਂ ਹਨਾ ਮਾੜੇ ਮਾੜੇ ਕੀਵਰਡਸ ਲਿਖ ਕੇ ਹਨਾ ਮੈਂ ਕਿਵੇਂ ਮਤਲਬ ਨਹੀਂ ਸਮਝੀ ਜਿੱਦਾਂ ਆਪਾਂ ਘਰ ਪ੍ਰੈਕਟਿਸ ਕਰੀਦੀ ਹੈ ਨਾ ਹੁਣ ਤਾਂ ਚਲੋ ਆਪਣੀ ਟਰਨ ਇੱਕ ਇੱਕ ਦੇ ਬਾਅਦ ਹੁੰਦੀ ਹੈ ਜਿੱਦਾਂ ਹੁਣ ਆਪਾਂ ਘਰ ਇਕੱਲੇ ਬਹਿ ਕੇ ਪ੍ਰੈਕਟਿਸ ਕਰੀਦੀ ਆ ਇੱਕ ਹੁਣ ਆਪਾਂ ਸੈਗਮੈਂਟ ਸੁਣ ਲਿਆ ਉਹਨੂੰ ਫਟਾਫਟ ਬੋਲਤਾ ਤੇ ਕਈ ਵਾਰ ਉਹ ਕੀਵਰਡ ਲਿਖਣ ਦੀ ਲੋੜ ਵੀ ਨਹੀਂ ਪੈਂਦੀ ਹੈਗੀ ਐਗਜ਼ੈਕਟਲੀ ਕਿਉਂਕਿ ਤੁਸੀਂ ਉਸੇ ਵੇਲੇ ਸੁਣਿਆ ਤੁਸੀਂ ਉਸੇ ਵੇਲੇ ਬੋਲਤਾ ਸ਼ਾਰਟ ਟਰਮ ਮੈਂ ਦੈਟ ਵਿਲ ਬੀ ਸੇਮ ਇਨ ਐਗਜ਼ਾਮ ਐਸ ਵੈਲ ਕਿਉਂਕਿ ਮੈਂ ਦੇਖਿਆ ਜੇ ਕੀਵਰਡ ਆਪਾਂ ਲਿਖ ਵੀ ਲੈਨੇ ਆ ਤੇ ਫਿਰ ਉਹ ਜ਼ਿਆਦਾ ਸਾਡਾ ਧਿਆਨ ਕੀਵਰਡ ਦੀ ਚਲ ਜਾਂਦਾ ਲਿਖਣ ਵਾਲੇ ਹੁਣ ਇੱਥੇ ਸਟੂਡੈਂਟ ਜ਼ਿਆਦਾ ਹੁੰਦੇ ਆ ਇੱਕ ਇੱਕ ਦੀ ਟਰਨ ਆਣੀ ਹੈ ਤੁਸੀਂ ਉਦੋਂ ਤੱਕ ਜਦੋਂ ਤੱਕ ਤੇਰੀ ਟਰਨ ਆਉਂਦੀ ਹੈ ਤੁਸੀਂ ਭੁੱਲ ਜਾਂਦੇ ਹੋ ਡੈਫੀਨਿਟਲੀ ਹਾਂਜੀ ਨਹੀਂ ਇੱਕ ਤਾਂ ਚਲੋ ਲਿਖਣਾ ਬਣਦਾ ਹੀ ਆ ਹਾਂਜੀ ਪਰ ਵੈਸੇ ਵੀ ਐਗਜ਼ਾਮ ਦੇ ਵਿੱਚ ਡੂਰਿੰਗ ਐਗਜ਼ਾਮ ਵੀ ਨੋਟਸ ਜ਼ਰੂਰ ਲੈਣੇ ਆ ਹਾਂਜੀ ਮੈਂ ਮੇਰੇ ਅਕੋਰਡਿੰਗ ਨੋਟਸ ਲਿਖਣੇ ਤਾਂ ਬਹੁਤ ਜ਼ਰੂਰੀ ਨੇ ਕਿਉਂਕਿ ਇੱਕ ਅੱਧਾ ਵਰਡ ਤਾਂ ਨਿਕਲਦਾ ਹੀ ਹੈ ਫਿਰ ਦਿਮਾਗ ਹਾਂ ਨਾ ਡੈਫੀਨਿਟਲੀ ਨਿਕਲ ਜਾਂਦਾ ਆਈ ਥਿੰਕ ਮੇਨ ਜਿਹੜੇ ਨਾਉਨਸ ਹੈਗੇ ਆ ਜਾਂ ਫਿਰ ਡੇਟਾਂ ਡੂਟਾਂ ਜਿਹੜਾ ਅਲਟਰਾਸ ਵਗੈਰਾ ਇਹ ਹਾਂਜੀ ਹੈਡਿੰਗਸ ਮੇਨ ਜ਼ਰੂਰ ਨੋਟ ਕਰੋ
thick words likhne kyunki kai segments bahut vaddiyan vich te onu remember karna as it is it's very hard ek ma'am main segment kita thi 56 words araman maximum 35 segments 35 words hi hoega dialogue segment exam de vich vi is to zyada nahi aayega ना लो ठीक है ना चलो गाइस नेक्स्ट यस वी हैव योर एड्रेस इन द सिस्टम एंड वी विल पोस्ट यू द रिजल्ट्स इज देयर एनीथिंग एल्स आई कैन हेल्प यू विद टुडे रमन मान हां जी तुहाडा एड्रेस साडे सिस्टम दे विच है अते असी तुहाडे नतीजे पोस्ट कर देवांगे एड्रेस इज पता पता ठीक है सिस्टम दे विच है मतलब साडे रिकॉर्ड विच है साडे रिकॉर्ड दे विच है हां जी ठीक है ते रिजल्ट बोले सर नतीजा मैम हां जी इज देयर एनीथिंग एल्स आई कैन हेल्प यू विद दैट कि मैं तुम्हारी कोई और सहायता कर सकती हूं आज ओके ठीक है मैं तुम्हारी और सहायता कर सकती हूं हां जी बलजीत हां जी तुहाडा पता साडे रिकॉर्ड दे विच है तैसे होते उस पते ते डाक कर दवांगे इस तो अलावा मैं तुहाडी कोई होर मदद कर सकदी हां नतीजा डाक कर दवांगे ठीक है ओके नतीजा डाक कर नवदीप ठीक है तुहाडा पता साडे रिकॉर्ड दे विच है असी उस ते तुहानू तुहाडा नतीजा डाक राही भेज देवांगे कि इस तो बिना कुछ होर है जिस विच मैं तुहाडी मदद कर सकदी हां हां जी जगजीत हाँ जी तुहाडा पता साडे रिकॉर्ड विच है ते असी तुहाडे नतीजे डाक राही भेज देवांगे इस तो अलावा भी मैं तुहाडी कोई होर सहायता कर सकदी हां डमन जी हां तुहाडा पता साडे रिकॉर्ड विच है अते मैं नतीजे डाक असी करेक्शन असी नतीजे डाक कर देवांगे अते की अज इस तो अलावा कुछ होर है जिस विच मैं तुहाडी सहायता कर सकदी हां गुड नेक्स्ट एंड लास्ट जी नहीं होर तो मेरा कोई सवाल नहीं धन्यवाद आज तुहाडा मैनू समा देने दे लई नवदीप नो आई हैव नो मोर क्वेश्चंस थैंक यू फॉर गिविंग योर टाइम टुडे Baljeet? No, I don't have any other question. Thank you for your time today. Good. Raman Man? No, I have no more questions now. Thank you for giving your time today. Jagjit? No, I don't have any other question. Thank you for giving me your time today. Raman? No, I don't have any other question. Thank you for your today's time. Good. Guys, dialogue's done. ठीक है रमन गुड लक फॉर योर एग्जाम थैंक यू गुड लक रमन बेस्ट ऑफ लक ठीक है बेस्ट ऑफ लक आई विल ट्राई कि मैं तानू मेनू जो डायलॉग लबेगा एलर्जी अटैक वाला पर मैं नहीं सेंड करूंगी तुझी और कंफ्यूज होवोगे नहीं मैम प्लीज कर दियो मेनू आया कि जे मैं एक बारी ओखा कर लिया ना तो फिर मैं थोड़ी सी अपने आप से कॉन्फिडेंट हो जाऊंगी कि नहीं मैं कर लेना बलजीत है ना बलजीत तुसी ग्रुप ज्वाइन करके ना उन्दे च काफी मटेरियल इन्होंने ऐड किया ठीक है मैं ओ तुहानू ग्रुप दे विच मिल जाएगा मैं व्हाट्सएप ते ग्रुप है ना दा व्हाट्सएप ते हां जी ओके मैं फिर मैनू नहीं मिलेगा ना फिर आई थिंक रीसेंड करना पड़ेगा ओह सॉरी हां जी हां जी हां जी हां जी कोई गल नहीं मैं कर दवांगी दोबारा हां जी एंड नवदीप यू विल गेट फ्रॉम सेम एंड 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 दैट्स इट एंड दमन हां जी दमन जी मैम
ਜੀਵਾਨਾ ਗਰੁੱਪ ਦਾ ਜੁਆਇਨ ਦਾ ਗਰੁੱਪ ਐਸ ਵੈਲ ਹਾਂਜੀ ਮੈਂ ਨੰਬਰ ਸੈਂਡ ਕੀਤਾ ਜੀ ਦੋ ਲੈਂਗੁਏਜ ਹੋਣਗੇ ਇੰਗਲਿਸ਼ ਐਂਡ ਪੰਜਾਬੀ ਠੀਕ ਹੈ ਦੋ ਡਾਇਲੋਗਸ ਹੋਣਗੇ ਡਾਇਲੋਗ ਏ ਐਂਡ ਡਾਇਲੋਗ ਬੀ ਈਚ 45 ਮਾਰਕਸ ਦਾ ਹੋਏਗਾ ਐਂਡ ਤੁਹਾਨੂੰ ਐਗਜ਼ਾਮ ਪਾਸ ਕਰਨ ਲਈ 29 ਈਚ ਚਾਹੀਦੇ ਹੈ ਡਾਇਲੋਗ ਦੇ ਵਿੱਚ ਤੇ ਓਵਰਆਲ ਵੀ 63 ਹੋਣੇ ਚਾਹੀਦੇ ਹੈ ਓਕੇ ਜਸਟ ਇਨ ਕੇਸ ਤੁਹਾਡੇ ਇੱਕ ਜੋ 28 ਮਾਰਕਸ ਹੈ ਤੇ ਓਵਰਆਲ ਤੁਹਾਡਾ 64-65 ਬਣ ਰਿਹਾ ਸਟਿਲ ਤੁਸੀਂ ਫੇਲ ਹੋ ਬਿਕੋਜ਼ ਤੁਹਾਨੂੰ ਮਿਨੀਮਮ 29 ਮਾਰਕਸ ਚਾਹੀਦੇ ਇੱਕ ਡਾਇਲੋਗ ਵਿੱਚ ਓਕੇ ਠੀਕ ਹੈ ਜੇ ਤੁਹਾਡੇ 29 ਤੋਂ ਘੱਟ ਮਾਰਕਸ ਹੋਣਗੇ ਤੁਸੀਂ ਫੇਲ ਹੋਵੋਗੇ ਤੇ ਓਵਰਆਲ ਵੀ 63 ਤੋਂ ਘੱਟ ਨਹੀਂ ਹੋਣਾ ਚਾਹੀਦਾ ਠੀਕ ਹੈ ਹਾਂਜੀ ਐਂਡ ਕੀ ਕਹਿੰਦੇ ਹੈ ਮੈਕਸੀਮਮ ਟਾਈਮ ਤੁਹਾਨੂੰ 20 ਮਿੰਟਸ ਮਿਲਣਗੇ ਐਗਜ਼ਾਮ ਫਿਨਿਸ਼ ਕਰਨ ਲਈ ਜੀ ਠੀਕ ਹੈ ਤੇ ਇਹਦੇ ਸਾਡੇ ਐਗਜ਼ਾਮ ਚ 3 ਮੇਜਰ ਮਿਸਟੇਕਸ ਹੁੰਦੀਆਂ ਵਾ ਜਿੰਦੇ ਸਾਨੂੰ ਪੈਨਲਟੀ ਬਹੁਤ ਜ਼ਿਆਦਾ ਪੈਂਦੀ ਹੈ ਮਤਲਬ ਸਾਡੇ ਮਾਰਕਸ ਕਾਫੀ ਕੱਟੇ ਜਾਂਦੇ ਆ ਫਸਟ ਇਜ਼ ਐਡੀਸ਼ਨ ਜਦੋਂ ਤੁਸੀਂ ਆਪਣੇ ਸਾਈਡ ਤੋਂ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਐਡ ਕਰਦੇ ਹੋ ਓਕੇ ਠੀਕ ਹੈ ਸੈਕਿੰਡ ਇਜ਼ ਓਮਿਸ਼ਨ ਜਦੋਂ ਤੁਸੀਂ ਇਨਫੋਰਮੇਸ਼ਨ ਉਹਨਾਂ ਨੂੰ ਪੂਰੀ ਪ੍ਰੋਵਾਈਡ ਨਹੀਂ ਕਰਦੇ ਠੀਕ ਹੈ ਜੇ ਤੁਸੀਂ ਇਨਫੋਰਮੇਸ਼ਨ ਮਿਸ ਕਰ ਰਹੇ ਹੋ ਵਿੱਚੋਂ ਜੀ ਠੀਕ ਹੈ ਨੈਕਸਟ ਹੈ ਡਿਸਟੋਰਸ਼ਨ ਵਿਚ ਇਜ਼ ਚੇਂਜ ਆਫ ਮੀਨਿੰਗ ਜਿੱਦਾਂ ਹੁਣ ਉਹਨਾਂ ਨੇ ਕਿਹਾ ਕਿ ਮੈਂ ਸਕੂਲ ਜਾਣਾ ਸੀ ਤੁਸੀਂ ਕਹਿਤਾ ਮੈਂ ਸਕੂਲ ਨਹੀਂ ਜਾਣਾ ਸੀ ਦੈਟ ਇਜ਼ ਚੇਂਜ ਆਫ ਮੀਨਿੰਗ ਇੱਕ ਤੁਹਾਡੀ ਸਿਰਫ ਨੋਟ ਐਡ ਕਰਨ ਨਾਲ ਤੁਹਾਡਾ ਸਾਰਾ ਸੈਂਟੈਂਸ ਦਾ ਮੀਨਿੰਗ ਚੇਂਜ ਹੋ ਗਿਆ ਠੀਕ ਹੈ ਇੱਕ ਸਾਡੀ ਮੇਜਰ ਮਿਸਟੇਕ ਹੈ ਓਕੇ ਐਡੀਸ਼ਨ ਜਦੋਂ ਤੁਸੀਂ ਆਪਣੇ ਵੱਲੋਂ ਇਨਫੋਰਮੇਸ਼ਨ ਐਡ ਕਰਦੇ ਹੋ ਨੈਕਸਟ ਇਜ਼ ਓਮਿਸ਼ਨ ਜਦੋਂ ਤੁਸੀਂ ਇਨਫੋਰਮੇਸ਼ਨ ਪੂਰੀ ਪ੍ਰੋਵਾਈਡ ਨਹੀਂ ਕਰਦੇ ਥਰਡ ਇਜ਼ ਡਿਸਟੋਰਸ਼ਨ ਵਿਚ ਇਜ਼ ਚੇਂਜ ਆਫ ਮੀਨਿੰਗ ਜਦੋਂ ਤੁਸੀਂ ਆਪਣੀ ਮਤਲਬ ਕਿਸੇ ਗੱਲ ਦਾ ਮੀਨਿੰਗ ਚੇਂਜ ਕਰ ਦਿੰਦੇ ਹੋ ਜੀ ਓਕੇ ਐਂਡ ਵੋਕੈਬਲਰੀ ਤੁਹਾਨੂੰ ਚੈਟ ਦੇ ਵਿੱਚ ਵੋਕੈਬਲਰੀ ਮਿਲ ਰਹੀ ਹੈ ਵਟਸ ਇਹਦੇ ਵਿੱਚ ਜ਼ੂਮ ਹਾਂਜੀ ਨਹੀਂ ਮੈਡਮ ਮੈਨੂੰ ਇੱਕ ਮਿੰਟ ਚੈੱਕ ਕਰ ਲੈਂਦਾ ਚੈੱਕ ਕਰੋ ਤੁਹਾਨੂੰ ਮੈਂ ਦੁਬਾਰਾ ਸੈਂਡ ਕਰ ਦਿਆਂ ਤੁਸੀਂ ਉਹ ਤੋਂ ਡਾਊਨਲੋਡ ਕਰ ਲਓ ਜੀ ਠੀਕ ਹੈ ਮੇਰੇ ਕੋਲ ਆਈ ਨਹੀਂ ਹਾਲੇ ਚਲੋ ਮੈਂ ਤੁਹਾਨੂੰ ਸੈਂਡ ਕਰ ਰਿਹਾ ਤੁਸੀਂ ਡਾਊਨਲੋਡ ਕਰ ਲਓ ਉਸ ਤੋਂ ਪਹਿਲਾਂ ਕਿ ਸਾਡੀ ਮੀਟਿੰਗ ਫਿਨਿਸ਼ ਹੋ ਜਾਵੇ ਜੀ ਮੈਮ ਕਿਉਂਕਿ ਆਟੋਮੈਟਿਕਲੀ ਫਿਨਿਸ਼ ਹਾਂਜੀ ਰਮਨ ਤੁਸੀਂ ਕੀ ਕਹਿੰਦੇ ਮੈਂ ਦੁਬਾਰਾ ਮੈਂ ਭੇਜ ਰਹੀ ਹਾਂ ਤੁਸੀਂ ਚੈੱਕ ਕਰੋ ਦਮਨ ਐਂਡ ਰਮਨ ਮਿਲ ਗਈ ਇਹ ਵੋਕੈਬਲਰੀ ਨਹੀਂ ਚੈਟ ਦੇ ਵਿੱਚ ਜਾ ਕੇ ਹੈ ਨਾ ਨਹੀਂ ਆ ਰਹੀ ਹੈਗੀ ਵੋਕੈਬਲਰੀ ਨਹੀਂ ਆ ਰਹੀ ਬਾਕੀਆਂ ਨੂੰ ਸ਼ੋ ਹੋ ਰਹੀ ਹੈ ਵੋਕੈਬਲਰੀ ਹਾਂਜੀ ਹੋ ਰਹੀ ਹੈ ਤੇ ਤੁਹਾਨੂੰ ਕਿਉਂ ਨਹੀਂ ਹੋ ਰਹੀ ਆਈ ਡੋਨਟ ਨੋ ਤੁਸੀਂ ਫੋਨ ਤੇ ਹੋ ਹਾਂਜੀ ਮੈਂ ਫੋਨ ਤੇ ਯੂਜ਼ ਕਰ ਰਿਹਾ ਆ ਮੇਬੀ ਸ਼ਾਇਦ ਤਾਂ ਨਹੀਂ ਹੋ ਰਹੀ ਤੁਹਾਨੂੰ ਰਮਨ ਆ ਮੈਂ ਤੁਹਾਨੂੰ ਫਾਰਵਰਡ ਕਰ ਦੂੰਗੀ ਮੇਲ ਠੀਕ ਹੈ ਦਮਨ ਜੇ ਤੁਸੀਂ ਗਰੁੱਪ ਜੁਆਇਨ ਕਰੋਗੇ ਤੁਹਾਨੂੰ ਗਰੁੱਪ ਦੇ ਵਿੱਚ ਵੋਕੈਬਲਰੀ ਮਿਲ ਜਾਏਗੀ ਹਾਂਜੀ ਗਰੁੱਪ ਚ ਪਾ ਦਿੰਦੇ ਹਾਂ ਠੀਕ ਹੈ ਜੀ ਠੀਕ ਹੈ ਦੈਨ ਯੂ ਕੈਨ ਡਾਊਨਲੋਡ ਉੱਥੋਂ ਕਰ ਲੈਣਾ ਜੀ ਐਨੀ ਮੋਰ ਕੁਐਸਚਨਸ ਨਹੀਂ ਮੈਂ ਐਕਸਪੀਰੀਅੰਸ ਸ਼ੋ ਕਰੂੰ ਸ਼ੇਅਰ ਤੁਹਾਡੇ ਨਾਲ ਹਾਂਜੀ ਮੈਂ ਕਿ ਕੋਈ ਨਾ ਹੁਣ ਤਾਂ ਮੈਂ ਐਕਸਪੀਰੀਅੰਸ ਸ਼ੇਅਰ ਕਰੂੰ ਤੁਹਾਡੇ ਨਾਲ ਓ ਯੈਸ ਜੇ ਤੁਹਾਨੂੰ ਰਮਨ ਟਾਈਮ ਲੱਗਿਆ ਨਾ ਨੈਕਸਟ ਕਲਾਸ ਵਿੱਚ ਤੁਸੀਂ ਥੋੜੀ ਦੇਰ ਆਇਓ ਜ਼ਰੂਰ ਮੈਂ ਸਿਰਫ ਤੁਸੀਂ ਦੱਸਿਓ ਸਾਰਾ ਐਕਸਪਲੇਨ ਕਰਿਓ ਕਿ ਤੁਹਾਡਾ ਐਗਜ਼ਾਮ ਆਨਲਾਈਨ ਕਿੱਦਾਂ ਦਾ ਹੋਇਆ ਠੀਕ ਹੈ ਜਸਟ ਆਈ ਇਵਨ ਫੋਰ ਅਰਾਊਂਡ ਇਵਨ 11 ਓਕਲੋਕ ਵੀ ਆ ਜਿਓ ਹਾਂਜੀ ਹਾਂਜੀ ਹਾਂ ਠੀਕ ਹੈ ਪਰ ਤੁਸੀਂ ਦੱਸਿਓ ਸਾਰਿਆਂ ਨੂੰ ਜੇ ਤੁਸੀਂ ਆ ਜਾਓਗੇ ਤੇ ਤੁਹਾਡਾ ਬਹੁਤ ਉਪਕਾਰ ਹੋਵੇਗਾ ਵੈਰੀ ਗੁੱਡ ਠੀਕ ਹੈ ਤੁਸੀਂ ਆਇਓ ਐਟਲੀਸਟ 10 ਮਿੰਟਸ ਲਈ ਆ ਜਿਓ ਭਾਵੇਂ 10 11 ਵਜੇ ਆ ਜਿਓ ਨੋ ਪ੍ਰੋਬਲਮ ਬਿਜ਼ੀ ਹੈ ਨਹੀਂ ਮੈਮ ਤੁਸੀਂ ਮੈਨੂੰ ਰਿਕੁਐਸਟ ਕਰੋ ਮੈਂ ਆ ਜਾਣਾ ਕੋਈ ਚੱਕਰ ਨਹੀਂ ਹਾਂਜੀ ਨਹੀਂ ਤੁਸੀਂ ਤੁਹਾਨੂੰ ਨੀਂਦ ਵੀ ਜ਼ਰੂਰੀ ਹੈ ਨਹੀਂ ਫੇਰ ਨਾ
ਤੇ ਤੁਸੀਂ ਜ਼ਰੂਰ ਆ ਕੇ ਨਾ ਆਪਣਾ ਦੱਸਿਓ ਕਿ ਤੁਸੀਂ ਐਗਜ਼ਾਮ ਵਿੱਚ, ਕਿਉਂਕਿ ਮੈਨੂੰ ਵੀ ਨਹੀਂ ਪਤਾ ਆਨਲਾਈਨ ਐਗਜ਼ਾਮ ਦਾ। ਮੈਮ ਉਹੀ ਤਾਂ ਚੱਕਰ ਆ ਨਾ ਕਿ ਮੈਨੂੰ ਕੁਛ ਨਹੀਂ ਸੀ ਪਤਾ ਇਹਦਾ, ਕੋਈ ਲਿੰਕ ਆਉਂਦਾ ਕੀ ਆਉਂਦਾ, ਤਾਂ ਹੀ ਮੈਂ ਏਦਾਂ ਹੀ ਕਨੈਕਟ ਕੀਤਾ ਕਿਸੇ ਕੁੜੀ ਨਾਲ ਜਿਹਦਾ ਐਗਜ਼ਾਮ ਹੈ ਕਿ ਮੈਨੂੰ ਐਟਲੀਸਟ ਥੋੜਾ ਜਿਹਾ ਪਤਾ ਲੱਗ ਜੇ, ਹੈ ਨਾ। ਹਾਂਜੀ ਹਾਂਜੀ, ਨਹੀਂ ਮੇਰੀ ਇੱਕ ਫਰੈਂਡ ਨੇ ਦਿੱਤਾ ਰੀਸੈਂਟਲੀ ਆਨਲਾਈਨ ਐਗਜ਼ਾਮ, ਉਹਨੂੰ ਮੈਂ ਪੁੱਛ ਕੇ ਤੁਹਾਨੂੰ ਦੱਸ ਦੇਵਾਂਗੀ। ਮੈਮ ਹੋ ਗਏ ਪਾਸ? ਜੋ ਮੈਂ ਤਾਂ ਹੀ ਪੁੱਛਦੀ ਨਹੀਂ ਆ, ਹੋ ਗਏ ਪਾਸ ਆਨਲਾਈਨ ਨਾਲੇ, ਕਹਿੰਦੇ ਬੜੀ ਸੀ। ਹਾਂਜੀ ਹੋ ਗਏ ਪਾਸ। ਹਾਂਜੀ ਮੈਮ 7 ਡੇਸ ਦੇ ਰਿਜ਼ਲਟ ਆ ਰਿਹਾ। ਹਾਂਜੀ ਉਹਦਾ ਵੀ ਆ ਗਿਆ ਸੀ, ਉਹਨੇ ਸਪਟੰਬਰ ਚ ਦਿੱਤਾ ਐਗਜ਼ਾਮ। ਹਾਂਜੀ ਪੈਸੇ ਬਣਾਉਣ ਦਾ ਉਹ ਵੀ ਤਿੰਨ ਚਾਰ ਵਾਰੀ ਕਰ ਹੀ ਦਿੰਦੇ ਆ। ਕਿਸੇ ਦੇ ਵਿੱਚ ਆ ਗਏ ਨੇ ਆਪਣੇ ਗਰੁੱਪ ਚੋਂ ਕਿਸੇ ਦੇ ਆਏ? ਨਹੀਂ ਮੇਰਾ ਐਗਜ਼ਾਮ ਹੈਗਾ ਰਮਨ ਦੇ ਆਇਆ 8। ਮੈਂ ਫਸਟ ਟਾਈਮ ਅਟੈਂਪਟ ਕੀਤਾ।